ਇੱਕ ਸਾਲ ਸਾਨੂੰ ਇਹ ਕਨਵਿੰਸ ਕਰਨ ਲੋਕਾਂ ਨੂੰ ਲੱਗਦਾ ਹੈਗਾ ਆ ਕਿ ਤੁਹਾਡੀ ਵੋਟ ਕੀਮਤੀ ਹੈਗੀ ਹੈ। ਕਈ ਵਾਰੀ ਆਪਾਂ ਘਰੇ ਬੈਠ ਕੇ ਸੋਚਦੇ ਹੈਗੇ ਯਾਰ ਮੇਰੀ ਇੱਕ ਵੋਟ ਦੇ ਨਾਲ ਕੀ ਫਰਕ ਪੈਣਾ ਆ। 227 ਵੋਟਾਂ ਦਾ ਤੁਸੀਂ ਫਰਕ ਦੱਸਦੇ ਹੈਗੇ ਹੋ। 100% ਤੁਹਾਨੂੰ ਇਹ ਕਿਉਂਕਿ ਹਰ ਇੱਕ ਜੇ ਉਹ 227 ਬੰਦੇ ਕਹਿ ਲਓ ਘਰੇ ਬੈਠ ਜਾਂਦੇ ਨਹੀਂ ਵੋਟ ਪਾਉਂਦੇ ਡਿਫਰੈਂਟ ਰਿਜ਼ਲਟ ਹੁੰਦਾ ਹੈ। ਯੂਕਰੇਨ ਵਾਲੇ ਸਾਈਡ ਬਹੁਤ ਡਿਫਿਕਲਟ ਹੁੰਦਾ ਆ ਉੱਥੇ ਜਾਣ ਨੂੰ ਐਂਡ ਇਟਸ ਨਾਟ ਸੇਫ ਟੂ ਗੋ ਈਦਰ। ਮਿਲਟਰੀ ਤੁਹਾਨੂੰ ਲੈ ਕੇ ਜਾਂਦੀ ਹੈਗੀ ਆ ਬਟ ਆਪਾਂ ਬਾਰਡਰ ਦੇ ਕੋਲ ਗਏ ਸੀਗੇ ਉੱਥੇ ਇੱਕ ਸ਼ਹਿਰ ਆ ਉੱਥੇ ਆਪਾਂ ਰਹੇ ਅਤੇ ਪੋਲੈਂਡ ਵਾਲੇ ਸਾਈਡ ਤੁਹਾਨੂੰ ਸਾਰਾ ਡਿਫਰੈਂਸ ਪਤਾ ਲੱਗਦਾ ਯੂਕਰੇਨ ਕਿੱਥੇ ਪੋਲੈਂਡ ਕਿੱਥੇ। ਜਦੋਂ ਤੁਸੀਂ ਖੜ੍ਹ ਕੇ ਉੱਥੇ ਇੱਕ ਪਹਾੜ ਸੀਗਾ ਉੱਥੇ ਖੜ੍ਹ ਕੇ ਤੁਸੀਂ ਦੇਖਦੇ ਹੋ ਜਿੱਥੇ ਲਾਈਟਾਂ ਜਗਦੀਆਂ ਆ ਉਹ ਪੋਲੈਂਡ ਆ। ਜਦੋਂ ਦੂਜੇ ਪਾਸੇ ਦੇਖਦੇ ਹੋ ਪੂਰਾ ਜਿੱਦਾਂ ਪਿਚ ਬਲੈਕ ਡਾਰਕ like darker than the sky। Canada is a diverse country, multicultural country, but ਜਿੰਨਾ diverse Brampton ਹੈਗਾ ਆ ਜਿੱਦਾਂ ਲੋਕੀ ਇੱਕ ਦੂਜੇ ਨੂੰ ਇੱਥੇ ਸੈਲੀਬ੍ਰੇਟ ਕਰਦੇ ਹੈਗੇ ਆ ਇੰਨਾ ਜਿਹੜਾ ਕਮਿਊਨਿਟੀ ਦਾ ਪਿਆਰ ਆ ਉਹ ਤੁਹਾਨੂੰ ਹੋਰ ਕਿਤੇ ਨਹੀਂ ਦੇਖਣ ਨੂੰ ਮਿਲਦਾ ਹੈਗਾ। ਜਿੰਨਾ ਟੈਲੈਂਟ ਇੱਥੋਂ ਨਿਕਲਦਾ ਹੈਗਾ ਆ ਚਾਹੇ ਹੁਣ ਰੀਸੈਂਟਲੀ ਜੇ ਆਪਾਂ ਪੰਜਾਬੀ ਦੀ ਗੱਲ ਕਰੀਏ ਤੇ ਪੰਜਾਬੀ ਮਿਊਜ਼ਿਕ ਇੰਡਸਟਰੀ, ਪੰਜਾਬੀ ਆਰਟਸ, ਪੰਜਾਬੀ ਕਾਮੇਡੀ, ਪੰਜਾਬੀ ਥੀਏਟਰ, ਇਹ ਸਾਰੀਆਂ ਚੀਜ਼ਾਂ ਬਰੈਂਪਟਨ ਦੇ ਵਿੱਚੋਂ ਨਿਕਲ ਕੇ ਆ ਰਹੀਆਂ। ਦੁਨੀਆ ਭਰ ਦੇ ਵਿੱਚ ਬਰੈਂਪਟਨ ਦਾ ਨਾਮ ਇਹ ਚੀਜ਼ਾਂ ਦੇ ਵਿੱਚ ਮਸ਼ਹੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਰਾਮ ਸਭ ਨੇ, ਅਸਲਾਮ ਵਾਲੇਕੁਮ। ਸਵਾਗਤ ਹੈ ਜੀ ਤੁਹਾਡਾ ਖਵਾਬਾਂ ਦੀ ਤਲਾਸ਼ ਵਿੱਚ। ਅੱਜ ਅਸੀਂ ਇੱਕ ਸਟੋਰੀ ਲੈ ਕੇ ਆਏ ਹਾਂ ਇੰਸਪਾਇਰਿੰਗ ਇੰਡੀਵਿਜੂਅਲ ਦੀ, ਜਿਨ੍ਹਾਂ ਨੇ ਆਪਣੀ ਡਿਟਰਮੀਨੇਸ਼ਨ ਦੇ ਨਾਲ ਅਤੇ ਆਪਣੀ ਮਿਹਨਤ ਦੇ ਨਾਲ ਇੱਕ ਟਫ ਬੈਟਲ ਜਿੱਤ ਕੇ ਆਪਣੇ ਪੋਲੀਟੀਕਲ ਕਰੀਅਰ ਦਾ ਆਗਾਜ਼ ਕੀਤਾ। ਜਿਨ੍ਹਾਂ ਦਾ ਮੰਨਣਾ ਕਿ ਕੋਈ ਵੀ ਕਠਿਨਾਈ, ਕੋਈ ਵੀ ਓਬਸਟੈਕਲ ਆਪਾਂ ਆਪਣੀ ਮਿਹਨਤ ਦੇ ਨਾਲ ਉਹਦੇ ਤੋਂ ਓਵਰਕਮ ਕਰ ਸਕਦੇ ਹਾਂ। ਆਈ ਐਮ ਵੈਰੀ ਪ੍ਰਾਊਡ ਟੂ ਵੈਲਕਮ ਮਿਸਟਰ ਗੁਰਪ੍ਰਤਾਪ ਸਿੰਘ। ਹੀ ਇਜ਼ ਅ ਡਾਇਨਾਮਿਕ ਫੋਰਸ ਇਨ ਲੋਕਲ ਪੋਲੀਟਿਕਸ। ਸਤਿ ਸ਼੍ਰੀ ਅਕਾਲ ਭਾਅ ਜੀ, ਕੀ ਹਾਲ ਨੇ ਜੀ? ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ। ਤੁਸੀਂ ਹਾਊ ਆਰ ਯੂ? ਬਹੁਤ ਵਧੀਆ ਭਾਅ ਜੀ। ਵਿਦ ਦਾ ਹਾਰਡ ਵਰਕ ਯੂ ਸੈਡ ਲਾਈਕ ਵੀ ਕੈਨ ਅਚੀਵ ਐਨੀਥਿੰਗ। ਸੋ ਜਿਹੜੀ ਇਹ ਵਿਨਿੰਗ ਦੀ ਹੈਬਿਟ ਆ ਤੁਹਾਡੀ ਚਾਈਲਡਹੁੱਡ ਤੋਂ ਹੀ ਚੱਲਦੀ ਆ ਰਹੀ ਆ? ਇਹ ਸਾਨੂੰ ਸਿੱਖ ਹਮੇਸ਼ਾ ਮਿਲਦੀ ਆ ਜਦੋਂ ਤੋਂ ਛੋਟੇ ਹੁੰਦੇ ਤੇ ਆਏ ਆ। ਆਈ ਐਮ ਵੈਰੀ ਫੋਰਚੂਨੇਟ ਇੱਕ ਤਾਂ ਆਪਾਂ ਸਿੱਖੀ ਪਰਿਵਾਰ ਦੇ ਵਿੱਚ ਹੈਗੇ ਆ ਅਤੇ ਜਦੋਂ ਵੀ ਸਾਨੂੰ ਛੋਟੇ ਹੁੰਦਿਆਂ ਤੋਂ ਕੋਈ ਵੀ ਸਟੋਰੀ ਸਾਡੀ ਮਾਂ ਜਾਂ ਸਾਡਾ ਪਿਓ ਸਾਨੂੰ ਦੱਸਦਾ ਹੈਗਾ ਆ ਹਰ ਇੱਕ ਚੀਜ਼ ਦੇ ਵਿੱਚ ਤੁਹਾਨੂੰ ਐਂਡ ਆਫ ਦ ਡੇ ਇਹੀ ਲੈਸਨ ਮਿਲਦਾ ਹੈਗਾ ਆ ਕਿ ਜੇ ਤੁਸੀਂ ਕੋਈ ਵੀ ਚੀਜ਼ ਮਿਹਨਤ ਦੇ ਨਾਲ ਕਰਦੇ ਹੈਗੇ ਹੋ ਤੁਹਾਨੂੰ ਉਹ ਰਿਜ਼ਲਟ ਮਿਲਦੇ ਹੈਗੇ ਆ। ਸੋ ਇਟਸ ਨਾਟ ਅਬਾਊਟ ਵਿਨਿੰਗ ਬਟ ਇਟਸ ਮੋਰ ਅਬਾਊਟ ਕਿ ਤੁਸੀਂ ਜੇ ਆਪਣਾ 100% ਦਿੰਦੇ ਹੈਗੇ ਹੋ ਚਾਹੇ ਤੁਸੀਂ ਜਿੱਤੋ ਜਾਂ ਚਾਹੇ ਤੁਸੀਂ ਹਾਰੋ ਐਂਡ ਆਫ ਦ ਡੇ ਯੂ ਫੀਲ ਹੈਪੀ ਕਿ ਤੁਸੀਂ ਆਪਣਾ 100% ਕੋਈ ਚੀਜ਼ ਦੇ ਲਈ ਤੁਸੀਂ ਐਫਰਟ ਕੀਤਾ। ਸਹੀ ਗੱਲ ਜੀ। ਭਾਜੀ ਬਚਪਨ ਕਿੱਦਾਂ ਦਾ ਰਿਹਾ ਤੁਹਾਡਾ? ਕਿੱਥੇ ਜੰਮੇ ਪਲੇ? ਸੋ ਬਚਪਨ ਬਹੁਤ ਸੋਹਣਾ ਮੈਂ ਕਹਿ ਸਕਦਾ ਬੀਤਿਆ ਹੈਗਾ ਆ। ਮੇਰਾ ਜੰਮਪਲ ਆਬੂ ਧਾਬੀ ਸ਼ਹਿਰ ਦਾ ਆ, UAE ਦੇ ਵਿੱਚ। ਦੁਬਈ ਨੂੰ ਜ਼ਿਆਦਾ ਲੋਕੀ ਪਾਪੂਲਰ ਹੈਗਾ ਆ, ਤੁਸੀਂ ਜਾਣਦੇ ਆ, ਉਹਦੇ ਨਾਲ ਹੀ ਆਬੂ ਧਾਬੀ ਦਾ ਸ਼ਹਿਰ ਹੈਗਾ ਆ। ਸੋ ਮੇਰਾ ਜਨਮ ਉੱਥੇ ਹੋਇਆ 1993 ਦੇ ਵਿੱਚ ਅਤੇ ਸਾਰਾ ਜਿਹੜਾ ਮੇਰਾ ਬਚਪਨ ਹੈਗਾ ਆ ਪੂਰੀ ਸਕੂਲਿੰਗ ਹਾਈ ਸਕੂਲ ਤੱਕ ਸਾਰੇ ਮੇਰਾ ਉੱਥੇ 18 ਸਾਲ ਆਈਵ ਸਪੈਂਟ ਇਨ ਆਬੂ ਧਾਬੀ। ਅਤੇ ਸਾਡੇ ਘਰੇ ਸਾਡੇ ਪਰਿਵਾਰ ਬਹੁਤ ਵੱਡਾ ਪਰਿਵਾਰ ਹੈਗਾ। ਸਾਡੇ ਚਾਚੇ ਸਾਰੇ ਪਰਿਵਾਰ ਆਪਾਂ ਇਕੱਠੇ ਰਹਿੰਦੇ ਹੈਗੇ ਆ। ਸੋ ਘਰ ਦੇ ਵਿੱਚ ਹਮੇਸ਼ਾ ਰੌਣਕਾਂ ਰਹਿੰਦੀਆਂ। ਸੋ ਇਟ ਵਾਜ਼ ਅ ਰੀਅਲੀ ਗੁੱਡ ਚਾਈਲਡਹੁੱਡ। ਠੀਕ ਹੈ ਜੀ। ਬਚਪਨ ਤੋਂ ਲੈ ਕੇ ਹੁਣ ਇੱਕ ਸਿਟੀ ਕਾਉਂਸਲ ਹੋ ਤੁਸੀਂ, ਹੈ ਨਾ? ਕਿੱਦਾਂ ਦਾ ਰਿਹਾ ਪੂਰਾ ਇਹ ਜਰਨੀ ਅਤੇ ਹੁਣ ਵੀ ਕਿੱਦਾਂ ਦਾ ਲੱਗ ਰਿਹਾ ਵਾ ਇਸ ਏਜ 'ਚ ਆ ਕੇ ਸਾਰਾ ਪ੍ਰੋਸੈਸ ਜਾਂ ਸਾਰਾ ਸਕਸੈਸ ਜਿੰਨਾ ਵੀ ਤੁਹਾਨੂੰ ਮਿਲਿਆ ਅੱਜ ਤੱਕ? ਇਹ ਜਰਨੀ ਹਮੇਸ਼ਾ ਇੱਦਾਂ ਲੱਗਦੀ ਹੈ ਜਦੋਂ ਤੁਹਾਡੇ ਸਕੂਲ ਦਾ ਪਹਿਲਾ ਦਿਨ ਹੁੰਦਾ ਹੈ, ਰਾਈਟ? ਤੁਹਾਨੂੰ ਪਤਾ ਨਹੀਂ ਹੈ ਕਿ ਤੁਹਾਡਾ ਐਂਡ ਕਿੱਥੇ ਹੋਣਾ ਹੈ। ਤੁਸੀਂ ਜਰਨੀ ਦੇ 'ਤੇ ਸਟਾਰਟ ਕਰਦੇ ਹੈਗੇ ਹੋ। ਤੁਹਾਡਾ ਮਨ ਦੇ ਵਿੱਚ ਇੱਕ ਚਾਅ ਹੁੰਦਾ ਕਿ ਮੈਂ ਕੁਛ ਸਿੱਖਣਾ ਹੈ, ਕੋਈ ਨਵੀਂ ਚੀਜ਼ ਰੋਜ਼ ਕਰਨੀ ਹੈ, ਕੋਈ ਨਵੀਂ ਚੀਜ਼ ਸਿੱਖਣ ਨੂੰ ਮਿਲੂਗੀ। ਕਈ ਵਾਰੀ ਮਨ ਦੇ ਵਿੱਚ ਇਹ ਡਰ ਵੀ ਹੁੰਦਾ ਹੈ ਕਿ ਇਹ ਬਹੁਤ ਔਖਾ ਕੰਮ ਹੋਣਾ ਤੁਹਾਡੇ ਸਾਹਮਣੇ, ਪਤਾ ਨਹੀਂ ਇਹ ਸਾਲ ਦੇ ਵਿੱਚ ਕੀ ਪੜ੍ਹਾਇਆ ਜਾਣਾ, ਕਿਹੜੇ ਸਾਨੂੰ ਪ੍ਰੋਜੈਕਟ ਆਉਣਾ, ਕਿਹੜਾ ਹੋਮਵਰਕ ਕਰਨਾ ਪੈਣਾ ਆ। ਉੱਦਾਂ ਹੀ ਮੈਂ ਲਾਈਫ ਨੂੰ ਅੱਜ ਵੀ ਦੇਖਦਾ ਹੈਗਾ ਆ। ਸੋ ਜਦੋਂ ਬਚਪਨ ਤੋਂ ਲੈ ਕੇ ਹੁਣ ਤੱਕ ਟਾਈਮ ਕਿੱਦਾਂ ਨਿਕਲਦਾ ਤੁਹਾਨੂੰ ਪਤਾ ਨਹੀਂ ਲੱਗਦਾ। ਤੁਸੀਂ ਜਦੋਂ ਗ੍ਰੇਡ 1 ਗ੍ਰੇਡ 2 ਦੇ ਵਿੱਚ ਹੁੰਦੇ ਆ, ਪਹਿਲੀ ਦੂਜੀ ਕਲਾਸ ਵਿੱਚ ਹੁੰਦੇ ਆ, ਅਤੇ ਉਦੋਂ ਸੋਚਦੇ ਬਹੁਤ ਔਖੀ ਚੀਜ਼ ਹੈਗੀ ਆ। ਫਿਰ ਤੁਸੀਂ 8ਵੀਂ 9ਵੀਂ ਤੱਕ ਪਹੁੰਚਦੇ ਆ, 10ਵੀਂ 11ਵੀਂ 12ਵੀਂ ਤੁਹਾਨੂੰ ਇੱਦਾਂ ਲੱਗਦਾ ਰਹਿੰਦਾ ਨਹੀਂ ਹੁਣ ਇਹ ਔਖੀ ਹੋ ਗਈ ਲਾਈਫ ਦੇ ਵਿੱਚ, ਰਾਈਟ? ਪਹਿਲੀਆਂ ਸੌਖੀਆਂ ਸੀਗੀਆਂ। ਫਿਰ ਯੂਨੀਵਰਸਿਟੀ ਜਦੋਂ ਜਾਂਦੇ ਆ ਤੁਹਾਨੂੰ ਲੱਗਦਾ ਯਾਰ ਸਕੂਲ ਵਧੀਆ ਸੀਗਾ, ਉਹ ਸੌਖਾ ਸੀਗਾ, ਯੂਨੀਵਰਸਿਟੀ ਔਖੀ ਲੱਗਦੀ ਆ। ਅਤੇ ਜਦੋਂ ਤੁਸੀਂ ਕੰਮ ਕਰਨਾ ਸ਼ੁਰੂ ਕਰਦੇ ਆ, ਹੁਣ ਜਦੋਂ ਆਪਾਂ ਰੋਜ਼ ਬਿਜ਼ੀ ਰਹਿੰਦੇ ਹੈਗੇ ਆ ਭੱਜ ਦੌੜ ਦੇ ਵਿੱਚ, ਅਤੇ ਜਦੋਂ ਆਪਾਂ ਛੋਟੇ ਬੱਚਿਆਂ ਨੂੰ ਦੇਖਦੇ ਹਾਂ ਪਾਰਕ ਦੇ ਵਿੱਚ ਜਾਂ ਕਿਤੇ ਵੀ ਆਪਾਂ ਇਹ ਫੀਲਡ ਦੇ ਵਿੱਚ ਹੋਣ ਕਾਰਨ ਜਦੋਂ ਪਾਰਕਸ ਨੂੰ ਚਲੋ ਵਿਜ਼ਿਟ ਕਰਦੇ ਹੈਗੇ ਆ, ਉੱਥੇ ਆਪਾਂ ਬੱਚਿਆਂ ਨੂੰ ਖੇਡਦੇ ਦੇਖੀਦਾ ਪਲੇਗਰਾਊਂਡ ਦੇ ਵਿੱਚ, ਮਨ ਦੇ ਵਿੱਚ ਇੱਦਾਂ
ਹੁੰਦਾ ਯਾਰ ਇਹਨਾਂ ਦੀ ਜ਼ਿੰਦਗੀ ਹੈਗੀ ਆ, ਇਹ ਤਾਂ ਕਿੰਨੀ ਵਧੀਆ ਜ਼ਿੰਦਗੀ ਆ। ਸੋ ਆਪਾਂ ਵੀ ਉਹੀ ਟਾਈਮ ਦੇ ਵਿੱਚੋਂ ਆਏ ਹੈਗੇ ਆ। ਬਟ ਆਈ ਥਿੰਕ ਇਟਸ ਐਨ ਇੰਪੋਰਟੈਂਟ ਲੈਸਨ। ਕਈ ਵਾਰੀ ਰੋਕ ਕੇ ਸਾਨੂੰ ਹਮੇਸ਼ਾ ਸ਼ੁਕਰ ਕਰਨਾ ਚਾਹੀਦਾ ਹੈਗਾ ਕਿ ਜਿਹੜੀ ਸਾਡੀ ਲਾਈਫ ਹੈਗੀ ਆ ਇਨ ਦ ਮੋਮੈਂਟ, ਦੈਟਸ ਦ ਬੈਸਟ ਟਾਈਮ ਯੂ ਆਰ ਗੋਇੰ ਟੂ ਹੈਵ। ਸੇਮ ਭਾਜੀ, ਸੇਮ। ਹਾਂਜੀ ਭਾਜੀ, ਤੁਹਾਨੂੰ ਸਿੱਖੀ ਸਰੂਪ 'ਚ ਦੇਖ ਕੇ ਬਹੁਤ ਖੁਸ਼ੀ ਹੁੰਦੀ ਆ, ਤੁਹਾਡੇ ਤੋਂ ਬਹੁਤ ਪੋਜ਼ੀਟਿਵ ਵਾਈਬਸ ਆਉਂਦੀਆਂ ਨੇ। ਮੈਂ ਬਹੁਤ ਖੁਸ਼ ਦਿਲ ਹਾਂ ਕਿ ਵੀ ਤੁਹਾਡੇ ਨਾਲ ਅੱਜ ਗੱਲ ਕਰਨ ਦਾ ਮੌਕਾ ਮਿਲਿਆ। ਥੈਂਕ ਯੂ। 227 ਇਹ ਤੁਹਾਡੇ ਲਈ ਬਹੁਤ ਵਧੀਆ ਨੰਬਰ ਆ, ਕਿਉਂਕਿ ਤੁਸੀਂ ਇੰਨੀਆਂ ਵੋਟਸ ਦੇ ਨਾਲ ਇੱਕ ਜਿਹੜੇ ਸਟੈਂਡਿੰਗ ਕਾਉਂਸਲਰ ਸੀਗੇ ਉਹਨਾਂ ਨੂੰ ਹਰਾਇਆ ਹੈ ਨਾ। ਅਤੇ ਇਹ ਕਹਿੰਦੇ ਬਹੁਤ ਔਖੀ ਗੱਲ ਆ ਵੀ ਤੁਸੀਂ ਕਿਸੇ ਪੁਰਾਣੇ ਕਾਉਂਸਲਰ ਨੂੰ, ਜਿਹੜੇ ਐਕਟਿਵ ਕਾਉਂਸਲਰ ਹੋਣ, ਉਹਨਾਂ ਨੂੰ ਬੀਟ ਕਰਨਾ। ਐਤਕੀ ਵੀ ਕੌਂਸਟੀਟਿਊਸ਼ਨ 'ਚ ਬਰੈਂਪਟਨ ਦੇ 8 ਸੀਟਾਂ ਸੀਗੀਆਂ, 4 ਜਿਨ੍ਹਾਂ 'ਚੋਂ ਪੁਰਾਣੇ ਬੰਦੇ ਜਿੱਤੇ ਨੇ, 3 ਆਲਰੇਡੀ ਛੱਡ ਕੇ ਚਲੇ ਗਏ ਸੀਗੇ, ਤਾਂ ਹੀ ਉੱਥੇ ਚੇਂਜ ਆਇਆ। ਅਤੇ ਤੁਸੀਂ ਇਹ ਚੇਂਜ ਲਿਆਂਦਾ ਆਪਣੀ ਮਿਹਨਤ ਦੇ ਨਾਲ, ਅਤੇ ਸਿਰਫ 227 ਵਿਨਿੰਗ ਔਨ ਕਲੋਜ਼ ਮਾਰਜਨਸ। ਕਿੰਨਾ ਕੁ ਵਧੀਆ ਲੱਗਦਾ ਵਾ, ਜਾਂ ਕੀ ਤੁਹਾਡੀ ਹੁਣ ਇਹਦੇ ਅੱਗੇ ਵਿਜ਼ਨ ਆ? ਬਿਲਕੁਲ। ਜੇ ਇਲੈਕਸ਼ਨ ਦੀ ਆਪਾਂ ਗੱਲ ਕਰੀਏ, ਹਮੇਸ਼ਾ ਮੇਰੇ ਮੰਨਣਾ ਜ਼ਰੂਰ ਹੈਗਾ ਆ ਜਿਹੜੀ ਸਿਵਿਕ ਇੰਗੇਜਮੈਂਟ ਹੈ, ਜਿਹੜਾ ਤੁਹਾਡਾ ਹੱਕ ਹੈਗਾ ਆ ਵੋਟ ਪਾਉਣ ਦਾ, ਉਹ ਕਿੰਨਾ ਕੀਮਤੀ ਹੈਗਾ ਆ। ਆਪਾਂ ਸਾਡੇ ਕੈਂਪੇਨ 1 ਸਾਲ ਤੋਂ ਵੱਧ ਦਾ ਚੱਲਿਆ, ਅਤੇ 1 ਸਾਲ ਸਾਨੂੰ ਇਹ ਕਨਵਿੰਸ ਕਰਨ ਲੋਕਾਂ ਨੂੰ ਲੱਗਦਾ ਹੈਗਾ ਆ ਕਿ ਤੁਹਾਡੀ ਵੋਟ ਕੀਮਤੀ ਹੈਗੀ ਹੈ। ਕਈ ਵਾਰੀ ਆਪਾਂ ਘਰੇ ਬੈਠ ਕੇ ਸੋਚਦੇ ਹੈਗੇ ਯਾਰ ਮੇਰੀ ਇੱਕ ਵੋਟ ਦੇ ਨਾਲ ਕੀ ਫ਼ਰਕ ਪੈਣਾ ਆ। 227 ਵੋਟਾਂ ਦਾ ਤੁਸੀਂ ਫ਼ਰਕ ਦੱਸਦੇ ਹੈਗੇ ਹੋ। ਐਵਰੀ ਵੋਟ ਕਾਊਂਟ 100%। ਤੁਹਾਨੂੰ ਇਹ ਕਿਉਂਕਿ ਹਰ ਇੱਕ ਜੇ ਉਹ 227 ਬੰਦੇ ਕਹਿ ਲਓ ਘਰੇ ਬੈਠ ਜਾਂਦੇ, ਨਹੀਂ ਵੋਟ ਪਾਉਂਦੇ, ਡਿਫਰੈਂਟ ਰਿਜ਼ਲਟ ਹੁੰਦਾ ਹੈ। ਸੋ ਵੈਰੀ ਥੈਂਕਫੁਲ ਜਿਨ੍ਹਾਂ ਨੇ ਸਾਨੂੰ ਇਹ ਜ਼ਿੰਮੇਵਾਰੀ ਦਿੱਤੀ, ਇੱਥੇ ਤੱਕ ਭੇਜਿਆ। ਹਾਂਜੀ। ਬਟ ਅ ਵੈਰੀ ਇੰਪੋਰਟੈਂਟ ਲੈਸਨ ਫॉर ਐਵਰੀਬਡੀ ਕਿ ਤੁਹਾਡੀ ਹਰ ਇੱਕ ਦੀ ਵੋਟ ਬਹੁਤ ਮੈਟਰ ਕਰਦੀ ਹੈਗੀ ਆ ਐਟ ਦ ਐਂਡ ਆਫ ਦ ਡੇ, ਅਤੇ ਤਾਂ ਹੀ ਪੋਲੀਟੀਸ਼ੀਅਨ ਤੁਹਾਡੇ ਲਈ ਅਕਾਊਂਟੇਬਲ ਹੈਗੇ ਆ। ਸੋ ਮਿਹਨਤ ਜਿਹੜੀ ਕੀਤੀ ਸਿਰਫ ਮੇਰੀ ਨਹੀਂ ਸੀਗੀ, ਮੇਰੀ ਸਾਰੀ ਫੈਮਿਲੀ ਦੀ, ਮੇਰੀ ਵਾਈਫ, ਜਿੰਨੇ ਮੇਰੇ ਭੈਣ ਭਰਾ ਹੈਗੇ ਆ, ਅਤੇ ਜਿੰਨੀ ਸਾਡੀ ਕਮਿਊਨਿਟੀ ਇਨਵੋਲਵਮੈਂਟ ਆ, ਸਾਰੀ ਜਿੰਨੀ ਕਮਿਊਨਿਟੀ ਵੋਲੰਟੀਅਰ ਸਾਰੇ ਬਾਹਰ ਆ ਕੇ ਜਿੰਨੀ ਉਹਨਾਂ ਨੇ ਮਿਹਨਤ ਕੀਤੀ। ਮੈਂ ਹਜੇ ਤੱਕ ਵੀ ਕਹਿੰਦਾ ਹੁੰਦਾ ਵੈਨ ਪੀਪਲ ਆਸਕ ਮੀ ਕਿ ਇਲੈਕਸ਼ਨ ਵਾਲੇ ਦਿਨ ਮਨ ਦੇ ਵਿੱਚ ਕੀ ਜਾਂਦਾ ਆ ਤੁਹਾਡੇ, ਰਾਈਟ, ਲਾਈਕ ਕੀ ਮਨ ਦੇ ਵਿੱਚ ਚੱਲਦਾ, ਮੈਂ ਵੀ ਇਹ ਸੋਚਦਾ ਹੁੰਦਾ ਸੀਗਾ ਕਿਉਂਕਿ ਪਹਿਲਾਂ ਕਿੰਨੇ ਕੈਂਪੇਨਸ ਉੱਤੇ ਕਿਸੇ ਦੇ ਲਈ ਵੋਟ ਮੰਗੀ ਹੈਗੀ ਆ, ਹਮੇਸ਼ਾ ਕਿੰਨੇ ਕੈਂਪੇਨਸ ਦੇ ਵਿੱਚ ਇਨਵੋਲਵਡ ਰਹੇ ਆ, ਅਤੇ ਹਮੇਸ਼ਾ ਮਨ ਦੇ ਵਿੱਚ ਹੀ ਹੁੰਦਾ ਸੀਗਾ ਕਿ ਯਾਰ ਜਿਹੜਾ ਕੈਂਡੀਡੇਟ ਆ ਉਹਦਾ ਇਲੈਕਸ਼ਨ ਵਾਲੇ ਦਿਨ ਮਾਈਂਡ ਦੇ ਵਿੱਚ ਕੀ ਹੁੰਦਾ ਆ। ਸੋ ਸੇਮ ਥਿੰਗ ਫॉर ਮੀ ਉਸ ਦਿਨ। ਆਈ ਰਿਮੈਂਬਰ ਇਟ ਵਾਸ ਜਸਟ ਅਨਦਰ ਡੇ ਅਗੈਨ। ਗੁਰਦੁਆਰੇ ਸਾਹਿਬ ਵੀ ਗਏ, ਅਰਦਾਸ ਵੀ ਕੀਤੀ ਕਿ ਵੀ ਗਾਟ ਟੂ ਦਿਸ ਪੁਆਇੰਟ ਕਿ ਹੁਣ ਤੁਸੀਂ ਫੇਰ ਸਾਨੂੰ ਲੈ ਕੇ ਜਾਣਾ ਹੈਗਾ ਅੱਜ ਦੇ ਦਿਨ। ਐਂਡ ਤੁਹਾਡੇ ਮਨ ਦੇ ਵਿੱਚ ਚੱਲਦਾ ਰਹਿੰਦਾ ਹੈਗਾ ਕਿ ਓਬਵੀਅਸਲੀ ਇਲੈਕਸ਼ਨ ਡੇ ਹੈਗਾ ਆ, ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਗਿਵ ਇਟ ਯੂਰ 100%, ਵੀ ਗੇਵ 100%। ਬਟ ਜਿਹੜੇ ਰਿਜ਼ਲਟ ਦੀ ਜਿਹੜੀ ਖੁਸ਼ੀ ਆਉਂਦੀ ਆ, ਆਈ'll never forget it. I wasn't happy ਕਿ ਮੈਂ ਜਿੱਤਿਆ ਹੈਗਾ, none of that. I'll be very honest, very blunt about it. ਜਿਹੜੀ ਮੇਰੇ ਲਈ ਜਿੱਤ ਹੈ ਉਹ ਮੇਰੀ ਪਰਸਨਲ ਜਿੱਤ ਹੈਗੀ obviously, ਬਟ ਜਦੋਂ ਸਾਡੇ ਸਾਰੇ ਵੋਲੰਟੀਅਰਸ ਇਕੱਠੇ ਸੀਗੇ, ਸਾਰੀ ਫੈਮਿਲੀ ਇਕੱਠੀ ਹੈਗੀ ਆ, ਸਾਰੇ ਜਾਣੇ, ਜਦੋਂ ਤੁਸੀਂ ਉਹਨਾਂ ਦੇ ਚਿਹਰੇ ਦੇ ਉੱਤੇ ਉਹ ਜਿੱਤ ਨੂੰ ਦੇਖਦੇ ਹੈਗੇ ਹੋ, that's what gives me satisfaction, right? ਕਿ ਜਿਹਨਾਂ ਨੇ ਮੇਰੇ ਡਰੀਮ ਨੂੰ ਇਹਦੇ ਵਿੱਚ ਉਹਨਾਂ ਨੇ ਆਪਣੀ ਮਿਹਨਤ ਜਿਹੜੀ ਪਾਈ ਹੈਗੀ ਆ ਬਹੁਤ ਘੱਟ ਆ 100%, ਕਿਉਂਕਿ ਤੁਸੀਂ ਜਾਣਦੇ ਹੈਗੇ ਹੋ ਕੋਈ ਵੀ ਕੰਮ ਹੋਵੇ ਲਾਈਫ ਦੇ ਵਿੱਚ, ਬਹੁਤ ਘੱਟ ਲੋਕੀ ਹੈਗੇ ਜਿਹੜੇ ਤੁਹਾਡੇ ਵਿਜ਼ਨ ਨੂੰ ਬਿਲੀਵ ਕਰਦੇ ਆ ਅਤੇ ਤੁਹਾਡੀ ਸਕਸੈਸ ਦੇ ਲਈ ਉਹ ਮਿਹਨਤ ਕਰਦੇ ਆ। ਸੋ ਜਦੋਂ ਤੁਹਾਡੇ ਪਿੱਛੇ ਇੰਨੀ ਵੱਡੀ ਟੀਮ ਹੈਗੀ ਜਿਹੜੀ ਮੇਰੀ ਸਕਸੈਸ ਦੇ ਲਈ ਉਹਨਾਂ ਨੇ ਮਿਹਨਤ ਕੀਤੀ, that gives me such great satisfaction. ਜਦੋਂ ਆਪਾਂ ਜਿੱਤਦੇ ਹੈਗੇ ਆ, you look at everybody's face ਕਿਉਂਕਿ ਉਹ ਸਾਰੇ ਜਿੱਤੇ ਆ, they chose to be on the right side of history. That's good. ਤੁਹਾਡਾ ਵਿਜ਼ਨ ਕੀ ਆ ਭਾਜੀ ਪੋਲੀਟਿਕਸ ਨੂੰ ਲੈ ਕੇ? ਪੋਲੀਟਿਕਸ ਨੂੰ ਲੈ ਕੇ ਭਾਜੀ ਇੱਕ ਆਮ ਹੀਅਰ ਬਿਕਾਜ਼ ਆਮ ਪੈਸ਼ਨੇਟ ਅਬਾਊਟ ਪੋਲੀਟਿਕਸ। ਮੈਨੂੰ ਪੋਲੀਟਿਕਸ ਵਧੀਆ ਲੱਗਦੀ ਹੈਗੀ ਆ। ਮੋਰ ਇੰਪੋਰਟੈਂਟਲੀ like any other field, ਜਦੋਂ ਤੁਸੀਂ I identify as a Sikh, right? You can look at me and say I'm a Sikh, right? I may not be the best, right, at my Sikhi either, but ਜਦੋਂ ਤੁਸੀਂ ਕਿਸੇ ਦੇ ਵੱਲ ਦੇਖਦੇ ਹੈਗੇ ਤੁਸੀਂ ਹਾਂਜੀ ਆਈਡੈਂਟੀਫਾਈ ਕਰ ਸਕਦੇ ਹੈਗੇ ਹੋ, ਹਾਂਜੀ ਇਹ ਬੰਦਾ ਸਿੱਖ ਫੇਥ ਤੋਂ ਹੈਗਾ ਆ। ਸੋ ਜਦੋਂ ਤੁਸੀਂ ਉਹਦੇ ਵਿੱਚ ਆਉਂਦੇ ਹੈਗੇ ਹੋ, ਕੋਈ ਵੀ ਪ੍ਰੋਫੈਸ਼ਨ ਵਿੱਚ ਹੁੰਦੇ ਹੋ, ਤੁਹਾਡੇ ਉੱਤੇ ਇੱਕ ਰਿਸਪੋਂਸੀਬਿਲਿਟੀ ਹੁੰਦੀ ਆ ਕਿ ਤੁਸੀਂ ਸਿਰਫ ਆਪਣਾ ਬੈਸਟ ਨਹੀਂ ਕਰਨਾ ਹੈਗਾ, ਯੂ ਰੈਪਰੈਜ਼ੈਂਟ ਦ ਕਮਿਊਨਿਟੀ ਟੂ, ਰਾਈਟ? ਚਾਹੇ ਤੁਹਾਡੇ ਫੀਲਡ ਦੇ ਵਿੱਚ ਹੈਗਾ, ਐਨੀ ਅਦਰ ਫੀਲਡ ਯੂ ਕੈਡ ਪਿਕ। ਜੇ ਤੁਸੀਂ ਗਲਤੀ ਕਰਦੇ ਹੈਗੇ, ਤੁਹਾਡੇ ਮਨ ਦੇ ਵਿੱਚ ਇੱਕ ਡਰ ਹੁੰਦਾ ਹੈ ਕਿ ਇਹ ਮੇਰੀ ਕਮਿਊਨਿਟੀ ਦੀ ਗਲਤੀ ਲੱਗਣੀ ਆ। ਜੇ ਤੁਸੀਂ ਵਧੀਆ ਕਰਦੇ ਹੈਗੇ, ਤੁਹਾਨੂੰ ਪਤਾ ਕਿ ਇਹ ਮੈਂ ਆਪਣੀ ਕਮਿਊਨਿਟੀ ਨੂੰ ਅੱਗੇ ਲੈ ਕੇ ਜਾਂਦੇ ਹਾਂ। ਦੈਟਸ ਮਾਈ ਮਾਈਂਡ ਸੈਟ ਇਨ ਪੋਲੀਟਿਕਸ ਟੂ, ਕਿ ਆਪਾਂ ਇੱਦਾਂ ਵਧੀਆ ਕੰਮ ਕਰੀਏ ਕਿ ਹਮੇਸ਼ਾ ਜਿਹੜੇ ਕੈਨੇਡੀਅਨਸ ਐਟ ਲਾਰਜ ਜਦੋਂ ਸਿੱਖਾਂ ਵੱਲ ਦੇਖਣ
ਅਤੇ ਉਹਨਾਂ ਦੇ ਮੂਹਰੇ ਕੋਈ ਵੀ ਹੋਰ ਫਿਊਚਰ ਦੇ ਵਿੱਚ ਸਿੱਖ ਕੈਂਡੀਡੇਟ ਆਉਂਦਾ ਹੈਗਾ ਆ, ਉਹਦੇ ਵੱਲ ਦੇਖ ਕੇ ਉਹਨਾਂ ਨੂੰ ਇੱਕ ਹੌਸਲਾ ਮਿਲੇ ਕਿ ਹਾਂ ਇਹ ਕੈਂਡੀਡੇਟ ਦਿਸ ਕੈਂਡੀਡੇਟ ਇਜ਼ ਗੋਇੰ ਟੂ ਬੀ ਦ ਕੈਂਡੀਡੇਟ ਦੈਟ ਰੈਪਰੈਜ਼ੈਂਟਸ ਮੀ। ਹਾਂਜੀ, ਇਹਦੇ ਪਿੱਛੇ ਕੋਈ ਅਲਟੀਮੇਟ ਵਿਜ਼ਨ ਹੈਗਾ? ਤੁਸੀਂ ਆਪਣੇ ਆਪ ਨੂੰ ਕਿੱਥੇ ਕੁ ਦੇਖ ਰਹੇ ਹੋ? ਮਤਲਬ ਇਸ ਤੋਂ ਅੱਗੇ ਕੋਈ ਸਟੈਪ ਜਾਂ ਕੁਛ ਹੋਰ ਕਮਿਊਨਿਟੀ ਲਈ ਹੋਰ ਵੱਡਾ ਕੁਛ ਕਰਨ ਦੀ ਕੋਸ਼ਿਸ਼ ਤੁਹਾਡੀ? ਕਮਿਊਨਿਟੀ ਦੇ ਲਈ ਕੰਮ ਕਰਨ ਦੇ ਲਈ ਹਮੇਸ਼ਾ ਸੋਚ ਚੱਲਦੀ ਰਹਿੰਦੀ ਹੈਗੀ ਹੈ ਕਿ ਆਪਾਂ ਵਧੀਆ ਕਰ ਸਕਦੇ ਹਾਂ, ਸਾਡੀ ਕਮਿਊਨਿਟੀ ਨੂੰ ਕਿਹੜੇ ਵਧੀਆ ਲੈਵਲ ਦੇ ਉੱਤੇ ਆਪਾਂ ਲੈ ਕੇ ਜਾ ਸਕਦੇ ਹਾਂ। ਐਟ ਦ ਸੇਮ ਟਾਈਮ ਜਿਹੜੀ ਆਮ ਨਾਟ ਗੋਇੰ ਟੂ ਬੀ ਹੇਅਰ ਫੋਰਐਵਰ, ਰਾਈਟ? ਹਰ ਇੱਕ ਨੇ ਆਪਾਂ ਇੱਕ ਦਿਨ ਜਾਣਾ ਹੈਗਾ ਆ। ਹਾਂਜੀ। ਬਟ ਜਿਹੜੀ ਸਾਡੀ ਗਾਂ ਵਾਲੀ ਜਨਰੇਸ਼ਨ ਹੈ ਉਹਦੇ ਲਈ ਆਪਾਂ ਕੀ ਬਣਾ ਕੇ ਛੱਡ ਕੇ ਜਾਂਦੇ ਹੈਗੇ ਹਾਂ। ਮੇਰੇ ਦਾਦੇ ਨੇ ਉਹਨਾਂ ਦੀ ਜਨਰੇਸ਼ਨ ਨੇ ਇਹ ਕੰਮ ਕੀਤਾ ਫॉर ਮਾਈ ਡੈਡਸ ਜਨਰੇਸ਼ਨ। ਮੇਰੇ ਡੈਡ ਨੇ ਜਿੰਨਾ ਕੰਮ ਕੀਤਾ ਹੈਗਾ ਉਹ ਸਾਡੇ ਲਈ ਕੀਤਾ। ਹੁਣ ਮੇਰੀ ਜ਼ਿੰਮੇਵਾਰੀ ਹੈ ਟੂ ਮੇਕ ਸ਼ੋਰ ਜਿਹੜੀ ਸਾਡੇ ਤੋਂ ਨੈਕਸਟ ਜਨਰੇਸ਼ਨ ਹੈ ਉਹਨਾਂ ਦੇ ਲਈ ਆਪਾਂ ਕੀ ਵਧੀਆ ਚੀਜ਼ ਬਣਾ ਕੇ ਜਾਂਦੇ ਹਾਂ, ਇਹ ਸੁਸਾਇਟੀ ਨੂੰ ਕਿਹੜੇ ਵਧੀਆ ਸ਼ੇਪ ਦੇ ਵਿੱਚ ਆਪਾਂ ਉਹਨਾਂ ਨੂੰ ਦੇਖ ਕੇ ਜਾਂਦੇ ਹੈਗੇ ਹਾਂ ਤਾਂ ਕਿ ਉਹ ਵੀ ਇਸ ਤੋਂ ਵਧੀਆ ਕਰ ਸਕਣ। ਕਿਉਂਕਿ ਇਹ ਹਿਊਮਨ ਐਵੋਲਿਊਸ਼ਨ ਰਹੀ ਹੈਗੀ ਆ ਟੂ ਮੇਕ ਸ਼ੋਰ ਕਿ ਜਿਹੜੀ ਤੁਹਾਡੇ ਤੋਂ ਬਾਅਦ ਜਿਹੜੀ ਜਨਰੇਸ਼ਨ ਆਉਣੀ ਹੈ, ਕਮਿਊਨਿਟੀ ਆਉਣੀ ਆ, ਕਿ ਉਹਨਾਂ ਦੇ ਲਈ ਤੁਸੀਂ ਇੱਕ ਹੋਰ ਪਲੈਟਫਾਰਮ ਬਣਾ ਕੇ ਉਹਨਾਂ ਨੂੰ ਦੇ ਸਕੋ। ਐਜ਼ ਫਾਰ ਐਜ਼ ਪੋਲੀਟੀਕਲ ਕਰੀਅਰ ਗੋਜ਼, ਹਜੇ ਉਸ ਦੇ ਬਾਰੇ ਯੂ ਨੋ ਆਈ ਐਮ ਐਂਬਿਸ਼ੀਅਸ, ਬਟ ਉਸ ਦੇ ਬਾਰੇ ਆਪਾਂ ਐਕਟਿਵਲੀ ਨਹੀਂ ਸੋਚਦੇ ਹੈਗੇ ਬਿਕਾਜ਼ ਐਂਡ ਆਈਲ ਬੀ ਵੈਰੀ ਓਨੈਸਟ ਕਿਉਂ ਨਹੀਂ ਸੋਚਦੇ ਹੈਗੇ ਬਿਕਾਜ਼ ਦੈਨ ਯੂ ਗੈਟ ਸੈਲਫਿਸ਼। ਕਿਉਂਕਿ ਫਿਰ ਜੇ ਮੇਰਾ ਗੋਲ ਹੈਗਾ ਕਿ ਮੈਂ ਇੱਕ ਦਿਨ ਆਹ ਲੈਵਲ ਦੇ ਉੱਤੇ ਪਹੁੰਚਣਾ, ਮੈਂ ਐਡਾ ਵੱਡਾ ਪੋਲੀਟੀਸ਼ੀਅਨ ਬਣਨਾ ਹੈਗਾ ਆ, ਦੈਨ ਆਮ ਗੋਇੰ ਟੂ ਡੂ ਐਨੀਥਿੰਗ ਟੂ ਗੈਟ ਟੂ ਦੈਟ ਪੁਆਇੰਟ। ਚਾਹੇ ਉਹ ਸਹੀ ਹੋਵੇ, ਸ਼ਾਇਦ ਸਮਟਾਈਮਸ ਉਹ ਗਲਤ ਵੀ ਹੋ ਸਕਦਾ ਆ, ਕਿਉਂਕਿ ਫਿਰ ਤੁਸੀਂ ਕਮਿਊਨਿਟੀ ਦੇ ਬਾਰੇ ਨਹੀਂ ਸੋਚਦੇ, ਤੁਸੀਂ ਕੰਮ ਦੇ ਬਾਰੇ। ਬਟ ਜੇ ਤੁਸੀਂ ਵਧੀਆ ਸੋਚ ਰੱਖਦੇ ਆ ਕਿ ਮੈਂ ਕੰਮ ਵਧੀਆ ਕਰਨਾ, ਮੈਂ ਆਪਣੀ ਕਮਿਊਨਿਟੀ ਨੂੰ ਇੰਪਰੂਵ ਕਰਨਾ ਹੈਗਾ ਆ, ਫਿਰ ਜਿੱਥੇ ਰਾਹ ਬਣਦੇ ਜਾਣਗੇ ਤੁਸੀਂ ਉਹ ਰਾਹ ਦੇ ਉੱਤੇ ਚੱਲਦੇ ਜਾਣਾ ਹੈਗਾ ਆ। ਜੇ ਤੁਸੀਂ ਕਹਿੰਦੇ ਮੇਰਾ ਐਂਡ ਗੋਲ ਉੱਥੇ ਆਲਰੇਡੀ ਹੈਗਾ ਆ, ਦੈਨ ਯੂ ਆਰ ਗੋਇੰ ਟੂ ਗੈਟ ਦੇਅਰ ਬਾਈ ਹੁੱਕ ਔਰ ਕਰੁਕ। ਕਈ ਵਾਰੀ ਤੁਹਾਨੂੰ ਮਜਬੂਰੀ, ਉਸ ਮਜਬੂਰੀ ਦੇ ਅੰਡਰ ਤੁਹਾਨੂੰ ਕਈ ਵਾਰੀ ਗਲਤ ਫੈਸਲੇ ਲੈਣੇ ਪੈ ਜਾਣੇ ਹੈਗੇ ਆ, ਥਿੰਗਸ ਲਾਈਕ ਦੈਟ। ਸੋ ਆਈ ਲਾਈਕ ਟੂ ਥਿੰਕ ਲੈਟਸ ਨਾਟ ਸੈਟ ਅ ਐਂਡ ਗੋਲ, ਬਟ ਰੋਜ਼ ਉੱਠ ਕੇ ਜਦੋਂ ਤੁਸੀਂ ਕੰਮ ਦੇ ਉੱਤੇ ਆਉਂਦੇ ਹੋ, ਡੂ ਯੂਰ ਬੈਸਟ, ਕੀਪ ਡੂਇੰਗ ਦੈਟ। ਆਪਣੀ ਕਮਿਊਨਿਟੀ ਦਾ ਕੌਨਫੀਡੈਂਸ ਤੁਸੀਂ ਲਵੋ ਅਤੇ ਜਿਹੜਾ ਉਹ ਰਾਹ ਬਣਦਾ ਜਾਊਗਾ ਬਸ ਉਹਦੇ 'ਤੇ ਆਪਾਂ ਚੱਲਦੇ ਜਾਣਾ ਹੈਗਾ। ਹਾਂਜੀ, ਮੈਂ ਉਹੀ ਪੁੱਛਣ ਦੀ ਕੋਸ਼ਿਸ਼ ਕੀਤੀ ਸੀ ਕਿ ਵੀ ਤੁਸੀਂ ਵਿਜ਼ਨ ਕਿੱਥੇ ਕੁ ਰੱਖਦੇ ਹੋ, ਵੀ ਕੀ ਗੁੱਡ ਕਰਨਾ ਚਾਹੁੰਦੇ ਹੋ ਆਪਣੀ ਕਮਿਊਨਿਟੀ ਦੇ ਲਈ, ਜਾਂ ਰਾਈਟ ਨਾਓ ਤੁਸੀਂ ਕੈਨੇਡਾ 'ਚੋਂ ਹੈ ਨਾ, ਵੀ ਤੁਹਾਡੇ ਵਿਜ਼ਨ 'ਚ ਕੀ ਆ, ਵੀ ਤੁਸੀਂ ਕਿੰਨਾ ਕੁ ਵਧੀਆ ਦੇਖ ਰਹੇ ਹੋ, ਜਾਂ ਕੀ ਤੁਹਾਡੇ ਗੋਲਸ ਨੇ ਵੀ ਮੈਂ ਆਹ ਪੋਲਿਸੀਜ਼ ਇੰਪਲੀਮੈਂਟ ਕਰਨੀਆਂ ਨੇ, ਜਾਂ ਮੇਰੀ ਸੋਚ 'ਚ ਆਹ ਵਾ ਵੀ ਮੈਂ ਇੱਦਾਂ ਦੇਖਦਾ ਦੁਨੀਆ ਆਪਣੇ ਬਾਰੇ। ਤਾਂ ਯਾਰ ਜਦੋਂ ਜੇ ਕੈਨੇਡਾ ਦੀ ਖਾਸ ਕਰਕੇ ਗੱਲ ਕਰੀਏ, ਸੋ ਜਦੋਂ ਦਾ ਮੈਂ ਇੱਥੇ ਕੈਨੇਡਾ ਦੇ ਵਿੱਚ ਆਇਆ, ਕੈਨੇਡਾ ਦੀ ਬਹੁਤ ਸਾਰੀ ਖੂਬੀਆਂ ਹੈਗੀਆਂ ਨੇ। ਕੈਨੇਡਾ ਇਜ਼ ਸੱਚ ਅ ਬਿਊਟੀਫੁਲ ਕੰਟਰੀ। ਇੱਕ ਤਾਂ ਕੁਦਰਤੀ ਯੂ ਨੋ ਵਾਹਿਗੁਰੂ ਹੈਜ਼ ਮੇਡ ਦਿਸ ਕੰਟਰੀ ਸੋ ਬਿਊਟੀਫੁਲ, ਇੰਨੀ ਵਧੀਆ ਕੰਟਰੀ ਦੇਖਣ ਨੂੰ ਮਿਲਦੀ ਹੈਗੀ ਆ। ਔਨ ਟਾਪ ਆਫ ਦੈਟ ਜਿੱਦਾਂ ਦੇ ਇੱਥੇ ਲੋਕ ਹੈਗੇ ਆ, ਜਿੱਦਾਂ ਦੀ ਸਾਰੀਆਂ ਕਮਿਊਨਿਟੀਜ਼, ਹਰ ਇੱਕ ਦੁਨੀਆ ਦੇ ਹਰ ਇੱਕ ਸਾਈਡ ਤੋਂ ਇੱਥੇ ਆ ਕੇ ਲੋਕ ਰਹਿੰਦੇ ਆ, ਕਿੱਦਾਂ ਇਕੱਠੇ ਰਹਿੰਦੇ ਹੈਗੇ ਆ। ਅਤੇ ਡਿਸਕ੍ਰਿਮੀਨੇਸ਼ਨ ਉਹ ਸਾਰੀਆਂ ਚੀਜ਼ਾਂ ਤਾਂ ਜ਼ਰੂਰ ਹੁੰਦੀਆਂ, ਬਟ ਜਦੋਂ ਤੁਸੀਂ ਦੇਖਦੇ ਹੋ ਲੋਕ ਇੱਕ ਦੂਜੇ ਨੂੰ ਕਿੰਨਾ ਅਪਰੀਸ਼ੀਏਟ ਵੀ ਕਰਦੇ ਹੈਗੇ ਆ। ਬਹੁਤ ਜ਼ਿਆਦਾ ਪੋਲਾਈਟ ਹੈਗੇ ਆ। ਕਿਸੇ ਦਾ ਤੁਸੀਂ ਧੰਨਵਾਦ ਕਰਦੇ ਹੈਗੇ ਹੋ, ਪਲੀਜ਼ ਕਹਿੰਦੇ ਆ, ਸੌਰੀ ਕਹਿੰਦੇ ਹੋ। ਇਹਦੇ ਲਈ ਕਈ ਵਾਰੀ ਲੋਕ ਕੈਨੇਡਾ ਦੇ ਬਾਰੇ ਜੋਕ ਵੀ ਬਣਾਉਂਦੇ ਹੈਗੇ, ਬਟ ਸੱਚ ਅ ਗੁੱਡ ਕੰਪਲੀਮੈਂਟ ਕਿ ਕੈਨੇਡਾ ਦੇ ਲੋਕ ਇੰਨੇ ਪੋਲਾਈਟ ਹੈਗੇ ਆ। ਬਟ ਇੱਥੇ ਹਰ ਇੱਕ ਜਿਹੜਾ ਇੰਡੀਵਿਜੂਅਲ ਹੈਗਾ ਆ ਉਹ ਆਪਣੀ ਖੁਦ ਦੀ ਪਛਾਣ ਹੈਗਾ ਆ, ਅਤੇ ਉਹਦੀ ਪਹਿਚਾਣ ਨੂੰ ਕੋਈ ਜੱਜ ਨਹੀਂ ਕਰਦਾ ਹੈਗਾ। ਜੇ ਮੈਂ ਇੱਦਾਂ ਦੀ ਪੱਗ ਬੰਨੀ ਹੈਗੀ ਆ, ਮੈਂ ਜੇ ਸੜਕ 'ਤੇ ਤੁਰਿਆ ਜਾਣਾ ਐਨੀ ਪਾਰਟ ਆਫ ਕੈਨੇਡਾ, ਕਿਸੇ ਨੇ ਮੁੜ ਕੇ 2 ਵਾਰੀ ਨਹੀਂ ਦੇਖਣਾ ਕਿ ਇਹਦੇ ਸਿਰ ਦੇ ਉੱਤੇ ਕੀ ਬੰਨਿਆ। ਨੋਬਡੀ ਲੁੱਕਸ ਐਟ ਦੈਟ। ਇੱਥੇ ਕਈ ਵਾਰੀ ਆਪਾਂ ਦੇਖਦੇ ਹਾਂ ਕਿਸੇ ਦੇ ਬਾਲਾਂ ਦੇ ਹੋਰ ਕੋਈ ਰੰਗ ਹੈਗੇ ਆ, ਕਿਸੇ ਦੇ ਫੇਸ ਉੱਤੇ ਟੈਟੂਜ਼ ਹੋਣਗੇ, ਕਿਸੇ ਦੇ ਕੱਪੜੇ ਕਿਸੇ ਤਰ੍ਹਾਂ ਦੇ ਪਾਏ ਆ, ਹਰ ਇੱਕ ਦੀ ਆਪਣੀ ਆਪਣੀ ਪਹਿਚਾਣ ਹੈਗੀ ਆ। ਬਟ ਕੋਈ ਕਿਸੇ ਨੂੰ ਇਹ ਨਹੀਂ ਕਹਿੰਦਾ ਤੂੰ ਇੱਦਾਂ ਦਾ ਕਿਉਂ ਹੈਗਾ, ਬਟ ਇੰਸਟੈਡ ਲੋਕੀ ਲਰਨ ਕਰਨਾ ਚਾਹੁੰਦੇ ਆ। ਕਿੰਨੀ ਵੱਡੀ ਸਾਡੀ ਮੁਸਲਿਮ ਪਾਪੂਲੇਸ਼ਨ ਹੈ, ਲੋਕੀ ਉਹਨੂੰ ਪੁੱਛਣਾ ਚਾਹੁੰਦੇ ਆ ਤੁਸੀਂ ਕੀ ਬਿਲੀਵ ਕਰਦੇ ਹੈਗੇ ਹੋ, ਕੀ ਕਰਦੇ ਹੋ। ਸਿੱਖ ਪਾਪੂਲੇਸ਼ਨ ਆ, ਜਦੋਂ ਆਪਾਂ ਕਿਤੇ ਵੀ ਬੈਠਦੇ ਹਾਂ, ਜੇ ਕੋਈ ਸਟ੍ਰੇਂਜਰ ਤੁਹਾਡੇ ਨਾਲ ਆ ਕੇ ਗੱਲ ਕਰਦਾ, ਤੁਹਾਨੂੰ ਪੁੱਛਦਾ ਤੁਹਾਡੇ ਕੜਾ ਕਿਉਂ ਪਾਇਆ, ਇਹਦਾ ਕੀ ਮਤਲਬ ਹੈਗਾ ਆ, ਤੁਸੀਂ ਆਪਣੀ ਦਾੜੀ ਤੁਹਾਡੀ ਇੰਨੀ ਵੱਡੀ ਆ, ਇਹਦੇ ਪਿੱਛੇ ਕੀ ਰੀਜ਼ਨ ਹੈਗਾ, ਥਿੰਗਸ ਲਾਈਕ ਦੈਟ, ਰਾਈਟ। ਸੋ ਇਹ ਸਾਰੀਆਂ ਕੈਨੇਡਾ ਦੀਆਂ ਬਹੁਤ ਸੋਹਣੀਆਂ ਚੀਜ਼ਾਂ ਹੈਗੀਆਂ ਨੇ। ਸਮਟਾਈਮਸ ਹੁਣ ਜਿੱਦਾਂ ਸਾਡੀ ਪਾਪੂਲੇਸ਼ਨ ਵੀ ਗਰੋ ਹੁੰਦੀ ਆ, ਕੰਟਰੀ ਐਡਵਾਂਸ ਵੀ ਹੋਈ ਜਾਂਦੀ ਆ, ਕਈ ਵਾਰੀ ਸਾਨੂੰ ਥੋੜ੍ਹੀ ਨੈਗੇਟਿਵ ਚੀਜ਼ਾਂ ਵੀ ਦੇਖਣ ਨੂੰ ਮਿਲਦੀਆਂ ਹੈਗੀਆਂ। ਐਜ਼ ਪੋਲੀਟੀਸ਼ੀਅਨ ਸਾਡੇ ਵੱਲੋਂ ਇਹ ਤਾਂ ਜ਼ਰੂਰ ਹੁੰਦਾ ਹੈ ਕਿ ਆਪਾਂ ਉਹ ਚੀਜ਼ਾਂ ਨੂੰ ਰੋਕੀਏ, ਚੀਜ਼ਾਂ ਨੂੰ ਘਟਾ ਸਕੀਏ, ਬਟ ਉਸ ਦੇ ਨਾਲ ਦੀ ਨਾਲ ਤੁਹਾਡੇ ਇੱਕ ਇਹ ਵਿਜ਼ਨ ਵੀ ਹੋਣਾ ਚਾਹੀਦਾ ਕਿ what does Canada of tomorrow look like, right? Brampton ਸ਼ਹਿਰ ਦੀ ਜੇ ਗੱਲ ਕਰੀਏ, right now I represent you know a part of Brampton, but Brampton ਦੀ ਜਦੋਂ ਆਪਾਂ reputation ਦੀ ਗੱਲ ਕਰਦੇ ਹੈਗੇ ਹਾਂ,
ਸੋਸ਼ਲ ਮੀਡੀਆ ਦੇ ਵਿੱਚ ਮੇਨ ਸਟਰੀਮ ਮੀਡੀਆ ਦੇ ਵਿੱਚ ਬਰੈਂਪਟਨ ਨੂੰ ਇੰਨੀ ਨੈਗੇਟਿਵ ਲਾਈਟ ਦੇ ਵਿੱਚ ਦਿਖਾਇਆ ਜਾਂਦਾ ਹੈਗਾ ਆ ਅਤੇ ਸਿਰਫ ਉਹਦਾ ਨੈਗੇਟਿਵ ਪੱਖ ਦਿਖਾਇਆ ਜਾਂਦਾ ਹੈਗਾ ਆ। ਬਰੈਂਪਟਨ ਦੀ ਜਿਹੜੀਆਂ ਇੰਨੀਆਂ ਪੋਜ਼ੀਟਿਵ ਚੀਜ਼ਾਂ ਹੈਗੀਆਂ ਉਹਨਾਂ ਨੂੰ ਲੋਕ ਅਣਦੇਖਾ ਕਰ ਦਿੰਦੇ ਆ ਦੇ ਓਵਰਲੁੱਕ ਦੋਸ। ਬਰੈਂਪਟਨ ਦੇ ਵਿੱਚ ਜਿੰਨੇ ਮਿਹਨਤੀ ਲੋਕ ਹੈਗੇ ਆ, ਆਈ ਕੈਨ ਚੈਲੰਜ ਐਨੀਬਡੀ ਇਨ ਕੈਨੇਡਾ, ਬਰੈਂਪਟਨ ਤੋਂ ਵੱਧ ਮਿਹਨਤ ਨਹੀਂ ਕੋਈ ਕਰ ਸਕਦਾ। ਬਰੈਂਪਟਨ ਦੇ ਵਿੱਚ ਜਿਹੜਾ ਉਹ ਕਲਚਰ ਹੈਗਾ ਆ, ਬਰੈਂਪਟਨ ਦੇ ਵਿੱਚ ਜਿੰਨੇ ਵੱਖਰੇ ਵੱਖਰੇ, ਕੈਨੇਡਾ ਇਜ਼ ਅ ਡਿਵਰਸ ਕੰਟਰੀ, ਮਲਟੀਕਲਚਰਲ ਕੰਟਰੀ, ਬਟ ਜਿੰਨਾ ਡਿਵਰਸ ਬਰੈਂਪਟਨ ਹੈਗਾ ਆ, ਜਿੱਦਾਂ ਲੋਕ ਇੱਕ ਦੂਜੇ ਨੂੰ ਇੱਥੇ ਸੈਲੀਬ੍ਰੇਟ ਕਰਦੇ ਹੈਗੇ ਆ, ਇੰਨਾ ਜਿਹੜਾ ਕਮਿਊਨਿਟੀ ਦਾ ਪਿਆਰ ਆ ਉਹ ਤੁਹਾਨੂੰ ਹੋਰ ਕਿਤੇ ਨਹੀਂ ਦੇਖਣ ਨੂੰ ਮਿਲਦਾ ਹੈਗਾ। ਜਿੰਨਾ ਟੈਲੈਂਟ ਇੱਥੋਂ ਨਿਕਲਦਾ ਹੈਗਾ ਆ, ਚਾਹੇ ਹੁਣ ਰੀਸੈਂਟਲੀ ਜੇ ਆਪਾਂ ਪੰਜਾਬੀ ਦੀ ਗੱਲ ਕਰੀਏ ਤਾਂ ਪੰਜਾਬੀ ਮਿਊਜ਼ਿਕ ਇੰਡਸਟਰੀ, ਪੰਜਾਬੀ ਆਰਟਸ, ਪੰਜਾਬੀ ਕਾਮੇਡੀ, ਪੰਜਾਬੀ ਥੀਏਟਰ, ਇਹ ਸਾਰੀਆਂ ਚੀਜ਼ਾਂ ਬਰੈਂਪਟਨ ਦੇ ਵਿੱਚੋਂ ਨਿਕਲ ਕੇ ਆ ਰਹੀਆਂ। ਦੁਨੀਆ ਭਰ ਦੇ ਵਿੱਚ ਬਰੈਂਪਟਨ ਦਾ ਨਾਮ ਇਹ ਚੀਜ਼ਾਂ ਦੇ ਵਿੱਚ ਮਸ਼ਹੂਰ ਆਉਂਦਾ ਹੈ। ਹੁਣ ਗਲੋਬਲ T20 ਵੀ ਬਰੈਂਪਟਨ 'ਚ ਹੀ ਹੋ ਕੇ ਹਟੀ ਆ। GT T20। ਸੋ ਜੇ ਸਪੋਰਟਸ ਦੀ ਗੱਲ ਕਰਦੇ ਹੈਗੇ ਹੋ, ਟੀਮ ਕੈਨੇਡਾ ਦੇ ਵਿੱਚ 7 ਪਲੇਅਰਸ ਇਨ ਸੌਕਰ, ਜਿਹੜੇ ਵਰਲਡ ਕੱਪ ਦੇ ਵਿੱਚ ਟੀਮ ਕੈਨੇਡਾ ਖੇਡੀ ਆ, ਹੁਣੇ ਜਿਹੜਾ ਵਰਲਡ ਕੱਪ ਹੋਇਆ ਉਹਦੇ ਵਿੱਚੋਂ 7 ਪਲੇਅਰ ਬਰੈਂਪਟਨ ਦੇ ਜੰਪਾਲ ਹੈਗੇ ਆ। ਕਿੰਨੀ ਵਧੀਆ ਗੱਲ ਆ। ਥਿੰਕ ਅਬਾਊਟ ਦੈਟ, ਇੱਕ ਟੀਮ ਦੇ ਵਿੱਚ ਜੇ 7 ਪਲੇਅਰ ਇੱਕ ਸ਼ਹਿਰ ਦੇ ਹੋਣ। ਬਾਸਕਟਬਾਲ ਟੀਮ ਦੀ ਗੱਲ ਕਰ ਲਓ, ਹਾਕੀ ਦੀ ਗੱਲ ਕਰ ਲਓ, ਕ੍ਰਿਕਟ ਦੀ ਗੱਲ ਕਰ ਲਓ, ਕੋਈ ਸਪੋਰਟਸ ਨੂੰ ਤੁਸੀਂ ਲਾ ਲਓ, ਬਰੈਂਪਟਨ ਉਹਦੇ ਵਿੱਚ ਅੱਗੇ ਆਉਂਦਾ ਹੈਗਾ ਆ। ਕੈਨੇਡਾ ਦੀ ਰੀਲੇ ਟੀਮ ਜਿਹੜੀ ਓਲੰਪਿਕਸ ਦੇ ਵਿੱਚ, ਉਹਦੇ ਵਿੱਚ ਇੱਕ ਨਾ ਇੱਕ ਰਨਰ ਜਿਹੜਾ ਹੈਗਾ ਬਰੈਂਪਟਨ ਦੇ ਵਿੱਚੋਂ ਨਿਕਲਦਾ ਆ। ਕੋਈ ਸਪੋਰਟ ਦੀ ਗੱਲ ਕਰ ਲਓ, ਬਰੈਂਪਟਨ ਦੇ ਵਿੱਚੋਂ ਇੰਨਾ ਵਧੀਆ ਟੈਲੈਂਟ ਨਿਕਲਦਾ ਹੈਗਾ। ਅਨਫੋਰਚੂਨੇਟਲੀ ਜਦੋਂ ਤੁਸੀਂ ਨਿਊਜ਼ ਦੇ ਵਿੱਚ ਦੇਖਦੇ ਹੋ ਕਾਰ ਦੀ ਐਕਸੀਡੈਂਟ, ਕਾਰ ਦੀ ਚੋਰੀ, ਇੰਸ਼ੋਰੈਂਸ ਹੋ ਗਈ, ਸਕੈਮ ਹੋ ਗਿਆ, ਉਹ ਹਰ ਇੱਕ ਸ਼ਹਿਰ ਦੇ ਵਿੱਚ ਹੁੰਦਾ, ਹਰ ਇੱਕ ਸ਼ਹਿਰ ਦੇ ਵਿੱਚ ਹੀ ਹੈ, ਬਟ ਬਰੈਂਪਟਨ ਦਾ ਨਾਮ ਉਹਦੇ 'ਤੇ ਲੱਗਦਾ ਹੈਗਾ ਆ। ਸੋ ਜਿਹੜੀ ਮੇਰੀ ਵਿਜ਼ਨ ਹੈ, ਜਸਟ ਟੂ ਕਮ ਬੈਕ ਫੁੱਲ ਸਰਕਲ, ਉਹ ਇਹ ਹੈਗੀ ਆ ਕਿ ਜਿੰਨਾ ਟਾਈਮ ਮੇਰੇ ਕੋਲ ਹੈਗਾ ਟੂ ਰੈਪਰੈਜ਼ੈਂਟ ਬਰੈਂਪਟਨ, ਇਹਨੂੰ ਆਪਾਂ ਪੋਜ਼ੀਟਿਵ ਲਾਈਟ ਦੇ ਵਿੱਚ ਲੈ ਕੇ ਆਈਏ। ਬ੍ਰਿੰਗ ਅਪ ਦ ਗੁੱਡ ਸਾਈਡ 100%। ਜਿਹੜਾ ਉਹ ਹੈਗਾ ਆਪਾਂ ਉਹਨੂੰ ਹਾਈਲਾਈਟ ਕਰੀਏ। ਮੈਂ ਇਹ ਚਾਹੁੰਦਾ ਹੈਗਾ ਕਿ ਜਿਹੜੇ ਇੱਥੋਂ ਦੇ ਜਿਹੜੇ ਰਾਈਟ ਨਾਲ ਜਿਹੜੇ ਛੋਟੇ ਬੱਚੇ ਹੈਗੇ ਆ, ਜਦੋਂ ਤੱਕ ਉਹ ਅਡਲਟਸ ਹੋਣ, ਜਦੋਂ ਉਹਨਾਂ ਨੂੰ ਕੋਈ ਪੁੱਛੇ ਤੁਸੀਂ ਕਿੱਥੋਂ ਹੈਗੇ ਆ, ਉਹ ਟੋਰਾਂਟੋ ਨਾ ਕਹਿਣ, ਉਹ ਬਰੈਂਪਟਨ ਕਹਿਣ। ਉਹ ਕਹਿਣ ਕਿ ਮੈਂ ਬਰੈਂਪਟਨ ਤੋਂ ਹੈਗਾ ਆ। ਉਹਦੇ ਵਿੱਚ ਉਹਨਾਂ ਦੀ ਕੋਈ ਸੰਗ ਵਾਲੀ ਗੱਲ ਨਹੀਂ ਹੋਣੀ ਚਾਹੀਦੀ। ਆਈ ਸਲੋਲੀ ਸੀ ਦਾ ਕਲਚਰ ਸ਼ਿਫਟਿੰਗ। ਜਿਹੜੀ ਹੁਣ ਗਾਂ ਵਾਲੀ ਜਨਰੇਸ਼ਨ ਹੈਗੀ ਉਹ ਥੋੜ੍ਹੀ ਪ੍ਰਾਊਡਲੀ ਹੁਣ ਕਹਿਣ ਲੱਗ ਗਈ ਆ ਕਿ ਹਾਂਜੀ ਨਹੀਂ ਆਪਾਂ ਬਰੈਂਪਟਨ ਤੋਂ ਹੈਗੇ ਆ, ਦੇਰ ਇਜ਼ ਨਥਿੰਗ ਰੋਂਗ ਵਿਦ ਦੈਟ। ਬਟ ਇੱਦਾਂ ਆਪਾਂ ਸਾਡੇ ਸ਼ਹਿਰ ਨੂੰ ਵੀ ਇੱਕ ਸੋਹਣਾ ਬਣਾਈਏ, ਬਟ ਜਿਹੜੀ ਉਹਦੀ ਮੀਡੀਆ ਦੇ ਵਿੱਚ ਪੋਰਟਰੇਲ ਆ ਉਹਨੂੰ ਵੀ ਆਪਾਂ ਫਿਕਸ ਕਰੀਏ, ਤਾਂ ਕਿ ਹਮੇਸ਼ਾ ਲੋਕੀ ਮਾਣ ਨਾ ਕਹਿਣ ਆਪਾਂ ਬਰੈਂਪਟਨ ਤੋਂ। ਅਤੇ ਹੋਰ ਦੁਨੀਆ ਦੇ ਵਿੱਚ ਲੋਕੀ ਵੀ ਸੋਚਣ, ਜਦੋਂ ਕੋਈ ਕਵੇ ਕਿ ਮੈਂ ਬਰੈਂਪਟਨ ਤੋਂ, ਲੋਕੀ ਬਹੁਤ ਪੋਜ਼ੀਟਿਵਲੀ ਲੈਣ ਕਿ ਵਾਓ ਆਈ ਗਾਟ ਟੂ ਮੀਟ ਸਮਬਡੀ ਟੁਡੇ ਦੈਟਸ ਫਰਮ ਬਰੈਂਪਟਨ। ਕਿਉਂਕਿ ਬਰੈਂਪਟਨ 'ਚ ਇੰਨਾ ਟੈਲੈਂਟ ਆ, ਬਰੈਂਪਟਨ ਇੰਨਾ ਖੂਬਸੂਰਤ ਆ, ਅਤੇ ਉੱਥੇ ਬੱਚੇ ਦੇ ਵਿੱਚ ਹੋਣਾ ਚਾਹੀਦਾ ਕਿ ਵੀ ਆਪਾਂ ਨੂੰ ਇੰਨੇ ਵਧੀਆ ਲੋਕ ਮਿਲਦੇ ਨੇ ਇੱਥੇ, ਹੈ ਨਾ। ਜੇ ਆਪਾਂ ਨੂੰ ਸਪੋਰਟਸ ਪਰਸਨ ਮਿਲਦੇ ਨੇ ਤਾਂ ਮਤਲਬ ਸਾਰਿਆਂ ਨੂੰ ਇੰਨੀ ਪ੍ਰਾਊਡ ਹੁੰਦਾ ਕਿ ਓਕੇ ਅਸੀਂ ਇਸ ਸ਼ਹਿਰ ਤੋਂ ਆ, ਸਾਡਾ ਇਹ ਫਰੈਂਡ ਰਿਹਾ ਵਾ, ਜਾਂ ਸਾਡੇ ਸਰਕਲ 'ਚ ਇਹ ਬੰਦਾ ਗਿਆ ਵਾ। ਸੋ ਦੈਟਸ ਇਟ, ਹੈ ਨਾ। ਅਤੇ ਭਾਅ ਜੀ ਤੁਸੀਂ ਇੱਧਰ ਆਏ ਹੋ ਪੋਲੀਟਿਕਸ 'ਚ, ਤੁਹਾਡਾ ਕੋਈ ਪਰਸਨਲ ਐਕਸਪੀਰੀਅੰਸ ਰਿਹਾ ਵਾ ਕਿ ਕਿੱਦਾਂ ਤੁਸੀਂ ਪੋਲੀਟਿਕਸ ਸ਼ੁਰੂ ਕੀਤੀ? ਸੋ ਪੋਲੀਟਿਕਸ ਦੇ ਵਿੱਚ ਇੱਕ ਤਾਂ ਛੋਟੇ ਹੁੰਦਿਆਂ ਤੋਂ ਕਾਫੀ ਚਾਅ ਹੁੰਦਾ ਸੀਗਾ ਪੋਲੀਟਿਕਸ ਫੋਲੋ ਕਰਨ ਦਾ। ਸੋ ਜਿੱਦਾਂ ਮੈਂ ਦੱਸਿਆ, ਮੈਂ ਆਬੂ ਧਾਬੀ ਦੇ ਵਿੱਚ ਰੇਜ਼ਡ ਹੋਇਆ। ਅਤੇ ਉਦੋਂ ਆਪਾਂ ਇੰਡੀਆ ਦੀ ਪੋਲੀਟਿਕਸ ਕਾਫੀ ਦੇਖਦੇ ਹੁੰਦੇ ਸੀਗੇ, ਪੰਜਾਬ ਦੀ ਪੋਲੀਟਿਕਸ ਕਾਫੀ ਦੇਖਦੇ ਹੁੰਦੇ ਸੀਗੇ। ਐਂਡ ਮੇਬੀ ਥੈਂਕਸ ਟੂ ਮਾਈ ਮਦਰ ਐਜ਼ ਵੈਲ, ਜਦੋਂ ਵੀ ਸਕੂਲੇ ਟੈਲੈਂਟ ਸ਼ੋ ਹੋਣਾ, ਆਈ ਸਟਿਲ ਹੈਵ 2 ਫੋਟੋਗ੍ਰਾਫਸ ਜਿਹਦੇ ਵਿੱਚ ਮੈਂ ਪੰਜਾਬ ਦਾ ਚੀਫ ਮਿਨਿਸਟਰ ਬਣ ਕੇ ਡਰੈਸ ਅਪ ਹੋ ਕੇ ਗਿਆ ਹੋਇਆ, ਰਾਈਟ। ਇੱਕ ਵਾਰ ਉਦੋਂ ਕਾਂਗਰਸ ਦੀ ਸਰਕਾਰ ਸੀਗੀ, ਸੋ ਆਈ ਲੁਕਡ ਮੋਰ ਲਾਈਕ ਅ ਕਾਂਗਰਸੀ ਪੋਲੀਟੀਸ਼ੀਅਨ। ਇੱਕ ਵਾਰੀ ਅਕਾਲੀਆਂ ਦੀ ਸੀਗੀ, ਆਈ ਡਰੈਸਡ ਅਪ ਮੋਰ ਅਕਾਲੀ ਐਂਡ ਆਈ ਵੈਂਟ ਟੂ ਸਕੂਲ, ਬਟ ਆਈ ਵਾਜ਼ ਅ ਲਿਟਲ ਕਿਡ। ਅਤੇ ਉਦੋਂ ਮੈਂ ਪੱਗ ਬੰਨ੍ਹ ਕੇ ਇੱਦਾਂ ਤਿਆਰ ਹੋ ਕੇ, ਅਤੇ ਮੇਰੇ ਡੈਡ ਨੇ, ਮੇਰੀ ਮਾਮ ਨੇ ਮੈਨੂੰ ਤਿਆਰ ਕਰਨਾ, ਅਤੇ ਮੇਰੇ ਡੈਡ ਨੇ ਸਪੀਚ ਲਿਖ ਕੇ ਦੇਣੀ, ਅਤੇ ਉੱਥੇ ਜਾ ਕੇ ਇਹ ਸਪੀਚ ਦੇਣੀ ਆ ਲਾਈਕ ਅ ਪੋਲੀਟੀਸ਼ੀਅਨ, ਰਾਈਟ। ਬਟ ਉਹ ਇੱਕ ਫਨ ਹੁੰਦਾ ਸੀਗਾ। I don't think my parents ever thought ਮੈਂ politician ਬਣਨਾ ਹੈਗਾ ਜਾਂ ਮੈਂ politics ਦੇ ਵਿੱਚ ਜਾਣਾ। ਜਦੋਂ and then I used to follow all the politics, I was always interested। ਅਤੇ ਜਦੋਂ ਮੈਂ ਕੈਨੇਡਾ ਇੱਥੇ ਆਇਆ, ਯੂਨੀਵਰਸਿਟੀ ਦੇ ਵਿੱਚ ਸਟਾਰਟ ਕੀਤਾ, ਜਦੋਂ ਮੈਂ ਪੜ੍ਹਾਈ ਐਂਡ ਦੇ ਵਿੱਚ ਸੀਗਾ, ਉਦੋਂ 2014 ਦੀ ਗੱਲ ਹੈਗੀ ਆ, ਸਮਰ ਦੇ ਵਿੱਚ। ਉਦੋਂ ਇੱਥੇ ਮਿਊਨਿਸਪਲ ਕੈਂਪੇਨ ਚੱਲਦੀ ਸੀਗੀ, ਸੇਮ ਸਿਟੀ ਆਫ ਬਰੈਂਪਟਨ ਦੇ ਲਈ ਇਲੈਕਸ਼ਨਸ ਚੱਲ ਰਹੀਆਂ ਸੀਗੀਆਂ। ਉਸ ਸਮੇਂ ਇੱਕ ਕੈਂਡੀਡੇਟ ਸੀਗੇ ਜੋ ਮੇਅਰ ਦੇ ਲਈ ਖੜ੍ਹੇ ਸੀਗੇ, ਅਤੇ ਉਹਨਾਂ ਦੇ ਲਈ ਮੈਂ ਸਾਰੀ ਸਮਰ ਵੋਲੰਟੀਅਰ ਕੀਤਾ। ਐਟ ਦ ਐਂਡ ਆਫ ਦ ਇਲੈਕਸ਼ਨ ਉਹ ਇਲੈਕਸ਼ਨ ਜਿੱਤ ਗਏ,
ਸਿਟੀ ਦੇ ਮੇਅਰ ਬਣ ਗਏ, ਮੇਅਰਲੈਂਡ ਜੈਫਰੀ ਐਟ ਦ ਟਾਈਮ। 2014 ਤੋਂ 2018 ਤੱਕ ਉਹਨਾਂ ਨੇ ਸਰਵ ਕੀਤਾ ਸਿਟੀ ਦੇ ਵਿੱਚ। ਸੋ ਉਹ 4 ਸਾਲ ਫਿਰ ਮੈਂ ਉਹਨਾਂ ਦੇ ਨਾਲ ਇੱਥੇ ਸਿਟੀ ਹਾਲ ਆ ਕੇ ਕੰਮ ਕੀਤਾ। ਦੈਟਸ ਦ ਫਰਸਟ ਟਾਈਮ ਮੈਂ ਸਿਟੀ ਹਾਲ ਦੇ ਵਿੱਚ ਆਇਆ, ਇਸ ਬਿਲਡਿੰਗ ਦੇ ਵਿੱਚ ਆਇਆ। ਅਤੇ 2014 ਤੋਂ 18 ਤੱਕ ਮੈਂ ਮੇਅਰ ਦੇ ਆਫਿਸ ਦੇ ਵਿੱਚ ਕੰਮ ਕੀਤਾ। ਅਤੇ ਉਦੋਂ ਮੇਰਾ ਜਿਹੜਾ ਉਹ ਚਾਅ ਹੁੰਦਾ ਸੀਗਾ ਛੋਟੇ ਹੁੰਦੇ ਦਾ, ਦੈਟ ਸਟਾਰਟਡ ਟੂ ਕਮ ਬੈਕ ਟੂ, ਕਿ ਮੈਨੂੰ ਇੱਥੇ ਆ ਕੇ ਖੁਸ਼ੀ ਮਿਲਦੀ ਆ ਕਿ ਪੋਲੀਟਿਕਸ ਜਿਹੜੇ ਆ ਉਹ ਮੇਰੇ ਦਿਲੋਂ ਨਿਕਲਦੀ ਹੈਗੀ ਆ। ਮੈਨੂੰ ਇਹਦੇ ਵਿੱਚ ਵਧੀਆ ਲੱਗਦਾ ਆ। ਫਿਰ ਪੋਲੀਟੀਕਲ ਕੈਂਪੇਨਸ ਆਉਣੇ ਸ਼ੁਰੂ ਹੋ ਗਏ, ਕਿਉਂਕਿ ਮੈਂ ਇੱਕ ਵਾਰੀ ਕੀਤਾ, ਮੈਂ ਸਿੱਖ ਲਿਆ ਕਿੰਨਾ ਵਧੀਆ ਗੱਲ ਆ। ਸੋ ਕੋਈ ਵੀ ਓਪਰਚੁਨਿਟੀ ਆਉਂਦੀ ਸੀ ਮੈਂ ਕਹਿੰਦਾ ਸੀਗਾ ਹਾਂ ਮੈਂ ਪੋਲੀਟੀਕਲ ਕੈਂਪੇਨ ਦੇ ਵਿੱਚ ਮੈਂ ਜਾ ਕੇ ਵਾਲੰਟੀਅਰ ਕਰੂੰਗਾ। 2015 ਦੇ ਵਿੱਚ ਫੈਡਰਲ ਇਲੈਕਸ਼ਨ ਹੋਏ, ਕਈਆਂ ਦੇ ਲੀਡਰਸ਼ਿਪ ਇਲੈਕਸ਼ਨਸ ਹੋਏ, 2018 ਦੇ ਵਿੱਚ ਪ੍ਰੋਵਿੰਸ਼ੀਅਲ ਇਲੈਕਸ਼ਨਸ ਹੋਏ, 2018 ਦੇ ਵਿੱਚ ਮਿਊਨਿਸਪਲ ਇਲੈਕਸ਼ਨਸ। ਜਿੰਨੇ ਵੀ ਕੋਈ ਕਿਤੇ ਵੀ ਇਲੈਕਸ਼ਨ ਦਾ ਚਾਂਸ ਆਇਆ, ਜਾਂ ਸਾਡੇ ਸਰਕਲ ਦੇ ਵਿੱਚੋਂ ਕੋਈ ਖੜ੍ਹਦਾ ਸੀਗਾ, ਜਾਂ ਸਾਡਾ ਕੋਈ ਫਰੈਂਡ ਸੀਗਾ, ਜਾਂ ਸਾਡਾ ਫਰੈਂਡ ਕਿਸੇ ਦੀ ਹੈਲਪ ਕਰਦਾ ਸੀਗਾ, ਉੱਥੇ ਜਾ ਕੇ ਆਪਾਂ ਪੋਲੀਟਿਕਸ ਦੇ ਵਿੱਚ ਜੁੜ ਜਾਂਦੇ ਸੀਗੇ। ਸੋ ਇੱਦਾਂ ਪੋਲੀਟੀਕਲ ਲਾਈਫ ਦੇ ਵਿੱਚ ਹੌਲੀ ਹੌਲੀ ਜਦੋਂ ਤੁਸੀਂ ਆ ਜਾਂਦੇ ਹੈਗੇ ਹੋ, usually people say you have the political bug, ਕਿ ਇੱਕ ਵਾਰੀ ਜਦੋਂ ਤੁਹਾਨੂੰ ਮੱਛਰ ਲੜ ਜਾਂਦਾ, right, that's how politics is। ਇੱਕ ਵਾਰੀ ਉਹ ਤੁਹਾਡੇ ਵਿੱਚ ਵੜ ਜਾਂਦੀ ਹੈ, you can't take it out। ਹਾਂਜੀ। ਅਤੇ ਭਾਜੀ ਜਿਵੇਂ ਹੁਣ ਇੰਡੀਆ 'ਚ ਆ ਹੈ ਨਾ, ਹਾਂਜੀ, ਉਹ ਕਾਉਂਸਲਰ ਵੀ ਹੁੰਦੇ ਨੇ, ਸਿਟੀ ਕਾਉਂਸਲਰ ਵੀ ਹੁੰਦੇ ਨੇ, ਅਤੇ ਜਾਂ ਕੋਈ ਵੀ ਸਰਪੰਚ ਵੀ ਹੁੰਦੇ ਨੇ। ਉਹਨਾਂ ਨੂੰ ਬਹੁਤ ਟਫ ਲੱਗਦਾ, ਉਹ ਜਦੋਂ ਜਾਂਦੇ ਨੇ 3-4 ਬੰਦੇ ਆਪਣੇ ਨਾਲ ਲੈ ਕੇ ਜਾਂਦੇ ਨੇ ਹਰ ਟਾਈਮ, ਕਿਸੇ ਵੀ ਕੰਮ 'ਤੇ ਵੀ ਜਾਣਾ ਹੋਵੇ, ਅਤੇ ਜਾਂ ਉਹਨਾਂ ਦੇ ਨਾਲ ਕੋਈ ਬਾਡੀ ਗਾਰਡਸ ਹੁੰਦੇ ਨੇ, ਚਾਹੇ ਸਿਟੀ ਕਾਉਂਸਲ ਹੀ ਆ ਹੈ ਨਾ। ਬਟ ਮੈਨੂੰ ਲੱਗਦਾ ਜੇ ਕਿ ਤੁਹਾਡੇ ਨਾਲ ਬੰਦੇ ਜਦੋਂ ਜ਼ਿਆਦਾ ਜੁੜ ਜਾਂਦੇ ਨੇ, ਜੇ ਤੁਸੀਂ ਗਰੁੱਪ 'ਚ ਜਾਂਦੇ ਹੋ, ਉਹ ਮੋਰ ਲਾਈਕ ਫਨ ਹੋ ਜਾਂਦਾ ਇੰਸਟੈਡ ਆਫ ਕੰਮ ਦੇ, ਹੈ ਨਾ। ਅਤੇ ਤੁਸੀਂ ਮੈਨੂੰ ਮਿਲਣ ਆਏ, ਤੁਸੀਂ ਇਕੱਲੇ ਆਏ ਸੀਗੇ, ਨਾਲੇ ਤੁਸੀਂ ਆਫਿਸ ਟਾਈਮਸ ਦੇ ਵਿੱਚ ਆਏ ਸੀਗੇ, ਤੁਹਾਡੇ ਲਈ ਇੱਥੇ ਆਫਿਸ ਟਾਈਮ ਵੀ ਹੈਗਾ ਹੈ ਨਾ, ਤਾਂ ਉਹ ਕੰਮ ਆ। ਤਾਂ ਤੁਸੀਂ ਕਿੰਨਾ ਕੁ ਡਿਫਰੈਂਸ ਫੇਸ ਕਰਦੇ ਹੋ? ਮਤਲਬ ਤੁਹਾਨੂੰ ਲੱਗਦਾ ਹੋਊਗਾ ਪਤਾ ਕਿ ਇੰਡੀਅਨ ਪੋਲੀਟਿਕਸ ਕਿਹੋ ਜਿਹੀ ਆ ਛੋਟੇ ਲੈਵਲ ਤੋਂ ਲੈ ਕੇ, ਅਤੇ ਇੱਥੇ ਕੈਨੇਡਾ ਦੀ ਪੋਲੀਟਿਕਸ ਕਿਹੋ ਜਿਹੀ ਆ? ਕੈਨੇਡਾ ਦੀ ਪੋਲੀਟਿਕਸ ਤਾਂ ਡਿਫਰੈਂਟ ਹੈਗੀ ਆ। ਇੱਥੇ ਪੋਲੀਟੀਸ਼ੀਅਨ ਜੇ ਤੁਸੀਂ ਇਮਾਨਦਾਰ ਹੈਗੇ ਹੋ, ਹਰ ਇੱਕ ਨੂੰ ਇੱਕ ਤਾਂ ਚਲੋ ਪੋਲੀਟੀਕਲ ਓਪਰਚੁਨਿਟੀ ਇੱਥੇ ਅਵੇਲੇਬਲ ਹੈਗੀ ਆ, ਤੁਸੀਂ ਇਲੈਕਸ਼ਨ ਦੇ ਵਿੱਚ ਰਨ ਕਰ ਸਕਦੇ ਹੋ। ਹਾਂਜੀ। ਪਰ ਸੈਕੰਡਲੀ ਜਦੋਂ ਤੁਸੀਂ ਗੱਲ ਕੀਤੀ ਸੀ ਉਸ ਦਿਨ ਵੀ, ਜਦੋਂ ਆਪਾਂ ਮਿਲੇ ਸੀਗੇ, ਚਾਹ ਪੀਤੀ ਸੀਗੀ ਆਪਾਂ, ਤੁਸੀਂ ਮੈਨੂੰ ਉਦੋਂ ਸੇਮ ਸਵਾਲ ਪੁੱਛਿਆ ਸੀਗਾ, ਐਂਡ ਆਈ ਸੈਡ ਦ ਸੇਮ ਥਿੰਗ। ਮੈਂ ਕਿਹਾ ਇੱਥੇ ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ ਹੈਗੀ। ਐਜ਼ ਅ ਪੋਲੀਟੀਸ਼ੀਅਨ ਮੈਨੂੰ ਲੋਕਾਂ ਤੋਂ ਡਰ ਨਹੀਂ ਹੋਣਾ ਚਾਹੀਦਾ, ਲੋਕਾਂ ਦੇ ਨਾਲ ਪਿਆਰ ਹੋਣਾ ਚਾਹੀਦਾ। ਕਿ ਜੇ ਤੁਹਾਨੂੰ ਪਬਲਿਕ ਦੇ ਵਿੱਚ ਆ ਕੇ ਕਹਿ ਲਓ, ਜੇ ਮੈਨੂੰ ਕੋਈ ਮਿਲ ਵੀ ਜਾਂਦਾ ਜਿਹੜਾ ਬਹੁਤ ਗੁੱਸੇ ਦੇ ਵਿੱਚ ਹੋਵੇ, ਰਾਈਟ, ਕਿ ਯਾਰ ਸ਼ਹਿਰ ਦੇ ਵਿੱਚ ਆਹ ਹੋ ਗਿਆ, ਤੁਸੀਂ ਆਹ ਨਹੀਂ ਕੀਤਾ, ਆਹ ਹੋ ਗਿਆ, ਰਾਈਟ, ਲਾਈਕ ਖਿਜਿਆ ਹੋਵੇ, ਪੂਰਾ ਗੁੱਸੇ ਦੇ ਵਿੱਚ ਹੋਵੇ, ਸਾਡੀ ਜ਼ਿੰਮੇਵਾਰੀ ਬਣਦੀ ਆਪਾਂ ਉਹਨਾਂ ਦੇ ਨਾਲ ਬੈਠੀਏ, ਉਹਨਾਂ ਦੇ ਨਾਲ ਗੱਲ ਕਰੀਏ, ਉਹਨਾਂ ਦੀ ਗੱਲ ਸੁਣੀਏ, ਉਹਨੂੰ ਕਿਉਂ ਗੁੱਸਾ ਹੈਗਾ, ਕਿਹੜੀ ਗੱਲੋਂ ਖਿਜੇ ਹੋਏ ਆ, ਉਹਨਾਂ ਦੀ ਗੱਲਬਾਤ ਸੁਣ ਕੇ ਸਾਨੂੰ ਸਿੱਖਣ ਨੂੰ ਮਿਲਦਾ ਕਿ ਉਹਦੀ ਲਾਈਫ ਦੇ ਵਿੱਚ ਕੀ ਡਿਫਿਕਲਟੀ ਹੈਗੀ ਆ ਜਿਹੜੀ ਆਪਾਂ ਫਿਕਸ ਕਰ ਸਕਦੇ ਹਾਂ। ਉਹ ਤੁਸੀਂ ਉਹਨਾਂ ਦੀ ਗੱਲ ਸੁਣਦੇ ਹੋ, ਤੁਸੀਂ ਉਹਨਾਂ ਨੂੰ ਹੌਸਲਾ ਦਿੰਦੇ ਹੋ ਕਿ ਨਹੀਂ ਕੋਈ ਗੱਲ ਨਹੀਂ, ਇਹ ਗੱਲ ਨੂੰ ਆਪਾਂ ਦੇਖਾਂਗੇ, ਸਾਡੀ ਜ਼ਿੰਮੇਵਾਰੀ ਜ਼ਰੂਰੀ ਆ, ਉਹ ਫਿਗਰ ਇਟ ਆਊਟ। ਉਹ ਬੰਦਾ ਵੀ ਠੰਡਾ ਹੋ ਜਾਂਦਾ ਆ। ਸਹੀ ਗੱਲ ਹੈ ਜੀ। ਤੁਹਾਡੇ ਨਾਲ ਬੈਠ ਕੇ ਗੱਲਬਾਤ ਕਰ ਲਈ, ਇਹਦੇ ਵਿੱਚ ਕੋਈ ਡਰ ਵਾਲੀ ਗੱਲ ਨਹੀਂ ਰਹਿੰਦੀ। ਸੋ ਇੱਥੇ ਦੀ ਪੋਲੀਟਿਕਸ ਦਾ ਮਾਹੌਲ ਬਹੁਤ ਡਿਫਰੈਂਟ ਹੈਗਾ ਹੈ। ਕੋਈ ਆਪਾਂ ਇਵੈਂਟਸ ਦੇ ਉੱਤੇ ਜਾਂਦੇ ਹਾਂ, ਸ਼ਾਇਦ ਵੱਧ ਤੋਂ ਵੱਧ ਕਦੀ ਵੀ ਮੇਰੇ ਨਾਲ ਸ਼ਾਇਦ ਇੱਕ ਬੰਦਾ ਹੋਵੇ ਅਤੇ ਉਹ ਤਾਂ ਸਾਡੇ ਨਾਲ ਹੁੰਦਾ ਆ ਜੇ ਉਹਨੇ ਫੋਟੋਜ਼ ਲੈਣੀਆਂ ਸੋਸ਼ਲ ਮੀਡੀਆ ਦੇ ਲਈ। ਇਹ ਸਾਰਾ ਹੁਣ ਨੇਚਰ ਹੈਗਾ ਜੋਬ ਦਾ। ਸੋ ਉਹ ਸਾਡੇ ਨਾਲ ਆਉਂਦੇ ਆ, ਜਾਂ ਕਿਤੇ ਉਹਨਾਂ ਨੇ ਪੇਪਰ ਵਰਕ ਹੈਂਡਲ ਕਰਨਾ ਹੋਵੇ, ਜਾਂ ਕਿਸੇ ਦੀ ਕੰਪਲੇਂਟਸ ਉਹਨਾਂ ਨੇ ਨੋਟਸ ਲਿਖਣੀਆਂ ਹੋਣ। ਜੇ ਮੈਂ ਕਮਿਊਨਿਟੀ ਟਾਊਨ ਹਾਲ ਦੇ ਵਿੱਚ ਜਾਵਾਂ ਅਤੇ ਲੋਕ ਮੈਨੂੰ ਸਵਾਲ ਪੁੱਛਦੇ ਆ ਜਾਂ ਕੰਸਰਨਸ ਰੇਜ਼ ਕਰਦੇ ਆ, ਫਿਰ ਮੇਰਾ ਇੱਕ ਸਟਾਫ ਮੈਂਬਰ ਮੇਰੇ ਨਾਲ ਬੈਠ ਕੇ ਉਹ ਸਾਰਾ ਨੋਟਸ ਬਣਾ ਲੈਂਦੇ ਹੈਗੇ ਆ ਕਿ ਇਹਨਾਂ ਦੇ ਕੀ ਇਸ਼ੂਜ਼ ਅੱਜ ਗੱਲ ਕੀਤੇ, ਅਤੇ ਫਿਰ ਆਪਾਂ ਕਾਂ ਕੰਮ ਕਰਾਂਗੇ। ਬਟ ਸਿਕਿਉਰਿਟੀ ਵਾਈਜ਼ ਇੱਦਾਂ ਦੀ ਕੋਈ ਸਾਨੂੰ ਇਸ਼ੂ ਨਹੀਂ ਆਉਂਦੀ ਹੈਗੀ ਕਿ ਆਪਾਂ ਲੋਕਾਂ ਤੋਂ ਡਰੀਏ। ਸਾਨੂੰ ਚਾਅ ਚੜ੍ਹਦਾ ਹੈਗਾ ਕਿ ਆਪਾਂ ਲੋਕਾਂ ਨਾਲ ਜਾ ਕੇ ਮਿਲੀਏ, ਕਿਉਂਕਿ ਤੁਸੀਂ ਕੰਮ ਕਰ ਰਹੇ ਹੋ, ਨਾ ਕਿ ਤੁਸੀਂ ਮਤਲਬ ਕਿ ਬੇਫਾਲਤੂ ਦਾ ਫਨ ਕਰ ਰਹੇ ਹੋ। ਤੁਹਾਡੇ ਨਾਲ 4-5 ਜਾਣੇ ਜਾ ਰਹੇ ਨੇ ਉੱਥੇ, ਤੁਸੀਂ ਬਸ ਆਪਣੀ ਚੜ੍ਹਾਈ ਕਰਨ ਜਾ ਰਹੇ ਹੋ। ਬੇਸਿਕਲੀ ਮੇਰਾ ਆਹ ਕੁਐਸਚਨ ਪੁੱਛਣ ਦਾ ਮਤਲਬ ਇਹ ਸੀਗਾ ਕਿ ਜਿਹੜਾ ਆਪਾਂ ਨੂੰ ਯੂਥ ਸੁਣ ਰਿਹਾ, ਜਿੰਨਾ ਕੁ ਵੀ ਸੁਣ ਰਿਹਾ ਵਾ, ਉਹਨਾਂ ਨੂੰ ਡਿਫਰੈਂਸ ਪਤਾ ਲੱਗੇ ਕਿ ਅੱਗੇ ਆਪਾਂ ਡਿਫਰੈਂਸ ਕਿੱਦਾਂ ਬਿਲਡ ਕਰਨਾ। ਜੇ ਕੋਈ ਕਰੀਅਰ ਵੀ ਬਣਾਉਣਾ ਚਾਹੁੰਦਾ, ਪੋਲੀਟੀਸ਼ੀਅਨ ਬਣਨਾ ਚਾਹੁੰਦਾ ਵਾ, ਤਾਂ ਉਹਨੂੰ ਪਤਾ ਲੱਗੇ ਕਿ ਵੀ ਇੱਦਾਂ ਦੇ ਲੋਕ ਹੁੰਦੇ ਨੇ ਪੋਲੀਟਿਕਸ 'ਚ, ਅਤੇ ਜੇ ਇੱਦਾਂ ਵਧੀਆ ਕੰਮ ਕਰਨਗੇ ਤਾਂ ਉਹਦੇ ਨਾਲ ਆਪਣੀ ਸਿਟੀ ਵੀ ਵਧੀਆ ਹੋਊਗੀ। ਜੇ ਸਿਟੀ ਵਧੀਆ ਹੋਊਗੀ, ਆਪਣਾ ਸਟੇਟ ਵਧੀਆ ਹੋਊਗੀ, ਅਤੇ ਅਲਟੀਮੇਟਲੀ ਆਪਣੀ ਕੰਟਰੀ ਵਧੀਆ ਹੋਊਗੀ। ਤੁਸੀਂ ਆਪਾਂ ਸਿਕਿਉਰਿਟੀ ਦੀ ਵੀ ਗੱਲ ਕਰਦੇ ਹੈਗੇ, ਜਦੋਂ ਤੁਸੀਂ ਗੱਲ ਕੀਤੀ ਹੋਈ, ਮੈਂ ਆਪਣੇ ਮਨ ਦੇ ਵਿੱਚ ਸੋਚਿਆ ਕੈਨੇਡਾ ਦੇ ਵਿੱਚ ਬਹੁਤ ਘੱਟ ਲੋਕਾਂ ਨੂੰ ਜਿਹੜੀ ਅਫੀਸ਼ੀਅਲ ਸਿਕਿਉਰਿਟੀ ਮਿਲਦੀ ਹੈਗੀ ਆ। ਪ੍ਰਾਈਮ ਮਿਨਿਸਟਰ ਨੂੰ ਮਿਲਦੀ ਹੈ, ਐਂਡ ਐਜ਼ ਹੀ ਔਰ ਸ਼ੀ ਸ਼ੁਡ। ਪ੍ਰੀਮੀਅਰ ਨੂੰ ਮਿਲਦੀ ਹੈ, ਜਿਹੜੇ ਚੀਫ ਮਿਨਿਸਟਰ ਆ ਸਾਡੇ ਸਟੇਟ ਦੇ, ਉਹਨਾਂ ਨੂੰ ਸਿਕਿਉਰਿਟੀ ਮਿਲਦੀ ਆ। ਤੁਹਾਡਾ ਕੋਈ ਕੈਬਨਿਟ ਮੰਤਰੀ ਹੋਵੇ, ਕੁਛ ਵੀ, ਉਹਨਾਂ ਨੂੰ ਨਹੀਂ ਸਿਕਿਉਰਿਟੀ ਹੈਗੀ। ਲੋੜ ਹੈ ਵੈਸੇ ਉੱਦਾਂ ਕਿ ਨਹੀਂ?
ਕਿਉਂਕਿ ਓਬਵੀਅਸਲੀ ਇਹਨਾਂ ਇੱਥੇ ਸਾਰਿਆਂ ਨੂੰ ਨਾ ਰਾਈਟ ਟੂ ਸਪੀਚ ਹੈਗਾ। ਬਿਲਕੁਲ। ਮੈਂ ਜੇ ਕਹਾਂ ਇੰਡੀਆ 'ਚ ਜਾਂ ਮਤਲਬ ਪੰਜਾਬ 'ਚ ਮੈਨੂੰ ਬਹੁਤ ਫੀਲ ਹੁੰਦਾ ਕਿ ਉੱਥੇ ਰਾਈਟ ਟੂ ਸਪੀਚ ਨਹੀਂ ਰਿਹਾ। ਕਿਉਂ ਨਹੀਂ ਰਿਹਾ, ਕਿਉਂ ਮੈਂ ਫੀਲ ਕਰਦਾ, ਕੋਈ ਬੰਦਾ ਕੋਈ ਆਪਣਾ ਇਸ਼ੂ ਕ੍ਰੀਏਟ ਕਰ ਰਿਹਾ ਜਾਂ ਉੱਥੇ ਧਰਨੇ ਲੱਗਦੇ ਨੇ, ਉਹਨਾਂ ਨੂੰ ਸੁਣਨ ਦੀ ਜਗ੍ਹਾ ਉਹਨਾਂ 'ਤੇ ਦਬਾਇਆ ਜਾਂਦਾ ਵਾ। ਉਹਨਾਂ ਨੂੰ ਕਹਿੰਦੇ ਨੇ ਤੁਸੀਂ ਗਲਤ ਹੋ, ਉਹਨਾਂ ਨੂੰ ਸੁਣ ਕੇ ਉਹਨਾਂ ਦਾ ਹੱਲ ਨਹੀਂ ਕੱਢਿਆ ਜਾਂਦਾ। ਬਟ ਅਦਰ ਸਾਈਡ ਵੀ ਹੈਗੀ ਆ ਵੀ ਕਈ ਵਾਰੀ ਕੁਛ ਚੰਗਾ ਵੀ ਕਰ ਰਹੇ ਹੁੰਦੇ ਨੇ ਪੋਲੀਟੀਸ਼ੀਅਨ, ਤਾਂ ਉਹਨਾਂ ਨੂੰ ਵੀ ਦਬਾਉਣ ਵਾਲੇ ਲੋਕ ਵੀ ਹੈਗੇ ਨੇ। ਮੈਂ ਉਹਨਾਂ ਨੂੰ ਕਹਿੰਦਾ ਵੀ ਉਹਨਾਂ ਨੂੰ ਵੀ ਸਮਝਣਾ ਚਾਹੀਦਾ ਕਿ ਜੇ ਕੁਛ ਚੰਗਾ ਹੋ ਰਿਹਾ ਵਾ ਤਾਂ ਸਬਰ ਰੱਖੋ ਇੱਕ ਤਾਂ, ਹੈ ਨਾ, ਮੌਕਾ ਦੇਣਾ ਚਾਹੀਦਾ, ਟਾਈਮ ਦੇਣਾ ਚਾਹੀਦਾ। ਕਿਉਂਕਿ ਟਾਈਮ ਦੇ ਨਾਲ ਨਾਲ ਨਾ ਜੋ ਉਹ ਕਰ ਰਿਹਾ ਉਹਨੂੰ ਅਸੈਪਟ ਵੀ ਕਰਨਾ ਚਾਹੀਦਾ। ਆਪਣੇ ਲੋਕ ਅਸੈਪਟ ਵੀ ਨਹੀਂ ਕਰਦੇ ਕਈ ਗੱਲਾਂ ਨੂੰ, ਤਾਂ ਮੈਨੂੰ ਇਹ ਫੀਲ ਹੁੰਦਾ ਵਾ। ਬਿਲਕੁਲ ਸਾਡੀ ਜ਼ਿੰਮੇਵਾਰੀ ਬਣਦੀ। ਦੇਖੋ ਜਦੋਂ ਇੱਥੇ ਡੈਮੋਕ੍ਰੈਟਿਕ ਜਿਹੜੀ ਰਾਈਟ ਹੈਗੀ ਆ ਕਿ ਲੋਕ ਬੋਲ ਸਕਦੇ ਆ, ਪੋਲੀਟੀਸ਼ੀਅਨ ਦੀ ਜ਼ਿੰਮੇਵਾਰੀ ਰਿਸਪੋਂਸੀਬਿਲਿਟੀ ਬਣਦੀ ਹੈ ਕਿ ਆਪਾਂ ਉਹਨਾਂ ਦੀ ਗੱਲ ਸੁਣੀਏ। ਹਾਂਜੀ, ਚਾਹੇ ਉਹ ਸਾਡੇ ਗੱਲ ਫੇਵਰ ਦੇ ਵਿੱਚ ਹੋਵੇ, ਚਾਹੇ ਸਾਡੇ ਅਗੇਂਸਟ ਹੋਵੇ, ਬਟ ਜੇ ਆਪਾਂ ਉਹਨਾਂ ਦੀ ਗੱਲ ਸੁਣਾਂਗੇ ਆਪਾਂ ਕੁਛ ਨਵਾਂ ਸਿੱਖਾਂਗੇ। ਹਾਂਜੀ, ਜੇ ਆਪਾਂ ਵਧੀਆ ਕੰਮ ਕਰ ਰਹੇ ਹੈਗੇ ਹਾਂ, ਚਲੋ ਫਿਰ ਬੜਾਵਾ ਮਿਲਦਾ ਜਾਂ ਕੌਨਫੀਡੈਂਸ ਮਿਲਦਾ, ਹਾਂ ਵੀ ਇੱਦਾਂ ਦੇ ਕੰਮ ਆਪਾਂ ਹੋਰ ਕਰਾਂਗੇ। ਜੇ ਕੋਈ ਆਪਾਂ ਚੀਜ਼ ਗਲਤੀ ਕੀਤੀ ਹੈਗੀ ਆ ਅਤੇ ਸਾਨੂੰ ਕੋਈ ਆ ਕੇ ਉਹ ਦੱਸਦਾ ਕਿ ਇਹ ਗੱਲ ਤੁਹਾਡੀ ਗਲਤ ਆ, ਫਿਰ ਆਪਾਂ ਵੀ ਸੋਚਾਂਗੇ ਇਹ ਗਲਤ ਕਿਉਂ ਆ, ਜਾਂ ਇਹ ਬੰਦੇ ਲਈ ਇਹ ਕੰਮ ਕਿਉਂ ਨਹੀਂ ਕਰ ਰਹੀ ਹੈਗੀ। ਮੇ ਬੀ ਸਾਡੀ ਇੰਟੈਂਸ਼ਨ ਰਾਈਟ ਸੀਗੀ, ਬਟ ਇਹ ਪਾਲਿਸੀ ਦਾ ਕਰਕੇ ਕਿਸੇ ਦਾ ਨੁਕਸਾਨ ਹੋ ਰਿਹਾ, ਸਾਡੀ ਉਹ ਸੁਣਨ ਜ਼ਿੰਮੇਵਾਰੀ ਬਣਦੀ ਹੈ ਅਤੇ ਆਪਾਂ ਉਹ ਚੀਜ਼ਾਂ ਨੂੰ ਫਿਰ ਫਿਕਸ ਕਰ ਸਕਦੇ। ਜੇ ਤੁਸੀਂ ਇੱਦਾਂ ਦੀ ਅੰਡਰਸਟੈਂਡਿੰਗ ਨਾਲ ਚੱਲਦੇ ਹੈਗੇ ਹੋ, ਹੋਪਫੁਲੀ ਨੈਵਰ ਇਨ ਕੈਨੇਡਾ ਸਾਨੂੰ ਕਦੀ ਲੋੜ ਪਵੇ ਕਿ ਕੋਈ ਸਿਕਿਉਰਿਟੀ ਵਾਲਾ ਸਾਡੇ ਨਾਲ ਹੋਵੇ ਜਾਂ ਕਿਸੇ ਨੂੰ ਆਪਾਂ ਚੁੱਪ ਕਰਾਈਏ, ਐਨੀਥਿੰਗ ਲਾਈਕ ਦੈਟ। ਆਈ ਹੋਪ ਕਿ ਇਹ ਵੀ ਆਪਣੇ ਲੋਕ ਵੀ ਉੱਥੇ ਸਿੱਖਣ ਅਤੇ ਇਨ ਫਿਊਚਰ ਜਿਹੜਾ ਕਿ ਮੇਰਾ ਮਕਸਦ ਆ, ਹੈ ਨਾ, ਵੀ ਸਾਰਿਆਂ ਤੱਕ ਇਹ ਜਿਹੜੀਆਂ ਨਵੀਆਂ ਗੱਲਾਂ ਜਾਣ। ਤਾਂ ਆਈ ਹੋਪ ਇੰਡੀਆ 'ਚ ਵੀ ਜਾ ਕੇ ਜਾਂ ਪੰਜਾਬ 'ਚ ਵੀ ਜਾ ਕੇ ਆਪਣੀ ਸਟੇਟ ਵਧੀਆ ਹੋਵੇ, ਗੱਲਾਂ ਨੂੰ ਅਸੈਪਟ ਕਰੇ। ਅਤੇ ਭਾਜੀ ਬਹੁਤ ਵਾਰੀ ਆਪਾਂ ਨੂੰ ਨਾ ਅਗੇਂਸਟ ਉਹ ਮਿਲ ਜਾਂਦੇ ਨੇ, ਆਪਣੇ ਵਿਜ਼ਨ ਦੇ ਅਗੇਂਸਟ, ਹੈ ਨਾ, ਲੋਕ ਮਿਲ ਜਾਂਦੇ ਨੇ, ਅਤੇ ਬਟ ਅਲਟੀਮੇਟਲੀ ਆਪਣਾ ਉਹਦਾ ਰਿਜ਼ਲਟ ਪੋਜ਼ੀਟਿਵ ਆਉਂਦਾ। ਕਦੇ ਤੁਹਾਡੇ ਨਾਲ ਹੋਇਆ ਇੱਦਾਂ ਕਿ ਤੁਹਾਨੂੰ ਕੁਛ ਅਗੇਂਸਟ ਮਿਲੇ ਨੇ ਬੰਦੇ ਕਿ ਤੁਹਾਡੇ ਵਿਜ਼ਨ ਦੇ ਖਿਲਾਫ ਬੋਲ ਰਹੇ ਨੇ ਕਿ ਨਹੀਂ ਇਹ ਚੀਜ਼ ਸਹੀ ਨਹੀਂ ਹੈਗੀ, ਬਟ ਅਲਟੀਮੇਟਲੀ ਉਹਦਾ ਰਿਜ਼ਲਟ ਪੋਜ਼ੀਟਿਵ ਆਇਆ ਹੋਵੇ? ਬਿਲਕੁਲ ਜੀ, ਆਈਵ ਹੈਡ ਦੈਟ ਐਕਸਪੀਰੀਅੰਸ ਟੂ। ਇੱਕ ਦੋ ਚੀਜ਼ਾਂ ਇਹ ਟਰਮ ਦੇ ਵਿੱਚ ਸੋ ਫਾਰ 1 ਸਾਲ ਹੋਇਆ ਆ, ਬਟ ਕਈ ਫੈਸਲੇ ਇੱਦਾਂ ਦੇ ਸੀ ਜੇ ਲੈਣ ਨੂੰ ਫੈਸਲੇ ਬਹੁਤ ਔਖੇ ਹੁੰਦੇ ਆ, ਬਟ ਤੁਹਾਨੂੰ ਪਤਾ ਹੈ ਤੁਸੀਂ ਸਹੀ ਕੰਮ ਕਰ ਰਹੇ ਹੈਗੇ ਹੋ। ਐਟ ਦ ਐਂਡ ਆਫ ਦ ਡੇ ਇਨ ਯੋਰ ਹਾਰਟ ਯੂ ਨੋ ਕਿ ਇਹ ਲੋਕਾਂ ਦੇ ਭਲੇ ਦੇ ਲਈ ਫੈਸਲਾ ਹੈਗਾ ਆ। ਸੋ ਜਦੋਂ ਤੁਸੀਂ ਇੰਪਲੀਮੈਂਟ ਕਰਨਾ ਸ਼ੁਰੂ ਕਰਦੇ ਹੈਗੇ ਹੋ, ਫਿਰ ਲੋਕਾਂ ਦੇ ਸਮਝ ਦੇ ਵਿੱਚ ਆਉਂਦੀ ਹੈ ਕਿ ਹਾਂਜੀ ਬਿਲਕੁਲ ਇਹ ਵਧੀਆ ਚੀਜ਼ ਸੀਗੀ ਸਾਡੇ ਲਈ। ਇਲੈਬੋਰੇਟ ਕਰੋਗੇ ਇਹਨੂੰ ਗੱਲ ਨੂੰ, ਜਾਂ ਕੋਈ ਐਗਜ਼ਾਮਪਲ ਦੇ ਸਕਦੇ ਹੋ ਇਸ ਗੱਲ ਦਾ? ਐਗਜ਼ਾਮਪਲ, ਵੈਰੀ ਸਿੰਪਲ ਈਜ਼ੀ ਐਗਜ਼ਾਮਪਲ। ਹਾਂਜੀ, ਸਮਟਾਈਮਸ ਇਟਸ ਕੰਟਰੋਵਰਸ਼ੀਅਲ, ਬਟ ਜਦੋਂ ਸਾਡੀ ਟਰਮ ਸਟਾਰਟ ਹੋਈ, ਆਪਾਂ ਵਨ ਆਫ ਦ ਫਰਸਟ ਮੋਸ਼ਨਸ ਜਿਹੜੇ ਆਪਾਂ ਪਾਸ ਕੀਤੇ ਸੀਗੇ, ਮੇਰੇ ਕਾਉਂਸਲਰ ਨੇ ਮੋਸ਼ਨ ਲਿਆਂਦਾ ਸੀਗਾ, ਮੈਂ ਉਹਨੂੰ ਸੈਕਿੰਡ ਕੀਤਾ ਸੀਗਾ, ਬਟ ਸਾਰਿਆਂ ਨੇ ਪਾਸ ਕੀਤਾ ਸੀਗਾ ਕਿ ਸਿਟੀ ਆਫ ਬਰੈਂਪਟਨ ਦੇ ਵਿੱਚ ਆਪਾਂ ਫਾਇਰਵਰਕਸ ਬੈਨ ਕਰ ਦੇਣੇ ਹੈਗੇ ਆ। ਹਾਂਜੀ, ਨਾ ਤੁਸੀਂ ਚਲਾ ਸਕਦੇ ਹੋ, ਨਾ ਤੁਸੀਂ ਵੇਚ ਸਕਦੇ, ਨਾ ਖਰੀਦ ਸਕਦੇ ਹੈਗੇ ਹੋ, ਨੋ ਕਾਈਂਡ ਆਫ ਫਾਇਰਵਰਕਸ। ਸੋ ਆਪਾਂ ਬੈਨ ਕੀਤੇ। ਆਈ ਵੁੱਡ ਸੇ 95% ਲੋਕੀ ਬਹੁਤ ਖੁਸ਼ ਸੀਗੇ। ਬਾਹਰ ਮੈਂ ਜਾਂਦਾ ਸੀਗਾ, ਲੋਕੀ ਸਾਰਿਆਂ ਨੇ ਕਹਿੰਦੇ ਸੀ ਤੁਸੀਂ ਬਹੁਤ ਵਧੀਆ ਕੰਮ ਕੀਤਾ, ਰੀਅਲੀ ਗੁੱਡ ਜੌਬ। 5% ਲੋਕੀ ਬਹੁਤ ਵੋਕਲ ਸੀਗੇ ਕਿ ਇਹ ਬਹੁਤ ਬੈਡ ਡਿਸੀਜ਼ਨ ਹੈਗਾ ਜਾਂ ਇਹ ਰੇਸਿਸਟ ਡਿਸੀਜ਼ਨ ਹੈਗਾ ਜਾਂ ਦਿਸ ਐਂਡ ਦੈਟ। ਪਰ ਆਪਾਂ ਟਰਾਈ ਕੀਤਾ ਐਕਸਪਲੇਨ ਕਰਨ ਨੂੰ ਕਿ ਇਟਸ ਨਾਟ ਜਸਟ ਫॉर ਦੀਵਾਲੀ ਤੇ ਕੈਨੇਡਾ ਡੇ, ਨਵੇਂ ਸਾਲ, ਕੋਈ ਫੈਸਟੀਵਲ ਹੈਗਾ ਆ, ਤੁਸੀਂ ਫਾਇਰਵਰਕਸ ਨਹੀਂ ਕਰ ਸਕਦੇ ਹੈਗੇ। ਅਤੇ ਸਾਡੇ ਰੀਜ਼ਨ ਸੀਗੇ ਇਨਵਾਇਰਮੈਂਟ ਪੱਖੋਂ ਦੇਖੀਏ, ਸੀਨੀਅਰ ਸਾਨੂੰ ਆ ਕੇ ਐਡਵੋਕੇਟ ਕੀਤਾ ਸੀਗਾ। ਜਿਹੜੇ ਸੀਨੀਅਰਸ ਹੈਗੇ ਆ ਉਹਨਾਂ ਨੂੰ ਉਹਦੇ ਨਾਲ ਕਿੰਨੀ ਪ੍ਰੋਬਲਮ ਆਉਂਦੀ ਆ। ਕਈ ਪੇਰੈਂਟਸ ਜਿਨ੍ਹਾਂ ਦੇ ਬੱਚੇ ਮੈਂਟਲੀ ਉਹਨਾਂ ਨੂੰ ਬਹੁਤ ਚੈਲੰਜਸ ਹੈਗੇ ਆ, ਉਹਨਾਂ ਦੇ ਲਈ ਬਹੁਤ ਡਿਫਿਕਲਟ ਹੈਗਾ ਆਪਣੇ ਬੱਚਿਆਂ ਨੂੰ ਸਾਂਭਣਾ ਜਦੋਂ ਫਾਇਰਵਰਕਸ ਹੁੰਦੇ ਹੈਗੇ ਆ। ਸੋ ਇਟ ਇਜ਼ ਵੈਰੀ ਡਿਫਿਕਲਟ ਫॉर them। ਜਿਨ੍ਹਾਂ ਦੇ ਕੋਲ ਪੈਟਸ ਹੈਗੇ ਆ, ਦੇਅਰ ਪੈਟਸ ਗੋਇੰਗ ਥਰੂ ਟਰਾਮਾ, ਦੇਅਰ ਪੈਟਸ ਡੋਂਟ ਰਿਕਵਰ ਫਰਮ ਦੈਟ। ਬਹੁਤ ਜ਼ਿਆਦਾ ਡਿਫਿਕਲਟ ਹੈਗਾ ਆ। ਕਿੰਨੇ ਲੋਕਾਂ ਤੋਂ ਸੁਣ ਕੇ ਆਪਾਂ ਉਹ ਫੈਸਲਾ ਲਿਆ ਸੀਗਾ। ਜਿੱਦਾਂ ਮੈਂ ਦੱਸਿਆ 95% ਲੋਕੀ ਵਧੀਆ ਸੀ, ਲੇਕਿਨ ਜਿਹੜੇ 5% ਲੋਕੀ ਜਿਹੜੀ ਵਿਰੋਧਤਾ ਸੀਗੀ ਬਹੁਤ ਲਾਊਡ ਸੀਗੇ, ਰਾਈਟ। ਸਾਡੀ ਕਾਫੀ ਵਿਰੋਧਤਾ ਹੋਈ ਅਤੇ ਲੋਕੀ ਕਹਿੰਦੇ ਨਹੀਂ ਇਹ ਸਕਸੈਸਫੁਲ ਨਹੀਂ ਹੋਣਾ। ਇਸ ਸਾਲ ਜੇ ਤੁਸੀਂ ਦੇਖੋਗੇ 2023 ਕੰਪੇਅਰ ਟੂ 2022 ਇਜ਼ ਵੈਰੀ ਗੁੱਡ। ਇਹ ਬੇਸਿਕਲੀ 2022 ਤੋਂ ਬਾਅਦ ਹੀ ਆਇਆ ਸੀ ਭਾਜੀ, ਕਿਉਂਕਿ ਇਟ ਵਾਜ਼ ਟੂ ਮੱਚ। ਇਟ ਵਾਜ਼ ਟੂ ਮੱਚ, ਮਤਲਬ ਤੁਸੀਂ ਵੀ ਇੱਥੇ ਇੰਨੇ ਸਾਲ ਰਹੇ ਹੋਵੋਗੇ, ਉਹ ਨਹੀਂ ਸੀਗਾ, ਸਪੈਸ਼ਲੀ ਜਦੋਂ ਆਪਣੇ ਤਿਉਹਾਰ 'ਤੇ ਹੋਇਆ ਹੋਵੇ, ਹੈ ਨਾ। ਅਤੇ ਆਪਾਂ ਅੱਗੇ ਪਿੱਛੇ ਕਦੇ ਨਹੀਂ ਦੇਖਿਆ ਹੈਗਾ। ਤੁਸੀਂ ਗੱਲ ਕੀਤੀ ਭਾਜੀ ਟਰੋਮਾਜ਼ ਦੀ, ਹੈ ਨਾ, ਅਤੇ ਪੈਟਸ ਨੂੰ ਵੀ ਟਰੋਮਾਜ਼ ਹੁੰਦੇ ਨੇ, ਬੰਦਿਆਂ ਨੂੰ ਵੀ ਟਰੋਮਾਜ਼ ਹੁੰਦੇ ਨੇ, ਹੈ ਨਾ। ਇਹ ਗੱਲ ਆਪਣੇ ਜਿਹੜੇ ਪੰਜਾਬੀ ਲੋਕ ਨੇ ਜਾਂ ਆਪਣੇ ਜਿਹੜੇ ਵੀ ਆਪਣੀ ਕਮਿਊਨਿਟੀ ਦੇ ਨੇ ਬਹੁਤ ਘੱਟ ਫੀਲ ਕਰਦੇ ਨੇ ਕਿ ਵੀ ਸਾਨੂੰ ਟਰੋਮਾਜ਼ ਹੁੰਦੇ ਨੇ, ਸਟਰੈਸ ਹੁੰਦੀ ਆ, ਡਿਪਰੈਸ਼ਨ ਹੁੰਦਾ ਵਾ, ਜਾਂ ਆਪਣੇ ਪੇਰੈਂਟਸ ਵੀ ਬਹੁਤ ਚੀਜ਼ਾਂ ਫੀਲ ਕਰਦੇ ਹੁੰਦੇ ਨੇ ਪਰ ਉਹ ਇਗਨੋਰ ਮਾਰਦੇ ਨੇ, ਨਹੀਂ ਇਹ ਚੀਜ਼ ਗਲਤ ਆ।
ਮਤਲਬ ਉਹਦੇ ਬਾਰੇ ਤੁਹਾਡਾ ਕੋਈ ਵਿਊ ਵੀ ਇਹ ਹੁੰਦੇ ਨੇ ਐਕਚੁਅਲ 'ਚ ਜਾਂ ਵੋਕਲ ਰਹਿਣਾ ਚਾਹੀਦਾ ਇਹਨਾਂ ਚੀਜ਼ਾਂ ਬਾਰੇ? 100% ਦੇਖੋ, ਜਿੱਦਾਂ ਤੁਹਾਡੀ ਫਿਜ਼ੀਕਲ ਸਿਹਤ ਹੈਗੀ ਆ, ਜੇ ਤੁਸੀਂ ਕੁਛ ਚੀਜ਼ ਵੱਧ ਖਾਂਦੇ ਹੈਗੇ ਹੋ, ਤੁਹਾਨੂੰ ਮੋਟਾਪਾ ਹੁੰਦਾ ਆ, ਉਹਦੇ ਨਾਲ ਤੁਹਾਨੂੰ ਫਿਜ਼ੀਕਲ ਪ੍ਰੋਬਲਮਸ ਆਉਣੀਆਂ ਸ਼ੁਰੂ ਹੋ ਜਾਂਦੀਆਂ ਆ, ਨਾਟ ਜਸਟ ਯੂਰ ਅਪੀਅਰੈਂਸ ਬਟ ਤੁਹਾਡੇ ਜੁਆਇੰਟਸ ਹਰਟ ਕਰਨ ਲੱਗ ਜਾਣੇ, ਤੁਸੀਂ ਅਨਹੈਲਥੀ ਹੋ ਜਾਣਾ, ਉਹ ਸਾਰੀਆਂ ਚੀਜ਼ਾਂ ਹੋ ਜਾਂਦੀਆਂ ਉਹ ਸਾਨੂੰ ਦਿਖਦੀਆਂ। ਜਾਂ ਤੁਸੀਂ ਕਿਤੇ ਤੁਹਾਡਾ ਐਕਸੀਡੈਂਟ ਹੋ ਗਿਆ, ਤੁਹਾਡੇ ਸੱਟ ਲੱਗ ਗਈ, ਤੁਸੀਂ ਹਸਪੀਟਲ ਜਾਂਦੇ ਹੈਗੇ ਹੋ, ਤੁਸੀਂ ਪੱਟੀ ਕਰਾਉਂਦੇ ਹੋ, ਕੈਸਟ ਪਵਾਉਂਦੇ, ਫ੍ਰੈਕਚਰ ਜੇ ਹੋਇਆ ਹੋਵੇ, ਹਰ ਇੱਕ ਚੀਜ਼ ਤੁਸੀਂ ਦੇਖਦੇ ਹੈਗੇ ਹੋ, ਕਿਉਂਕਿ ਤੁਸੀਂ ਚਾਹੁੰਦੇ ਹੋ ਜੇ ਤੁਹਾਡੀ ਜਿੱਥੇ ਵੀ ਸੱਟ ਲੱਗੀ ਉਹ ਰਿਕਵਰ ਹੋ ਜਾਵੇ ਐਂਡ ਯੂ ਕੈਨ ਸਟਾਰਟ ਫੰਕਸ਼ਨਿੰਗ ਅਗੇਨ, ਰਾਈਟ? ਮੈਂਟਲ ਟਰਾਮਾ ਇਜ਼ ਦ ਸੇਮ ਥਿੰਗ। ਜੇ ਤੁਸੀਂ ਦੇਖਿਆ ਜਾਵੇ, ਜੇ ਤੁਸੀਂ ਆਪਣੀ ਮੈਂਟਲ ਹੈਲਥ ਦਾ ਧਿਆਨ ਨਹੀਂ ਰੱਖਣਾ ਹੈਗਾ, ਜੇ ਤੁਸੀਂ ਨੈਗੇਟਿਵਿਟੀ ਦੇ ਨਾਲ ਭਰੀ ਜਾਣਾ ਹੈਗਾ ਆ, ਅਤੇ ਉਹ ਤੁਹਾਡਾ ਮਾਈਂਡ ਉਹ ਸਾਈਡ ਨੂੰ ਜਾਈ ਜਾਣਾ। ਜੇ ਤੁਹਾਨੂੰ ਜਾਂ ਮੈਂਟਲ ਤੌਰ ਦੇ ਉੱਤੇ ਕੋਈ ਸੱਟ ਵੱਜਦੀ ਹੈਗੀ ਆ ਲਾਈਫ ਦੇ ਵਿੱਚ ਅਪਸ ਐਂਡ ਡਾਊਨਸ ਹੁੰਦੇ ਆ, ਕਦੀ ਤੁਹਾਨੂੰ ਸੱਟ ਵੱਜਦੀ ਹੈਗੀ ਆ, ਐਂਡ ਦੈਟ ਕੈਨ ਜਨਰੇਟ ਦੈਟ ਟਰਾਮਾ ਟੂ। ਜੇ ਲੇਕਿਨ ਤੁਸੀਂ ਉਹਨੂੰ ਫਿਕਸ ਨਹੀਂ ਕਰਦੇ ਹੈਗੇ, ਤੁਸੀਂ ਉੱਠ ਕੇ ਇੱਦਾਂ ਕੱਪੜੇ ਝਾੜ ਕੇ ਤੁਰ ਪੈਂਦੇ ਹੈਗੇ ਹੋ ਕਿ ਨਹੀਂ ਕੋਈ ਗੱਲ ਨਹੀਂ ਠੀਕ ਸੀਗਾ, ਦੈਟਸ ਨਾਟ ਅ ਵੇ ਟੂ ਫਿਕਸ ਇਟ, ਰਾਈਟ? ਉਹ ਤੁਹਾਡੇ ਮਾਈਂਡ ਦੇ ਵਿੱਚ ਰਹਿੰਦਾ ਐਂਡ ਸਮ ਟਾਈਮ ਡਾਊਨ ਦ ਰੋਡ ਤੁਹਾਨੂੰ ਉਹ ਚੀਜ਼ਾਂ ਨੇ ਇਫੈਕਟ ਕਰਨਾ। ਤੁਹਾਡੀ ਮੈਂਟਲ ਕੀ ਚੀਜ਼ ਹੁੰਦੀ ਹੈ ਭਾਜੀ, ਲਾਈਕ ਤੁਹਾਡਾ ਬ੍ਰੇਨ ਹੈ, ਰਾਈਟ? ਲਾਈਕ ਜੇ ਉਹਦੇ ਵਿੱਚ ਕੋਈ ਇੱਦਾਂ ਦੀਆਂ ਚੀਜ਼ਾਂ ਹੈਗੀਆਂ ਆ, ਦੈਟਸ ਕੈਨ ਕਮ ਆਊਟ ਆਫ ਯੂਰ ਐਕਸ਼ਨਸ, ਰਾਈਟ? ਉਹ ਤੁਹਾਡੀ ਪਰਸਨੈਲਿਟੀ ਹੌਲੀ ਹੌਲੀ ਚੇਂਜ ਹੋਣ ਲੱਗ ਜਾਣੀ, ਤੁਹਾਡੀ ਦੁਨੀਆ ਬਾਰੇ ਸੋਚ ਚੇਂਜ ਹੋ ਜਾਣੀ, ਇੱਕ ਗੋ ਰੀਅਲੀ ਨੈਗੇਟਿਵ ਰੀਅਲੀ ਫਾਸਟ ਟੂ, ਰਾਈਟ? ਤੁਸੀਂ ਗਲਤ ਡਿਸੀਜ਼ਨ ਲੈਣੇ ਸ਼ੁਰੂ ਕਰ ਦਿੰਦੇ ਹੈਗੇ ਹੋ। all those things happen ਕਿਉਂਕਿ ਤੁਸੀਂ ਆਪਣੀ ਮੈਂਟਲ ਹੈਲਥ ਦਾ ਧਿਆਨ ਨਹੀਂ ਰੱਖਦੇ ਹੈਗੇ। ਰਾਈਟ ਨਾ ਸਾਡੀ ਕਮਿਊਨਿਟੀ ਦੇ ਵਿੱਚ ਇਹ ਬਹੁਤ ਵੱਡੀ ਪ੍ਰੋਬਲਮ ਹੈਗੀ ਆ। ਜੇ ਆਪਾਂ ਸਾਡੀ ਸਿੱਖੀ ਵੱਲ ਦੇਖੀਏ, ਗੁਰਬਾਣੀ ਵੱਲ ਦੇਖੀਏ, ਇਟ ਟੀਚਿਸ ਅਸ ਸੋ ਮਚ ਅਬਾਊਟ ਮੈਂਟਲ ਹੈਲਥ, ਇਟ ਟਾਕਸ ਅਬਾਊਟ ਮੈਂਟਲ ਹੈਲਥ। ਮੇਰਾ ਇੱਕ ਫਰੈਂਡ ਹੈਗਾ ਆ, ਉਹਨੇ ਮੈਨੂੰ ਨਵੀਂ ਚੀਜ਼ ਥੋੜ੍ਹੇ ਦਿਨ ਪਹਿਲਾਂ ਸਿਖਾਈ। ਜਦੋਂ ਆਪਾਂ ਸਾਡੇ ਇਤਿਹਾਸ ਬਾਰੇ ਪੜ੍ਹਦੇ ਹੈਗੇ ਆ, ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ, ਰਾਈਟ? ਕਿੰਨਾ ਵਧੀਆ ਉਹਨਾਂ ਦਾ ਇਤਿਹਾਸ ਹੈਗਾ, ਕਿੱਡੇ ਵੱਡੇ ਯੋਧੇ ਆ ਸਾਡੇ ਸਿੱਖ ਕੌਮ ਦੇ। ਬਟ ਯੂ ਵੁੱਡ ਹੈਵ ਨੈਵਰ ਥਾਟ, ਐਂਡ ਸ਼ਾਇਦ ਤੁਹਾਨੂੰ ਵੀ ਨਾ ਪਤਾ ਹੋਵੇ ਜਾਂ ਤੁਹਾਡੇ ਵਿਊਅਰਸ ਨੂੰ ਨਾ ਪਤਾ ਹੋਵੇ, ਭਾਈ ਸੁੱਖਾ ਸਿੰਘ ਐਟ ਅ ਯੰਗ ਏਜ tried to commit suicide. ਉਹਨਾਂ ਦੀ ਮੈਂਟਲ ਹੈਲਥ ਇੱਕ ਉਹ ਪੁਆਇੰਟ ਦੇ ਉੱਤੇ ਸੀਗੀ, that he contemplated suicide. ਉਹਨਾਂ ਨੇ ਉਸ ਤੋਂ ਬਾਅਦ ਐਕਸ਼ਨਸ ਲਏ, he recovered from that. ਅਤੇ ਦੇਖੋ ਸਾਡੀ ਸਿੱਖ ਹਿਸਟਰੀ ਦੇ ਵਿੱਚ ਕਿੰਨੇ ਵੱਡੇ ਇੱਕ ਯੋਧੇ ਦਰਜ ਹੈਗੇ ਆ that we talk about in terms of bravery. But bravery is not just your physical bravery, it's also your mental bravery. To admit that ਤੁਹਾਡੀ mental health ਨੂੰ challenges ਹੈਗੇ ਆ, ਤੁਹਾਨੂੰ ਕੋਈ ਚੀਜ਼ਾਂ ਦੀ ਪ੍ਰੋਬਲਮ ਹੈਗੀ ਆ, and then to overcome that is what bravery is, right? So ਕਈ ਵਾਰੀ ਆਪਾਂ ਇਹ ਹੱਲ ਕਰ ਦਿੰਦੇ ਹੈਗੇ ਆ ਕਿ ਠੀਕ ਹੈ ਜੀ, ਜੇ if you don't feel good, ਤੁਹਾਡੀ ਮੈਂਟਲ ਹੈਲਥ ਬੈਡ ਹੈਗੀ ਆ, ਤੁਸੀਂ ਬਾਣੀ ਪੜ੍ਹੋ, ਨਾਮ ਪੜ੍ਹੋ, ਤੁਸੀਂ ਠੀਕ ਹੋ ਜਾਣਾ, ਰਾਈਟ? 100% ਤੁਸੀਂ ਉਹ ਤੁਹਾਡੀ ਹੈਲਪ ਕਰਦੀ ਹੈਗੀ ਆ। ਮੈਡੀਟੇਸ਼ਨ ਉਹ ਇੱਕ one of the ways to help you out, ਜਿਹੜੀ ਬਹੁਤ ਜ਼ਰੂਰੀ ਹੈਗੀ ਆ। ਬਟ ਜੇ ਉਹਨੂੰ ਇੱਕ ਐਜ਼ ਐਨ ਐਕਸਕਿਊਜ਼ ਯੂਜ਼ ਕਰਨਾ ਕਿ ਕੋਈ ਗੱਲ ਨਹੀਂ, ਰੱਬ ਆਪੇ ਠੀਕ ਕਰ ਦੂਗਾ, ਦੈਟਸ ਨਾਟ ਦ ਰਾਈਟ ਆਨਸਰ। ਕਿਉਂਕਿ ਰੱਬ ਨੇ ਸਾਨੂੰ ਹੱਥ ਵੀ ਦਿੱਤੇ ਹੈਗੇ ਆ ਕੰਮ ਕਰਨ ਦੇ ਲਈ, ਸਾਰਾ ਕੁਝ ਦਿੱਤਾ, ਹੀ ਕੁਡ ਹੈਵ ਡਨ ਐਵਰੀਥਿੰਗ। ਬਟ ਉਹ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਤੁਸੀਂ ਆਪਣੀ ਮੈਂਟਲ ਹੈਲਥ ਨੂੰ ਕਿੱਦਾਂ ਫਿਕਸ ਕਰਨਾ। ਆਪਾਂ ਨੂੰ ਐਕਸਟਰਨਲ ਹੈਲਪ ਦੀ ਵੀ ਲੋੜ ਰਹਿੰਦੀ ਆ, ਆਪਣੀ ਫੈਮਿਲੀ ਵੱਲੋਂ ਵੀ ਰਹਿੰਦੀ ਆ, ਆਪਣੇ ਫਰੈਂਡਸ ਵੱਲੋਂ ਵੀ ਰਹਿੰਦੀ ਆ, ਕਿਉਂਕਿ ਆਪਣੇ 'ਤੇ ਜਿਹੜਾ ਬੰਦਾ ਉਸ ਟਾਈਮ ਦੇ ਥਰੂ ਗੁਜ਼ਰ ਰਿਹਾ ਹੁੰਦਾ, ਉਹਨੂੰ ਵੀ ਨਹੀਂ ਪਤਾ ਲੱਗ ਰਿਹਾ ਹੁੰਦਾ ਵੀ ਕਿੰਨਾ ਟਫ ਆ ਇਹ ਸਿਚੁਏਸ਼ਨ 'ਚੋਂ ਨਿਕਲਣਾ। ਜੇ ਤੁਹਾਡੇ ਨਾਲ ਤੁਹਾਡੇ ਫਰੈਂਡਸ ਹੈਗੇ ਆ ਜਾਂ ਤੁਹਾਡੀ ਫੈਮਿਲੀ ਹੈਗੀ ਆ, ਤੁਹਾਡੀ ਫੈਮਿਲੀ ਬਹੁਤ ਇੰਪੋਰਟੈਂਟ ਹੁੰਦੀ ਆ, ਕਿਸੇ ਦੇ ਨਾਲ ਵੀ ਤੁਸੀਂ ਗੱਲਬਾਤ ਕਰ ਸਕਦੇ ਹੈਗੇ ਹੋ। ਇਟ ਹੈਲਪਸ ਯੂ ਟੂ ਥਿੰਕ ਅਬਾਊਟ ਅ ਪ੍ਰੋਬਲਮ। ਤੁਸੀਂ ਮੈਂਟਲ ਹੈਲਥ ਨੂੰ ਵੀ ਲਾਈਕ ਇਫ ਯੂ ਪੁੱਟ ਇਟ ਟੂ ਅ ਸਾਈਡ ਫॉर ਅ ਸੈਕਿੰਡ, ਤੁਹਾਡੇ ਲਾਈਫ ਵਿੱਚ ਕੋਈ ਪ੍ਰੋਬਲਮ ਹੋਵੇ, ਜੇ ਤੁਸੀਂ ਇਕੱਲੇ ਸੋਚੀ ਜਾਓ ਯਾਰ ਮੈਂ ਕਿੱਦਾਂ, ਮੇਰੇ ਤੋਂ ਕੋਈ ਗਲਤੀ ਹੋ ਗਈ ਜਾਂ ਕੁਛ ਟੁੱਟ ਗਿਆ ਜਾਂ ਕੁਛ ਵੀ ਹੋ ਗਿਆ, ਰਾਈਟ? ਮੈਨੂੰ ਕਿੱਦਾਂ ਜੋੜਾਂ ਹੁਣ, ਕਿੱਦਾਂ ਫਿਕਸ ਕਰਾਂ, ਤੁਸੀਂ ਸੋਚਦੇ ਰਹਿਣਾ, ਤੁਹਾਨੂੰ ਕੋਈ ਹੱਲ ਨਹੀਂ ਆਉਣਾ। ਤੁਹਾਡੇ ਕੋਈ ਯਾਰ ਮਿੱਤਰ ਤੁਹਾਡੇ ਕੋਲ ਆਉਂਦਾ, ਤੁਹਾਡੇ ਮਾਂ-ਬਾਪ ਤੁਹਾਡੇ ਕੋਲ ਆਉਂਦੇ, ਤੁਸੀਂ ਉਹਨਾਂ ਨੂੰ ਦੱਸਦੇ ਯਾਰ ਦੇਖੋ ਮੇਰੇ ਕੋਲ ਆਹ ਗਲਤੀ ਹੋ ਗਈ ਆ, ਅਤੇ ਉਹ ਤੁਹਾਨੂੰ ਸਲਾਹ ਦੇ ਦਿੰਦੇ, ਤੁਹਾਡਾ ਮਨ ਵੀ ਜਿੱਦਾਂ ਜੱਗ ਜਾਂਦਾ ਯਾਰ, ਤੁਸੀਂ ਕਹਿੰਦੇ ਹਾਂ ਯਾਰ ਮੈਂ ਇਹਨੂੰ ਫਿਕਸ ਕਰ ਸਕਦਾ, ਤੁਸੀਂ ਫਿਕਸ ਕਰ ਲੈਂਦੇ। ਮੈਂਟਲ ਹੈਲਥ ਦਾ ਸੇਮ ਵੇ, ਜੇ ਤੁਹਾਡੇ ਮਨ ਦੇ ਵਿੱਚ ਕੁਛ ਚੱਲ ਰਿਹਾ ਹੈਗਾ, ਤੁਸੀਂ ਆਪ ਸੋਚੀ ਜਾ ਰਹੇ ਹੋ, ਬਟ ਤੁਹਾਡੇ ਉੱਤੇ ਜਦੋਂ ਉਹਦਾ ਹੀ ਬੋਝ ਹੈਗਾ ਹੈ, ਤੁਸੀਂ ਪੋਜ਼ੀਟਿਵ ਨਹੀਂ ਸੋਚ ਰਹੇ ਹੈਗੇ, ਤੁਸੀਂ ਕਿਸੇ ਨਾਲ ਗੱਲਾਂ ਸਾਂਝੀਆਂ ਕਰਦੇ ਹੋ, ਇੱਕ ਤੁਹਾਡਾ ਮਨ ਹਲਕਾ ਹੁੰਦਾ, ਬਟ ਤੁਹਾਨੂੰ ਕੋਈ ਆਪਣੀ ਰਾਏ ਦੇ ਦਿੰਦਾ ਆ ਕਿ ਯਾਰ ਤੂੰ ਇਹ ਚੀਜ਼ਾਂ ਨੂੰ ਦੇਖ, ਇਹ ਚੀਜ਼ ਨੂੰ ਇੱਦਾਂ ਫਿਕਸ ਕਰ, ਇੱਥੇ ਜਾ, ਇੱਥੇ ਤੈਨੂੰ ਜਾ ਕੇ ਹੈਲਪ ਮਿਲੂਗੀ, ਤੁਸੀਂ ਉਹ ਚੀਜ਼ਾਂ ਨੂੰ ਫਿਰ ਫਿਕਸ ਕਰਨਾ ਸੋਚਣਾ ਸ਼ੁਰੂ ਕਰ ਲੈਂਦੇ ਹੋ। ਹਾਂਜੀ, ਜਿਵੇਂ ਤੁਸੀਂ ਕਿਹਾ ਨਾ ਕਿ ਤੁਹਾਨੂੰ ਬਚਪਨ 'ਚੋਂ ਹੀ ਪੋਲੀਟਿਕਸ ਦੀਆਂ ਮਤਲਬ ਰੋਲਸ ਪਲੇ ਕਰਨ ਨੂੰ ਮਿਲਦੇ ਹੁੰਦੇ ਸੀਗੇ। ਕਈ ਵਾਰੀ
ਜਿਵੇਂ ਇੰਡੀਆ 'ਚ ਵੀ ਜਾਂ ਇੱਥੇ ਵੀ ਬੱਚਿਆਂ ਨੂੰ ਨਾ ਟਰਾਮਾਈਜ਼ਡ ਬਹੁਤ ਹੋ ਜਾਂਦੇ ਨੇ। ਕਈ ਵਾਰੀ ਆਪਾਂ ਨੂੰ ਕੁੱਟਿਆ ਜਾਂਦਾ ਜਾਂ ਕਈ ਵਾਰੀ ਉੱਦਾਂ ਕੋਈ ਪ੍ਰੋਬਲਮ ਰਹੀ ਹੁੰਦੀ ਆ। ਇੱਕ ਵੀਡੀਓ ਵਾਇਰਲ ਹੋਈ ਸੀਗੀ, ਆਈ ਥਿੰਕ ਕੋਰੀਅਨ ਬੱਚਾ ਸੀਗਾ ਜਾਂ ਚਾਈਨੀਜ਼ ਬੱਚਾ ਸੀਗਾ, ਉਹਦੀ ਆਈ ਥਿੰਕ ਨੋਰਮਲੀ ਵੀਡੀਓ ਬਣਾਈ ਹੋਈ ਸੀਗੀ ਅਤੇ ਉਹਦੇ ਬਾਅਦ 'ਚੋਂ ਪੇਰੈਂਟਸ ਨੂੰ ਦਿਖਾਈ ਗਈ। ਉਹ ਕਹਿੰਦਾ ਵਾ ਕਿ ਮੇਰੇ ਪੇਰੈਂਟਸ ਮੈਨੂੰ ਪਿਆਰ ਹੀ ਨਹੀਂ ਕਰਦੇ, ਵੀ ਨਾ ਮੈਨੂੰ ਪਸੰਦ ਕਰਦੇ ਨੇ, ਉਹ ਤਾਂ ਮੈਨੂੰ ਹੇਟ ਬਹੁਤ ਕਰਦੇ ਨੇ। ਕਿਉਂਕਿ ਉਹ ਕਹਿੰਦਾ ਹਰ ਟਾਈਮ ਕੰਮ 'ਤੇ ਰਹਿੰਦੇ ਨੇ ਜਾਂ ਮੇਰੇ ਨਾਲ ਖੇਡਦੇ ਵੀ ਨਹੀਂ ਹੈਗੇ। ਤਾਂ ਬੱਚੇ ਦੇ ਨਾਲ ਇਹ ਸਾਰਾ ਕੁਛ ਹੋਣਾ, ਇਟਸ ਟਫ। 100%। ਸੋ ਇੱਥੇ ਵੀ ਹੁੰਦਾ ਹੋਣਾ ਲੋਕਾਂ ਦੇ ਨਾਲ ਜਾਂ ਇੰਡੀਆ 'ਚ ਵੀ ਹੁੰਦਾ ਰਿਹਾ ਇਹ ਲੋਕਾਂ ਦੇ ਨਾਲ, ਮੇਰੇ ਨਾਲ ਵੀ ਹੋ ਸਕਦਾ ਹੈ, ਕਿਸੇ ਹੋਰ ਨਾਲ ਵੀ ਹੋਇਆ ਸਕਦਾ। Everybody at some point goes through something like this, right? ਤੇ ਜੇ ਤੁਸੀਂ ਹੁਣ ਤੁਸੀਂ ਜਿਹਦਾ ਐਗਜ਼ਾਮਪਲ ਦਿੱਤੀ ਪੇਰੈਂਟਸ ਅਤੇ ਬੱਚਿਆਂ ਦੀ, ਰਾਈਟ? ਹਾਂਜੀ। ਕਈ ਵਾਰੀ ਸਿਰਫ ਫਿਜ਼ੀਕਲ ਕੁੱਟ ਵੀ ਨਹੀਂ ਕਹਿ ਲਓ, ਜੇ ਤੁਸੀਂ ਰਿਮੂਵ ਕਰ ਲਓ, ਕਈ ਵਾਰੀ ਜੇ ਤੁਸੀਂ ਆਪਣੇ ਬੱਚਿਆਂ ਨੂੰ ਜੇ ਕੋਈ ਤੁਸੀਂ ਗਾਲ ਕੱਢਦੇ ਹੈਗੇ ਹੋ, ਕੋਈ ਗਲਤ ਸ਼ਬਦ ਯੂਜ਼ ਕਰਦੇ ਹੋ, ਕੁਛ ਵੀ ਕਰਦੇ ਹੈਗੇ ਹੋ, ਤੁਸੀਂ ਰੀਅਲਾਈਜ਼ ਨਹੀਂ ਕਰਦੇ ਹੋ, ਤੁਹਾਡੇ ਬੱਚੇ ਦੇ ਮਾਇੰਡ ਦੇ ਵਿੱਚ ਸਾਰੀ ਲਾਈਫ ਉਹਦੇ ਵਿੱਚ ਰਹਿੰਦੀ ਹੈਗੀ ਆ। ਜੇ ਤੁਸੀਂ ਕੁੱਟਦੇ ਹੈਗੇ ਓਬਵੀਅਸਲੀ ਉਹ ਤਾਂ ਉਹਨਾਂ ਨੂੰ ਹਮੇਸ਼ਾ ਯਾਦ ਰਹਿੰਦੀ ਆ। ਪੰਜਾਬੀ ਕਲਚਰ ਦੇ ਵਿੱਚ ਆਪਾਂ ਉਦੋਂ ਬਹੁਤ ਮਜ਼ਾਕ ਬਣਾਉਂਦੇ ਹੈਗੇ ਆ, ਜਿੱਦਾਂ ਆਮ ਗੱਲ ਆ, ਤੁਸੀਂ ਕਿਸੇ ਨੂੰ ਕੁੱਟਿਆ, ਕਿਸੇ ਨੂੰ ਗਾਲ ਕੱਢੀ, ਬਹੁਤ ਆਮ ਗੱਲ ਹੈਗੀ ਆ। ਬਟ ਜਦੋਂ ਤੁਸੀਂ ਉਹ ਸਾਰੀਆਂ ਚੀਜ਼ਾਂ ਤੋਂ ਬਾਹਰ ਆ ਕੇ ਹੋਰ ਚੀਜ਼ਾਂ ਵੱਲ, ਹੋਰ ਦੁਨੀਆ ਵੱਲ ਦੇਖਦੇ ਹੋ, ਉਹ ਕਿੱਦਾਂ ਕਰਦੇ ਆ, ਫਿਰ ਤੁਸੀਂ ਆਪਣੇ ਖੁਦ ਦੇ ਕਲਚਰ ਵੱਲ ਦੇਖੋ, ਫਿਰ ਤੁਹਾਨੂੰ ਅਹਿਸਾਸ ਹੁੰਦਾ ਕਿ ਇਹ ਚੀਜ਼ਾਂ ਗਲਤ ਹੈਗੀਆਂ ਨੇ। ਜਿੱਦਾਂ ਕੋਈ ਵੀ ਚੀਜ਼ ਦਾ ਹੱਲ ਆ, ਤੁਸੀਂ ਤੁਹਾਡਾ ਬੱਚਾ ਨਹੀਂ ਗੱਲ ਸੁਣ ਰਿਹਾ, ਤੁਸੀਂ ਉਹਨੂੰ ਕੁੱਟਣਾ ਸ਼ੁਰੂ ਕਰ ਦਿੱਤਾ, ਉਹ ਬੱਚੇ ਦਾ ਕੈਰੈਕਟਰ ਨਹੀਂ ਦੱਸਦੀਆਂ, ਉਹ ਤੁਹਾਡਾ ਕੈਰੈਕਟਰ ਦੱਸਦੀਆਂ। ਤੁਹਾਡੇ ਕੋਲ ਪੇਸ਼ੈਂਸ ਨਹੀਂ ਹੈਗਾ, ਤੁਸੀਂ ਖੁਦ ਡਿਸਿਪਲਿਨਡ ਨਹੀਂ ਹੈਗੇ, ਤੁਹਾਡੇ ਕੋਲ ਸੈਲਫ ਕੰਟਰੋਲ ਨਹੀਂ ਹੈਗਾ, ਕਿ ਤੁਹਾਨੂੰ ਲੱਗਦਾ ਆ ਕਿ ਇੱਕ ਜਿਹੜਾ ਛੋਟਾ ਬੱਚਾ ਹੋਵੇ ਉਹਨੂੰ ਇੱਕ ਪੂਰਾ ਜਿਹੜਾ ਅਡਲਟ ਆ ਉਹਨੂੰ ਕੁੱਟੇ। ਹਾਊ ਡਜ਼ ਦੈਟ ਲੁੱਕ ਰਾਈਟ? ਜੇ ਤੁਹਾਨੂੰ ਲੱਗਦਾ ਆ ਕਿ ਤੁਸੀਂ ਕਿਸੇ ਦੇ ਬੱਚੇ ਨੂੰ ਕੁੱਟਣਾ ਗਲਤ ਆ, ਦੈਨ ਹਾਊ ਡੂ ਯੂ ਥਿੰਕ ਇਟਸ ਰਾਈਟ ਜੇ ਤੁਸੀਂ ਆਪਣੇ ਬੱਚੇ ਨੂੰ ਕੁੱਟਣਾ ਆ? ਜੇ ਕਿਸੇ ਦੇ ਬੱਚੇ ਨੂੰ ਤੁਸੀਂ ਗਾਲ ਨਹੀਂ ਕੱਢ ਸਕਦੇ, ਤੁਸੀਂ ਆਪਣੇ ਬੱਚੇ ਨੂੰ ਕਿੱਦਾਂ ਗਾਲ ਕੱਢ ਸਕਦੇ ਹੈਗੇ ਆ? ਇਹ ਸਾਰੀਆਂ ਚੀਜ਼ਾਂ 100% ਇਫੈਕਟ ਕਰਦੀਆਂ ਹੈਗੀਆਂ। ਬੱਚੇ ਇਹ ਸਾਰੀਆਂ ਚੀਜ਼ਾਂ ਸਿੱਖਦੇ ਆ ਅਤੇ ਗਾਂ ਉਹ ਇਹ ਚੀਜ਼ਾਂ ਕੈਰੀ ਵੀ ਕਰਦੇ ਆ, ਕਿਉਂਕਿ ਉਹਨਾਂ ਦੇ ਲਈ ਤੁਸੀਂ ਐਗਜ਼ਾਮਪਲ ਸੈੱਟ ਕਰਦੇ ਹੈਗੇ ਹੋ। ਅਤੇ ਉਹ ਰੀਅਲ ਲਾਈਫ ਦੇ ਵਿੱਚ ਵੀ ਜਦੋਂ ਕਿਸੇ ਨਾਲ ਖਿੱਚਦੇ ਆ, ਫਿਰ ਲੜਾਈ ਦੇ ਉੱਤੇ ਆ ਜਾਂਦੇ ਹੈਗੇ ਆ। ਤੁਹਾਨੂੰ ਕਿਸੇ ਦੇ ਨਾਲ ਇੱਦਾਂ ਲੜਨ ਦੀ ਨਹੀਂ ਲੋੜ ਹੈਗੀ। ਜੇ ਤੁਸੀਂ ਰੋਡ ਦੇ ਉੱਤੇ ਕਿਸੇ ਨਾਲ ਗੱਡੀ ਚਲਾਉਂਦੇ ਹੈਗੇ ਹੋ, ਆਮ ਗੱਲ ਬਣ ਜਾਂਦੀ ਆ, ਕਿਸੇ ਨੇ ਤੁਹਾਨੂੰ ਕੱਟਤਾ, ਤੁਸੀਂ ਹੌਰਨ ਮਾਰਨੇ ਸ਼ੁਰੂ ਕਰਤਾ, ਤੁਸੀਂ ਗਾਲਾਂ ਕੱਢਣੀ ਸ਼ੁਰੂ ਕਰਤੀਆਂ, ਉਹਨੇ ਤੁਹਾਨੂੰ ਗਾਲ ਕੱਢ ਦਿੱਤੀ। ਇਟ ਕਮਸ ਫਰਮ ਅ ਪਲੇਸ ਇਨ ਦੇਅਰ ਚਾਈਲਡਹੁੱਡ ਜਿੱਥੇ ਕੋਈ ਚੀਜ਼ ਗਲਤ ਹੋਈ ਆ, ਉਹਨਾਂ ਦੇ ਮਾਂ ਨੇ, ਉਹਨਾਂ ਦੇ ਪਿਓ ਨੇ ਕਿਸੇ ਨੇ ਗਾਲ ਕੱਢੀ ਹੋਵੇ, ਜਾਂ ਕਿਸੇ ਨੇ ਉਹਨਾਂ ਦੇ ਮਾਂ ਪਿਓ ਨੂੰ ਸ਼ਾਇਦ ਗਾਲ ਕੱਢੀ ਹੋਵੇ, ਅਤੇ ਉਹ ਸਾਰੀਆਂ ਚੀਜ਼ਾਂ ਨੋਰਮਲ ਬਣ ਜਾਂਦੀਆਂ ਹੈਗੀਆਂ। ਉਹ ਤੁਸੀਂ ਆਪਣੀ ਸਾਰੀ ਲਾਈਫ ਆਪਣੇ ਪੰਜਾਬੀ ਕਲਚਰ 'ਚ ਥੱਪੜ ਮਾਰੂ ਮੈਂ ਤੇਰੇ, ਜਾਂ ਥੱਪੜ ਮਾਰੂੰਗਾ, ਡਰਾਵਾ ਵੀ ਦੇਣਾ। ਮੇਰੀ ਤੇ ਮੇਰੀ ਵਾਈਫ ਦੀ ਗੱਲ ਹੋ ਰਹੀ ਸੀ ਇੱਕ ਦਿਨ ਕਿ ਇਹ ਬਹੁਤ ਆਪਾਂ ਨੋਰਮਲ ਕੀਤਾ ਹੋਇਆ, ਇਹ ਬਹੁਤ ਨੋਰਮਲ ਆ, ਬਟ ਇਟ ਇਜ਼ ਨਾਟ ਨੋਰਮਲ ਐਟ ਆਲ। ਕਿਉਂਕਿ ਬੱਚੇ ਨੂੰ ਥੱਪੜ ਮਾਰਨਾ ਬਹੁਤ ਵੱਡੀ ਚੀਜ਼ ਆ, ਅਤੇ ਉਹ ਜੇ ਉਹਦੇ ਲਈ ਇਹ ਨੋਰਮਲਾਈਜ਼ ਕਰ ਦਿੱਤੀ ਜਾਵੇ ਨਾ ਬਾਰ-ਬਾਰ ਕਹਿ ਕੇ, ਤਾਂ ਇਹ ਬਹੁਤ ਗਲਤ ਆ। ਸਪੈਸ਼ਲੀ ਉਹਦਾ ਕਰੈਕਟਰ ਡਿਵੈਲਪ ਨਹੀਂ ਵਧੀਆ ਹੁੰਦਾ, ਅਤੇ ਉਹਦੇ 'ਚ ਡਰ ਬੈਠ ਜਾਂਦਾ। 100%। ਅਤੇ ਜਿਹੜਾ ਬੰਦਾ ਡਰਿਆ ਹੋਇਆ ਵਾ, ਘਬਰਾਇਆ ਹੋਇਆ ਵਾ, ਉਹ ਹਰ ਚੀਜ਼ ਨੂੰ ਫਿਰ ਘਬਰਾਉਂਦਾ ਵਾ, ਉਹਦੇ 'ਚ ਕੌਨਫੀਡੈਂਸ ਨਹੀਂ ਰਹਿੰਦਾ ਹੈਗਾ। ਸੋ ਬੈਟਰ ਆ ਕਿ ਉਹਨਾਂ ਨੂੰ ਪੁਸ਼ ਕਰੋ ਜਾਂ ਉਹਨਾਂ ਨੂੰ ਸਮਝਾਓ, ਹੈ ਨਾ? ਤੁਸੀਂ ਹਰ ਇੱਕ ਬੱਚਾ ਆ ਉਹ ਇੱਕ ਬਲੈਂਕ ਸਲੇਟ ਆ, ਤੁਸੀਂ ਉਹਨਾਂ ਨੂੰ ਸਿਖਾ ਸਕਦੇ ਹੈਗੇ ਹੋ ਲਾਈਫ ਦੇ ਵਿੱਚ ਤੁਸੀਂ ਕੀ ਕਰਨਾ ਆ। ਜੇ ਤੁਸੀਂ ਉਹਨਾਂ ਨੂੰ ਸਿਖਾਉਂਦੇ ਹੈਗੇ ਹੋ ਕਿ ਹਰ ਇੱਕ ਚੀਜ਼ ਦਾ ਆਨਸਰ ਜੇ ਸਿੱਧੇ ਤਰੀਕੇ ਨਾਲ ਨਹੀਂ ਹੁੰਦੀ ਅਤੇ ਵਾਇਲੈਂਸ ਦੇ ਨਾਲ ਹੁੰਦੀ ਆ, ਯੂ ਆਰ ਟੀਚਿੰਗ ਦੈਟ ਟੂ ਯੂਰ ਕਿਡ, ਰਾਈਟ? ਕਿ ਇਹ ਚੀਜ਼ ਨੂੰ ਜੇ ਮੇਰੇ ਤੋਂ, ਜਾਂ ਕਈ ਵਾਰੀ ਆਪਾਂ ਇਹ ਵੀ ਆਮ ਸਾਡੀ ਕਲਚਰ ਦੇ ਵਿੱਚ ਹੈਗਾ, ਜੇ ਕਿਸੇ ਨੇ ਕਿਸੇ ਨੂੰ ਕੁੱਟਿਆ, ਉਹ ਕਹਿੰਦੇ ਕਿਉਂ ਇੱਦਾਂ ਨਹੀਂ ਕਰ ਸਕਦੇ, ਉਹ ਕਹਿੰਦੇ ਨਹੀਂ ਕੋਈ ਨਹੀਂ, ਉਹਨੇ ਪਿਆਰ ਨਾਲ ਉਹਨੂੰ ਕੁੱਟਿਆ, ਰਾਈਟ? ਕਿਉਂਕਿ ਪੇਰੈਂਟਸ ਆਪਣੇ ਬੱਚੇ ਨੂੰ ਪਿਆਰ ਕਰਦੇ ਆ, ਉਹਨੂੰ ਗਲਤ ਚੀਜ਼ ਤੋਂ ਰੋਕਦੇ, ਤਾਂ ਉਹਨੇ ਉਹਦੇ ਚਪੇੜ ਮਾਰੀ, ਰਾਈਟ? ਉਹ ਬੱਚਾ ਹੋ ਕੇ ਵੱਡਾ ਹੋ ਕੇ ਆਪਣੀ ਮੈਰਿਜ ਦੇ ਵਿੱਚ ਸੇਮ ਚੀਜ਼ ਕਰਦਾ ਹੈਗਾ ਆ, ਰਾਈਟ? ਉਹ ਗਾਂ ਆਪਣੇ ਬੱਚਿਆਂ ਦੇ ਨਾਲ ਸੇਮ ਚੀਜ਼ ਕਰਦਾ ਹੈਗਾ ਆ। ਇਹ ਬਹੁਤ ਕਾਮਨ ਇਸ਼ੂ ਹੈਗਾ ਜਿਹਦੇ ਬਾਰੇ ਗੱਲ ਨਹੀਂ ਹੁੰਦੀ, ਜਿਹੜਾ ਡੋਮੈਸਟਿਕ ਅਬਿਊਜ਼ ਹੈਗਾ ਆ, ਇੰਟੀਮੇਟ ਪਾਰਟਨਰ ਵਾਇਲੈਂਸ ਹੈਗਾ ਆ, ਬਹੁਤ ਵੱਡੀ। ਇਹ 1 out of 3 women in their lifetime will face that। ਇਹ ਗਲੋਬਲ ਫੈਕਟ ਆ, ਰਾਈਟ? ਹਰ ਇੱਕ ਕਲਚਰ ਦੇ ਵਿੱਚ, ਸਾਡੇ ਕਲਚਰ ਦੇ ਵਿੱਚ ਵੀ ਹੈਗਾ ਆ, ਬਟ ਆਪਾਂ ਇਹਦੇ ਬਾਰੇ ਗੱਲ ਨਹੀਂ ਕਰਦੇ। ਬਟ ਉਹ ਕਿੱਥੋਂ ਸਿੱਖਦੇ ਆ? ਉਹ ਵੀ ਕਿਤੇ ਉਹਨਾਂ ਦੇ ਨਾਲ ਵੀ ਇੱਦਾਂ ਹੋਇਆ ਸੀਗਾ, ਉਹ ਸੋਚਦੇ ਆ ਕੋਈ ਨਹੀਂ, ਮੈਂ ਇਹ ਬੰਦੇ ਨੂੰ ਜਾਂ ਇਹ ਔਰਤ ਨੂੰ ਮੈਂ ਪਿਆਰ ਕਰਦਾ ਹੈਗਾ ਆ, ਸੋ ਜੇ ਇਹ ਗਲਤੀ ਕਰਦਾ ਆ ਅਤੇ ਇਹਨੂੰ ਮੈਂ ਜੇ ਕੁੱਟੂੰਗਾ ਅਤੇ ਉਹ ਮੈਂ ਆਪਣੇ ਪਿਆਰ ਵੱਲੋਂ ਕੁੱਟ ਰਿਹਾ ਹੈਗਾ। ਦੈਟ ਇਜ਼ ਸੱਚ ਅ ਮੈਸਡ ਅਪ ਥਿੰਕਿੰਗ। ਇੱਕ ਕੁੱਟ ਲੱਗਾ ਅਤੇ ਮਤਲਬ ਤੁਸੀਂ ਡਰਾ ਹੀ ਦਿੰਦੇ ਹੋ ਬੰਦੇ ਨੂੰ, ਤੁਸੀਂ ਡਰਾਵਾ ਦਿੰਦੇ ਹੋ, ਗਾਲ ਕੱਢਦੇ ਹੈਗੇ ਹੋ। ਉਹ ਸੋ ਇਮੈਜਿਨ ਜੇ ਤੁਹਾਡਾ ਮੋਟੀਵੇਸ਼ਨ ਤੁਹਾਡੀ ਫੀਅਰ ਤੋਂ ਆਉਂਦੀ ਹੋਵੇ,
ਹਾਂਜੀ ਤੁਸੀਂ ਕਿੱਦਾਂ ਦੇ ਡਿਵੈਲਪ ਹੋਣਾ। ਜਿੱਦਾਂ ਹੁਣ ਤੁਸੀਂ ਪੋਲੀਟੀਕਲ ਕਰੀਅਰ ਬਾਰੇ ਗੱਲ ਕੀਤੀ, ਸਾਡੀ ਮੋਟੀਵੇਸ਼ਨ ਕੀ ਹੈਗੀ ਆ, ਕਿੱਥੋਂ ਆਉਂਦੀ ਆ, ਹਾਂਜੀ ਬਟ ਲੇਕਿਨ ਜੇ ਉਹ ਮੋਟੀਵੇਸ਼ਨ ਇੱਕ ਡਰ ਵਾਲੇ ਪਾਸਿਓਂ ਆਊਗੀ, ਹਾਊ ਡੂ ਯੂ ਥਿੰਕ ਯੂ ਆਰ ਗੋਇੰ ਟੂ ਫੰਕਸ਼ਨ ਇਨ ਲਾਈਫ, ਰਾਈਟ? ਜੇ ਫੀਅਰ ਤੁਹਾਡੀ ਮੋਟੀਵੇਸ਼ਨ ਹੈਗੀ ਆ, ਹਾਂਜੀ, ਦੈਟਸ ਨਾਟ ਅ ਗੁੱਡ ਥਿੰਗ। ਇਟ ਇਜ਼ ਨਾਟ ਐਟ ਆਲ, ਹੈ ਨਾ। ਬੇਸਿਕਲੀ ਆਹੀ ਸੀਗਾ ਮੇਰਾ ਵੀ ਮਕਸਦ ਕਿ ਆ ਪੁਆਇੰਟ ਲੈ ਕੇ ਆਉਣ ਦਾ, ਕਿ ਜਿਹੜੇ ਆਪਣੇ ਅੱਗੇ ਬੱਚੇ ਆ ਰਹੇ ਨੇ ਜਾਂ ਕਦੇ ਮੈਂ ਪੇਰੈਂਟਸ ਬਣਨਾ ਹੋਊਗਾ ਤਾਂ ਉਹਨਾਂ ਦੇ ਲਈ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਫੇਸ ਕਰਕੇ ਆ ਚੁੱਕੇ ਹਾਂ ਉਹ ਨੋਰਮਲਾਈਜ਼ ਨਾ ਹੋਣ, ਹੈ ਨਾ। ਡਿਫਰੈਂਸ ਹੋਵੇ ਤਾਂ ਉਹਨਾਂ ਦਾ ਕਰੈਕਟਰ ਵਧੀਆ ਡਿਵੈਲਪ ਹੋਵੇ। ਹਾਂਜੀ ਭਾਈ, ਤੁਹਾਡੇ ਨਾਲ ਕਦੇ ਕੁਛ ਇੱਦਾਂ ਇਮੋਸ਼ਨਲੀ ਹੋਇਆ ਵਾ ਕੁਛ ਵੀ ਜਿਹੜਾ ਤੁਹਾਨੂੰ ਅੱਜ ਤੱਕ ਤੁਸੀਂ ਆਪਣੇ ਨਾਲ ਕੈਰੀ ਕਰਕੇ ਆ ਰਹੇ ਹੋ, ਜਾਂ ਤੁਹਾਨੂੰ ਕਿਸੇ ਚੀਜ਼ ਲਈ ਰੋਕਿਆ ਹੋਵੇ, ਜਾਂ ਕਦੇ ਇੱਦਾਂ ਜੇ ਤੁਸੀਂ ਕੁਛ ਰੀਕਾਲ ਕਰੋ? example ਦੇਣੀ ਹੋਵੇ। I'm trying to think of like a good example, ਕਿਉਂਕਿ ਲਾਈਫ ਦੇ ਵਿੱਚ ਦੇਖੋ ਸਾਰਿਆਂ ਦੇ ਨਾਲ ਅਪ ਐਂਡ ਡਾਊਨ ਕੋਈ ਨਾ ਕੋਈ ਚੀਜ਼ ਹੁੰਦੀ ਆ। ਕਈ ਵਾਰੀ ਤੁਸੀਂ ਖੁਦ ਆਪਣੇ ਆਪ ਨੂੰ ਡਾਊਟ ਵੀ ਕਰਦੇ ਹੈਗੇ ਹੋ। ਲਾਈਕ ਇਫ ਜੇ ਮੈਂ ਆਪਣੀ ਇਲੈਕਸ਼ਨ ਦੀ ਚਲੋ ਐਗਜ਼ਾਮਪਲ ਦਵਾਂ, ਰਾਈਟ, ਮੈਂ ਪਹਿਲੀ ਵਾਰੀ ਇਲੈਕਸ਼ਨ ਲੜੀ, ਮੈਨੂੰ ਲੋਕੀ ਕਹਿੰਦੇ ਸੀਗੇ ਯੂ ਆਰ ਟੂ ਯੰਗ, ਹੈ ਨਾ, ਹਾਂਜੀ, ਤੂੰ ਇੱਥੇ ਨਵਾਂ ਆਇਆ, ਤੂੰ ਯੰਗ ਆ, ਤੇ ਤੂੰ ਐਕਸਪੀਰੀਅੰਸ ਨਹੀਂ ਹੈਗਾ, ਤੈਨੂੰ ਬੋਲਣਾ ਨਹੀਂ ਆਉਂਦਾ, ਤੈਨੂੰ ਆਹ ਨਹੀਂ ਕਰਨਾ ਆਉਂਦਾ, whatever, ਕੋਈ ਵੀ ਚੀਜ਼ ਦਾ ਦੇ ਵਿੱਚ ਪੁਆਇੰਟ ਕਰ ਸਕਦੇ ਹੈਗੇ। then you start thinking ਯਾਰ ਸੱਚੀ ਗੱਲ ਸਹੀ ਹੋ ਸਕਦੀ ਆ, ਰਾਈਟ, ਸ਼ਾਇਦ ਸੱਚੀ ਮੈਂ ਨਵਾਂ ਹੀ ਆ, ਮੈਨੂੰ ਨਹੀਂ ਕਰਨਾ ਚਾਹੀਦਾ। ਬਟ ਜਿਹੜਾ ਵੀ ਇੱਥੇ ਕੰਮ ਕਰਨਾ, ਮੈਂ ਇਹ ਕੰਮ ਦੇ ਵਿੱਚ ਐਕਸਪੀਰੀਅੰਸਡ ਕਦੋਂ ਹੋਣਾ? ਜਦੋਂ ਮੈਂ ਕਰੂੰਗਾ, ਰਾਈਟ। ਜੇ ਮੈਂ ਆਪਣੇ ਆਪ ਨੂੰ ਸੋਚਾਂ ਨਹੀਂ ਮੈਂ ਇਹ ਕੰਮ ਕਰਨ ਦੇ ਲਈ ਮੈਂ ਨਵਾਂ ਹੈਗਾ, ਮੈਂ ਕਰ ਨਹੀਂ ਸਕਦਾ, ਤੇ ਮੈਂ ਨਾ ਕਰਾਂ, 10 ਸਾਲ ਬਾਅਦ ਜਦੋਂ ਮੈਂ ਕਰਨਾ ਉਦੋਂ ਵੀ ਤਾਂ ਮੈਂ ਉਹ ਕੰਮ ਦੇ ਲਈ ਨਵਾਂ ਹੋਣਾ ਹੈ। ਸੋ those things will sometimes set in your head. ਤੁਸੀਂ ਆਪਣੇ ਆਪ ਨੂੰ ਡਾਊਟ ਕਰਨਾ ਸ਼ੁਰੂ ਕਰ ਜਾਂਦੇ ਹੈਗੇ ਹੋ, ਤੁਹਾਡੇ ਕੌਨਫੀਡੈਂਸ ਦੇ ਉੱਤੇ ਉਹ ਚੀਜ਼ਾਂ ਭਾਰੀ ਹੋ ਜਾਂਦੀਆਂ ਹੈਗੀਆਂ। ਸੋ ਜਦੋਂ ਮੈਂ ਦੱਸਿਆ ਮੇਰਾ ਕੈਂਪੇਨ 1 ਸਾਲ ਤੋਂ ਵੀ ਵੱਧ ਸੀਗਾ ਤਕਰੀਬਨ, ਅਤੇ ਕਈ ਵਾਰੀ ਮੀਟਿੰਗਸ ਹੋਣੀਆਂ ਬਹੁਤ ਪੋਜ਼ੀਟਿਵ ਹੋਣੀਆਂ, ਮੈਨੂੰ ਵਧੀਆ ਲੱਗਣਾ, ਕਿਸੇ ਨੇ ਹੱਲਾਸ਼ੇਰੀ ਦੇਣੀ। ਸਾਡੇ ਕਲਚਰ 'ਚ ਇੱਕ ਬਹੁਤ ਵਧੀਆ ਗੱਲ ਹੈਗੀ ਆ, ਕਿਸੇ ਨੂੰ ਆਪਾਂ ਜਦੋਂ ਇੱਦਾਂ ਪਿੱਠ 'ਤੇ ਹੱਥ ਰੱਖ ਦਿੰਦੇ ਹਾਂ, ਥਾਪੀ ਦਿੰਦੇ ਹੈਗੇ ਆ, ਸਪੈਸ਼ਲੀ ਜੋ ਸਾਡੇ ਬਜ਼ੁਰਗ ਦਿੰਦੇ ਆ, ਤੁਹਾਨੂੰ ਹੌਸਲਾ ਹੁੰਦਾ ਆ ਕਿ ਹਾਂ ਇਹਨਾਂ ਦਾ ਆਸ਼ੀਰਵਾਦ ਹੈਗਾ ਆ, ਇਹਨਾਂ ਦੀ ਅਸੀਸ ਹੈਗੀ ਆ, ਅਤੇ ਮੇਰਾ ਕੰਮ ਵਧੀਆ ਹੋਊਗਾ। ਯੂ ਗੈਟ ਦੈਟ ਕੌਨਫੀਡੈਂਸ। ਬਟ ਜਦੋਂ ਕੋਈ ਤੁਹਾਨੂੰ ਕਹਿ ਦਿੰਦਾ ਹੈ ਕਿ ਨਹੀਂ ਤੂੰ ਇਹ ਕੰਮ ਨਹੀਂ ਕਰ ਸਕਦਾ, ਇਹ ਤੇਰੇ ਬੱਸ ਦੀ ਗੱਲ ਨਹੀਂ ਹੈਗੀ, ਤੁਸੀਂ ਫਿਰ ਘਰੇ ਆ ਕੇ ਸੱਚੀ ਸੋਚਣ ਲੱਗ ਜਾਂਦੇ ਹੈਗੇ ਹੋ। ਸੋ ਆਈਵ ਗੋਨ ਥਰੂ ਡੇਜ਼ ਲਾਈਕ ਦੈਟ ਟੂ, ਜਦੋਂ ਮੈਂ ਸੱਚੀ ਸੋਚਣ ਲੱਗ ਗਿਆ ਕਿ ਯਾਰ ਇਹ ਮੇਬੀ ਆਈ ਸ਼ੁਡਨਟ ਬੀ ਡੂਇੰਗ ਦਿਸ, ਰਾਈਟ, ਮੈਂ ਸ਼ਾਇਦ ਗਲਤ ਜਗ੍ਹਾ ਦੇ ਵਿੱਚ ਆ ਗਿਆ, ਮੈਂ ਗਲਤ ਟਾਈਮ ਦੇ ਵਿੱਚ ਆ ਗਿਆ। ਇਹ ਸਾਰੀ ਚੀਜ਼ਾਂ ਨੂੰ ਤੁਸੀਂ ਸੋਚਣਾ ਸ਼ੁਰੂ ਕਰਦੇ ਹੈਗੇ ਹੋ। ਬਟ ਜਿੱਦਾਂ ਆਪਾਂ ਹੁਣ ਮੈਂਟਲ ਹੈਲਥ ਦੀ ਗੱਲ ਕਰਦੇ ਹਾਂ, ਜੋ ਕੱਲੀ ਮੈਂ ਆਪਣੇ ਮਾਇੰਡ ਦੇ ਵਿੱਚ ਰੱਖਾਂ, ਮੈਂ ਫਿਰ ਸੱਚੀ ਬਿਲੀਵ ਕਰਕੇ ਮੈਂ ਛੱਡ ਵੀ ਦੇਣਾ, ਰਾਈਟ। ਮੈਂ ਆਪਣੀ ਵਾਈਫ ਦੇ ਨਾਲ ਹਰ ਇੱਕ ਗੱਲ ਸ਼ੇਅਰ ਕਰਦਾ ਹੈਗਾ। ਸੋ ਉਹਨੂੰ ਮੈਂ ਇੱਦਾਂ ਦੀ ਜਦੋਂ ਵੀ ਮੇਰੇ ਮਨ ਦੇ ਵਿੱਚ ਗੱਲ ਹੋਣੀ, ਮੈਂ ਉਹਨੂੰ ਦੱਸਣਾ ਯਾਰ ਮੈਨੂੰ ਅੱਜ ਇੱਦਾਂ ਕਿਸੇ ਨੇ ਕਿਹਾ, ਮੈਨੂੰ ਇੱਦਾਂ ਲੱਗ ਰਿਹਾ ਹੈਗਾ। ਫਿਰ ਆਪਾਂ ਗੱਲਬਾਤ ਕਰਨੀ, ਫਿਰ ਥੋੜ੍ਹਾ ਜਿਹਾ ਮੈਂ ਵਧੀਆ ਫੀਲ ਕਰਨਾ। ਉਹ ਤੋਂ ਬਾਅਦ ਜਦੋਂ ਤੁਹਾਨੂੰ ਕੋਈ ਹੋਰ ਪੋਜ਼ੀਟਿਵਿਟੀ ਦੇ ਦਿੰਦਾ ਆ, ਤੁਹਾਨੂੰ ਕੌਨਫੀਡੈਂਸ ਆ ਜਾਂਦਾ, ਤੁਸੀਂ ਕਹਿੰਦੇ ਹਾਂ ਮੈਂ ਕਰ ਸਕਦਾ। ਜੇ ਮੈਂ ਆਪਣੇ ਡੈਡ ਨੂੰ ਫੋਨ ਕਰਾਂ ਅਤੇ ਮੇਰੇ ਡੈਡ ਇੱਕ ਵਾਰੀ ਮੈਨੂੰ ਕਹਿ ਦੇਵੇ ਹਾਂ ਵੀ ਤੂੰ ਕਰ ਸਕਦਾ ਆ, ਆਈ ਕੈਨ ਡੂ ਐਨੀਥਿੰਗ ਇਨ ਦ ਵਰਲਡ, ਰਾਈਟ। ਮੇਰੀ ਮਾਂ ਮੈਨੂੰ ਇੱਕ ਵਾਰੀ ਕਹਿ ਦੇ ਕਿ ਹੈ ਨਾ ਤੂੰ ਆਹ ਕੰਮ ਕਰਨ ਤੋਂ ਪਹਿਲਾਂ ਅਰਦਾਸ ਕਰੀ, ਆਹ ਕਰੀ, ਮੇਰੇ ਮਨ ਦੇ ਵਿੱਚ ਹੁੰਦਾ ਆ 100% I'm gonna do it, ਰਾਈਟ। ਉਹ ਤੁਹਾਨੂੰ ਹੌਸਲਾ ਮਿਲਦਾ। ਲੇਕਿਨ ਜੇ ਉਹ ਗੱਲਾਂ ਤੁਸੀਂ ਕਿਸੇ ਨੂੰ ਦੱਸਦੇ ਨਹੀਂ ਹੈਗੇ ਹੋ, ਤੁਸੀਂ ਆਪਣੀ ਹਾਰ ਤੁਸੀਂ ਪਹਿਲੇ ਦਿਨ ਮੰਨ ਲੈਂਦੇ ਹੋ। ਹਾਂਜੀ, ਨਹੀਂ ਸਹੀ ਗੱਲ ਆ ਭਾਅ ਜੀ। ਮੈਂ ਵੀ ਇਹ ਗੱਲਾਂ ਬਹੁਤ ਫੀਲ ਕੀਤੀਆਂ ਕਿ ਜਦੋਂ ਕਦੇ ਮੇਰੇ ਨਾਲ ਵੀ ਬਹੁਤ ਹੁੰਦਾ, ਮੈਨੂੰ ਸਪੈਸ਼ਲੀ 15 ਦਿਨਾਂ ਬਾਅਦ ਹੀ ਹੋਣ ਲੱਗ ਜਾਂਦਾ। ਮੈਂ ਨੈਗੇਟਿਵ ਹੋ ਜਾਂਦਾ 15 ਦਿਨ ਦੇ ਲਈ, 15 ਦਿਨ ਦੇ ਲਈ ਮੈਂ ਬਹੁਤ ਪੋਜ਼ੀਟਿਵ ਹੋ ਜਾਂਦਾ। ਫਿਰ ਮੈਂ ਹੁਣ ਸੋਚਣਾ ਸ਼ੁਰੂ ਕੀਤਾ ਵੀ ਮੈਂ ਨੈਗੇਟਿਵ ਕਿਉਂ ਹੁੰਦਾ। ਚਲੋ ਨੈਗੇਟਿਵ ਐਂਡ ਪੋਜ਼ੀਟਿਵ ਫੋਰਸਿਸ ਬਣੀਆਂ ਹੋਈਆਂ ਨੇ, ਹੈ ਨਾ। ਤਾਂ ਨੈਗੇਟਿਵ ਬੰਦਾ ਚਲੋ ਜਿਵੇਂ ਸਾਈਕਲ ਦੇ ਨਾਲ ਨੈਗੇਟਿਵ ਥਾਟਸ ਵੀ ਆਉਣ ਲੱਗ ਜਾਂਦੇ ਨੇ, ਤਾਂ ਮੈਂ ਉਹਨਾਂ ਤੋਂ ਉੱਤੇ ਜਾਣ ਦੇ ਲਈ ਮੈਂ ਇਹੀ ਸੋਚਿਆ ਕਿ ਮੈਂ ਗੱਲ ਕਰੂੰਗਾ। ਮੇਰੇ ਦਿਮਾਗ 'ਚ ਕੋਈ ਵੀ ਥਾਟ ਆਉਂਦਾ ਨਾ, ਕੋਈ ਨੈਗੇਟਿਵ ਸਪੈਸ਼ਲੀ, ਮੈਂ ਗੱਲ ਕਰ ਲੈਂਦਾ ਯਾਰ ਇੱਦਾਂ ਵਾ, ਪਰ ਇਜ਼ ਇਟ ਗੁੱਡ ਔਰ ਨੋਟ, ਹੈ ਨਾ। ਫਿਰ ਮੇਰੀ ਵਾਈਫ ਮੈਨੂੰ ਦੱਸਦੀ ਆ ਜਾਂ ਮੇਰੇ ਫਰੈਂਡਸ ਮੈਨੂੰ ਦੱਸਦੇ ਨੇ ਨਹੀਂ ਤੂੰ ਕਰ ਲਏਗਾ, ਇੱਦਾਂ ਟਰਾਈ ਕਰ, ਗੋ ਥਰੂ ਇਟ, ਹੈ ਨਾ। ਇੱਦਾਂ ਹੋ ਜਾਂਦਾ ਵਾ। ਸੋ ਇਹਦੇ 'ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਹੈਗਾ ਆ, ਕੋਈ ਵੀ ਸਪੈਸ਼ਲੀ ਹੁਣ ਜੇ ਆਪਾਂ ਸਟੂਡੈਂਟਸ ਦੀ ਗੱਲ ਕਰੀਏ ਜਿਹੜੇ ਕੈਨੇਡਾ ਆਉਂਦੇ ਹੈਗੇ ਆ, ਉਹਨਾਂ ਦੇ ਲਈ ਵੀ ਮੈਂਟਲ ਹੈਲਥ ਚੈਲੰਜ ਇੱਕ ਬਹੁਤ ਵੱਡਾ ਹੈਗਾ ਆ। ਉਹਨਾਂ ਦੇ ਲਈ ਰਿਸੋਰਸਿਸ ਵੀ ਹੈਗੇ ਆ, ਬਟ ਉਹਨਾਂ ਨੂੰ ਸ਼ਾਇਦ ਉਹਨਾਂ ਦੇ ਬਾਰੇ ਨਹੀਂ ਪਤਾ ਹੁੰਦਾ। ਮੈਂ ਵੀ ਤੁਹਾਨੂੰ ਕੁਐਸਚਨ ਪੁੱਛਣਾ ਸੀ, ਕਦੇ ਤੁਹਾਨੂੰ ਇੰਟਰਨੈਸ਼ਨਲ ਸਟੂਡੈਂਟ ਨੇ ਜਾਂ ਕਿਸੇ ਇਮੀਗ੍ਰੈਂਟ ਨੇ ਤੁਹਾਨੂੰ ਆ ਕੇ ਹੈਲਪ ਲਈ ਆ ਤੁਹਾਡੀ ਕਦੇ ਆ ਕੇ, ਜਾਂ ਤੁਹਾਨੂੰ ਆਲ ਦਾ ਟਾਈਮ ਭਾਜੀ, ਲਾਈਕ ਕਿਤੇ ਵੀ ਤੁਸੀਂ ਦੇਖ ਲਓ, ਐਂਡ ਆਮ ਥੈਂਕਫੁਲ ਕਿ ਕੋਈ ਆ ਕੇ ਬੋਲਦਾ ਹੈਗਾ ਕਿ ਮੈਨੂੰ ਹੈਲਪ ਚਾਹੀਦੀ ਹੈ। ਐਟ ਲੀਸਟ ਆਪਾਂ ਉਹਨਾਂ ਦੀ ਹੈਲਪ ਕਰ ਸਕਦੇ ਹੈਗੇ ਆ।
ਸੋ ਕਿੰਨੀ ਵਾਰੀ ਇੱਦਾਂ ਹੁੰਦਾ ਆ ਅਤੇ ਆਪਾਂ ਆਮ ਨਾਟ ਦ ਰਾਈਟ ਪਰਸਨ ਟੂ ਹੈਲਪ ਯੂ, ਬਟ ਮੈਨੂੰ ਇੰਨਾ ਪਤਾ ਕਿ ਹਾਂ ਤੁਸੀਂ ਆ ਕੇ ਮੈਨੂੰ ਦੱਸਿਆ ਮੈਂ ਕੁਛ ਕਰ ਸਕਦਾ। ਸੋ ਕਿਸੇ ਦੀ ਕੋਈ ਲੋੜ ਹੁੰਦੀ ਆ, ਆਪਾਂ ਖਾਲਸਾ ਏਡ ਬਹੁਤ ਵਧੀਆ ਆਰਗੇਨਾਈਜੇਸ਼ਨ ਆ, ਪੰਜਾਬੀ ਕਮਿਊਨਿਟੀ ਹੈਲਥ ਸਰਵਿਸਿਜ਼, ਸੇਵਾ ਫੂਡ ਬੈਂਕ, ਇਹਦੇ ਦੇ ਕਈ ਸੋਚ ਮੈਂਟਲ ਹੈਲਥ, ਲਾਡਲੀਆਂ, there's so many groups out there, right, ਜਿਹੜੇ ਤੁਹਾਡੀ ਹੈਲਪ ਕਰ ਸਕਦੇ ਹੈਗੇ ਆ। ਆਪਾਂ ਉਹਨਾਂ ਨੂੰ ਉੱਥੇ ਗਾਈਡ ਕਰ ਦਈਦਾ ਆ। But in fact, there's actually a funny story about this too, right? Okay. ਕਈ ਜਿੱਦਾਂ ਸਟੂਡੈਂਟ ਪ੍ਰੋਟੈਸਟ ਵੀ ਹੋਏ ਆ, ਐਨੀਥਿੰਗ ਲਾਈਕ ਦੈਟ, ਮੈਂ ਉੱਥੇ ਜਾ ਕੇ ਸਾਡਾ ਹੁੰਦਾ ਕਿ ਆਪਾਂ ਕੁਛ ਨਾ ਕੁਛ ਆਪਣੇ ਵੱਲੋਂ ਵੀ ਕਰੀਏ, ਹੈਲਪ ਕਰ ਸਕਦੇ ਹਾਂ ਜਿੱਥੇ ਵੀ ਜ਼ਿੰਮੇਵਾਰੀ ਹੈਗੀ ਆ, ਲੈਟਸ ਗੋ ਡੂ ਇਟ। ਅਤੇ ਜਿਹੜੀ ਲਾਸਟ ਇੱਕ ਪ੍ਰੋਟੈਸਟ ਸੀਗੀ ਬਹੁਤ ਵੱਡੀ ਹੋਈ, ਉੱਥੇ ਮੈਂ ਸੀਗਾ ਅਤੇ ਇਹ 2 ਵਾਰੀ ਮੇਰੇ ਨਾਲ ਸੇਮ ਚੀਜ਼ ਹੋਈ ਆ। ਇੱਕ ਕੁੜੀ ਮੇਰੇ ਕੋਲ ਆਈ, ਉਹ ਕਹਿੰਦੀ ਭਾਅ ਜੀ ਦਿਸ ਇਜ਼ ਮਾਈ ਨੇਮ, ਮੇਰਾ ਆਹ ਹੈਗਾ ਆ, ਮੇਰੀ ਆਹ ਪ੍ਰੋਬਲਮ ਆ, ਦਿਸ ਐਂਡ ਦੈਟ, ਹੈ ਨਾ। ਅਤੇ ਉਹ ਕਹਿੰਦੀ ਭਾਅ ਜੀ ਤੁਹਾਨੂੰ ਮੈਂ ਇੱਥੇ ਬਹੁਤ ਦੇਖਿਆ ਹੈਗਾ, ਕਈ ਲੋਕ ਤੁਹਾਡੇ ਬਾਰੇ ਗੱਲ ਕਰਦੇ ਆ, ਤੁਸੀਂ ਕੰਮ ਕੀ ਕਰਦੇ ਹੈਗੇ ਹੋ? ਮੈਨੂੰ ਕਿਹਾ, ਮੈਂ ਕਿਹਾ ਮੈਂ ਕਾਉਂਸਲਰ ਹਾਂ। ਕਹਿੰਦੇ ਅੱਛਾ ਠੀਕ ਆ, ਕਹਿੰਦੀ ਮੈਨੂੰ ਮੈਂਟਲ ਹੈਲਥ ਕਾਉਂਸਲਿੰਗ ਦੀ ਬਹੁਤ ਲੋੜ ਹੈਗੀ ਆ। ਮੈਂ ਕਿਹਾ ਨਹੀਂ, ਮੈਂ ਉਹ ਕਾਉਂਸਲਰ ਨਹੀਂ ਹੈਗਾ, ਮੈਂ ਸਿਟੀ ਕਾਉਂਸਲਰ ਹਾਂ, ਮੈਂ ਪੋਲੀਟੀਸ਼ੀਅਨ ਹੈਗਾ ਆ। ਕਹਿੰਦੇ ਅੱਛਾ ਠੀਕ ਆ, ਕਹਿੰਦੀ ਮਤਲਬ ਤੁਸੀਂ ਫਿਰ ਸਾਰੀ ਸਿਟੀ ਦੀ ਕਾਉਂਸਲਿੰਗ ਕਰਦੇ ਆ? ਮੈਂ ਕਹਿੰਦੀ ਮੈਂ ਕਿਸੇ ਦੀ ਕਾਉਂਸਲਿੰਗ ਨਹੀਂ ਕਰਦਾ। ਮੈਂ ਕਿਹਾ ਕਾਉਂਸਲਰ ਇੱਕ ਅਹੁਦਾ ਹੁੰਦਾ ਹੈ ਜਿਹੜਾ ਇਲੈਕਟਡ ਅਫੀਸ਼ੀਅਲ ਆ, ਜਿਹੜਾ ਲੋਕਲ ਪੋਲੀਟੀਸ਼ੀਅਨ, ਉਹਨੂੰ ਕਾਉਂਸਲਰ ਕਹੀਦਾ ਆ। ਮੈਂ ਜਿਹੜੀ ਤੁਸੀਂ ਕਾਉਂਸਲਿੰਗ ਦੀ ਗੱਲ ਕਰਦੇ ਹੋ ਉਹ ਦੂਜੀ ਹੈਗੀ ਆ। ਐਂਡ ਦੈਨ ਹੈਡ ਟੂ ਹੈਲਪ ਹਰ, ਮੈਂ ਉਹਨਾਂ ਨੂੰ ਇੱਕ ਏਜੰਸੀ ਦੇ ਨਾਲ ਕਨੈਕਟ ਵੀ ਕੀਤਾ। ਬਟ ਸਮਟਾਈਮਸ ਆਈ ਵਾਜ਼ at least happy. It always makes me laugh in my head, ਹੈ ਨਾ, ਜਦੋਂ ਮੈਂ ਇਹ ਸਟੋਰੀ ਦੇ ਬਾਰੇ ਸੋਚਦਾ ਹੈਗਾ ਆ। it was something that was sad, but you know, ਉਹ ਭੈਣ ਜਿੱਥੇ ਵੀ ਹੋਊਗੀ ਉਹ ਵੀ ਕਦੀ ਇਹਦੇ ਬਾਰੇ ਸੋਚੂਗੀ, ਸ਼ਾਇਦ you know she'll be laughing about it one day too, ਕਿ ਹੈ ਨਾ, ਮੈਂ ਇੱਕ it was just a funny thing। ਹਾਂਜੀ, ਇਹ ਭਾਜੀ ਨਾ ਚੱਕਰ ਇਹ ਆ ਕਿ ਆਪਾਂ ਨਾ ਬਹੁਤ ਛੋਟੇ 18 ਸਾਲ ਦੀ ਉਮਰ 'ਚੋਂ ਘਰੋਂ ਬਾਹਰ ਆ ਜਾਂਦੇ ਆ ਨਾ, ਤਾਂ ਇੰਨਾ ਐਕਸਪਲੋਜਰ ਵੀ ਨਹੀਂ ਮਿਲਿਆ ਹੁੰਦਾ। ਬਾਕੀ ਨਾ ਉੱਥੇ ਤੁਹਾਨੂੰ ਮੈਂ ਦੱਸਿਆ ਇੰਡੀਆ ਦੀ ਪੋਲੀਟਿਕਸ, ਸਿਟੀ ਕਾਉਂਸਲਸ ਵਗੈਰਾ, ਇੰਨਾ ਜ਼ਿਆਦਾ ਉਹ ਪਤਾ ਨਹੀਂ ਹੁੰਦਾ ਹੈਗਾ। ਉੱਥੇ ਮੁੱਖ ਮੰਤਰੀ, ਪ੍ਰਧਾਨ ਮੰਤਰੀ ਚੱਲਦਾ, ਉਹ ਫਿਰ ਉਹਦੇ ਨਾਲ ਨਾ ਪੋਲੀਟਿਕਸ ਮਤਲਬ ਬਹੁਤ ਡਿਫਰੈਂਟ ਲੈਵਲ 'ਤੇ ਚਲੇ ਜਾਂਦੀ ਹੈ। ਇੱਕੋ ਪਰਿਵਾਰ ਕੋਲੇ ਰਹਿ ਜਾਂਦੀ ਆ, ਤਾਂ ਯੰਗ ਬੰਦਾ ਵੀ ਨਹੀਂ ਆਉਂਦਾ ਹੈਗਾ, ਹੈ ਨਾ, ਕੋਈ ਡਿਫਰੈਂਟ ਸੋਚ, ਕਿਸੇ ਦਾ ਇੰਟਰਸਟ ਵੀ ਹੁੰਦਾ ਵਾ। ਤੁਸੀਂ ਭਾਅ ਜੀ ਗੱਲ ਕੀਤੀ ਵਲੰਟੀਅਰ ਦੀ, ਥੈਂਕਸ, ਹੈ ਨਾ, ਤੁਸੀਂ ਰਿਮਾਈਂਡ ਮੈਨੂੰ ਕਰਾਇਆ ਵਾ। ਰਿਫਿਊਜੀ ਕੈਂਪਸ 'ਚ ਰਹਿਣਾ ਬਹੁਤ ਔਖਾ ਵਾ, ਹੈ ਨਾ, ਅਤੇ ਤੁਹਾਨੂੰ ਚਾਂਸ ਮਿਲਿਆ, ਤੁਸੀਂ ਯੂਕਰੇਨ ਦੇ ਰਿਫਿਊਜੀਜ਼ ਦੇ ਨਾਲ ਹੁਣੇ ਜਾ ਕੇ ਆਏ ਹੋ ਨਾ, ਥਰੂ ਖਾਲਸਾ ਏਡਸ ਪੋਲੈਂਡ ਦੇ ਵਿੱਚ। ਕਿੱਦਾਂ ਦਾ ਸੀ ਤੁਹਾਡਾ ਉਹ ਐਕਸਪੀਰੀਅੰਸ? I would never forget that experience। ਜਦੋਂ ਯੂਕਰੇਨ ਦੇ ਵਿੱਚ ਵਾਰ ਸਟਾਰਟ ਹੋਇਆ, ਰਸ਼ੀਆ ਨੇ ਉੱਥੇ ਅਟੈਕ ਕੀਤਾ, ਖਾਲਸਾ ਏਡ ਤੁਹਾਨੂੰ ਪਤਾ ਹੈਗਾ, ਰਵੀ ਸਿੰਘ ਹੁਣਾਂ ਨੇ ਬਹੁਤ ਵਧੀਆ ਇੱਕ ਕੰਮ ਕੀਤਾ ਦੁਨੀਆ ਦੇ ਵਿੱਚ। ਐਂਡ ਲਾਈਕ ਆਈ ਸੈਡ ਗੋਜ਼ ਬੈਕ ਟੂ ਦ ਸੇਮ ਪੁਆਇੰਟ, ਉਹ ਇੰਨਾ ਵਧੀਆ ਇੱਕ ਕੰਮ ਕਰ ਰਹੇ ਆ। ਜਦੋਂ ਤੁਸੀਂ ਹੁਣ ਸਿੱਖ ਵੱਲ ਦੇਖਦੇ ਹੈਗੇ ਹੋ, ਤੁਹਾਡੇ ਮਾਇੰਡ ਦੇ ਵਿੱਚ ਆਉਂਦਾ ਕਿ ਹਾਂ ਇਹ ਸੇਵਾ ਕਰਦੇ ਹੈਗੇ ਆ, ਇਹ ਕਮਿਊਨਿਟੀ ਦੇ ਕੁਝ ਕਰਦੇ। ਸੋ ਐਨੀਵੇਜ਼ ਖਾਲਸਾ ਏਡ ਆਰਗੇਨਾਈਜੇਸ਼ਨ ਦੇ ਨਾਲ, ਉਹਨਾਂ ਦਾ ਜਿਹੜਾ ਕੈਨੇਡਾ ਚੈਪਟਰ ਆ, ਉਹਨਾਂ ਦੇ ਨਾਲ ਆਪਾਂ ਵਾਲੰਟੀਅਰਸ ਇੱਥੋਂ ਇੱਕ ਛੋਟੀ ਟੀਮ ਇੱਥੋਂ ਆਪਾਂ ਸਾਰੇ ਜਾਣੇ ਗਏ ਸੀਗੇ। ਪੋਲੈਂਡ ਸੀਗੇ ਆਪਾਂ ਰੁਕੇ ਹੋਏ, ਵਾਰਸਾ ਮੇਨਲੀ, ਜਿਹੜਾ ਪੋਲੈਂਡ ਦਾ ਕੈਪੀਟਲ ਹੈਗਾ ਆ, ਕਿਉਂਕਿ ਉਹ ਨੈਕਸਟ ਡੋਰ ਕੰਟਰੀ ਆ, ਯੂਕਰੇਨ ਦੀ ਗੁਆਂਢੀ ਮੁਲਕ ਆ। ਸੋ ਜਿਹੜੇ ਵੀ ਉੱਥੇ ਰੈਫਿਊਜੀਜ਼ ਆਉਂਦੇ ਉੱਥੇ ਆ ਕੇ ਰਹਿੰਦੇ ਆ। ਉੱਥੇ ਬਹੁਤ ਵੱਡਾ ਕੈਂਪ ਸੀਗਾ, ਆਪਾਂ ਉੱਥੇ ਲੰਗਰ ਦੀ ਸੇਵਾ ਕੀਤੀ, ਹੌਟ ਮੀਲਸ ਉਹਨਾਂ ਨੂੰ ਲੋੜ ਸੀਗੀ, ਸੋ ਆਪਾਂ ਉਹ ਸੈਟਅਪ ਕਰਕੇ ਉਹਨਾਂ ਨੂੰ ਆਪਾਂ ਮੀਲਸ ਪ੍ਰੋਵਾਈਡ ਕਰਦੇ ਸੀਗੇ। ਸੋ ਕਿੰਨੀਆਂ ਚੀਜ਼ਾਂ ਤਾਂ ਸਿੱਖਣ ਨੂੰ ਵੀ ਮਿਲੀਆਂ। ਇਹ ਸਾਡੇ ਲਈ ਔਖਾ ਟਾਈਮ ਨਹੀਂ ਸੀਗਾ, ਔਖਾ ਟਾਈਮ ਇਸ ਫॉर ਦ ਰੈਫਿਊਜੀਜ਼, ਰਾਈਟ, ਜਿਹੜਾ ਸਾਰਾ ਕੁਝ ਛੱਡ ਕੇ ਆਉਂਦੇ ਹੈਗੇ ਆ। ਬਟ ਤੁਸੀਂ ਦੇਖਦੇ ਹੋ ਕਿ ਜਿਹੜੇ ਉੱਥੇ ਬੱਚੇ ਵੀ ਆਉਂਦੇ ਸੀਗੇ, ਉਹਨਾਂ ਦੇ ਚਿਹਰੇ ਦੇ ਉੱਤੇ ਖੁਸ਼ੀ ਰਹਿੰਦੀ ਆ ਹਮੇਸ਼ਾ, ਰਾਈਟ, ਕਿਉਂਕਿ ਉਹ ਅਤੇ ਉਹਨਾਂ ਦੇ ਮਨ ਦੇ ਵਿੱਚ ਇਹ ਵੀ ਉਮੀਦ ਰਹਿੰਦੀ ਹੈ ਕਿ ਇੱਕ ਦਿਨ ਆਪਾਂ ਵਾਪਸ ਘਰ ਮੁੜ ਕੇ ਜਾਣਾ। ਉਹਨਾਂ ਨੂੰ ਕੈਨੇਡਾ ਨੇ ਵੀ ਦਰਵਾਜ਼ੇ ਖੋਲ੍ਹੇ, ਅਮਰੀਕਾ ਨੇ ਵੀ, ਸਾਰੇ ਨੇ ਕਿ ਇੱਥੇ ਆ ਜਾਓ, ਤੁਸੀਂ ਜਾ ਸਕਦੇ ਹੋ, ਉਹਨਾਂ ਤੋਂ ਆਪਸ਼ਨ ਹੈਗਾ ਆ। ਬਟ ਉਹਨਾਂ ਦਾ ਮੰਨ ਹੈ ਕਿ ਆਪਾਂ ਨਹੀਂ, ਵਾਪਸ ਆਪਣੇ ਘਰ ਇੱਕ ਦਿਨ ਜਾਣਾ ਹੈਗਾ ਆ। ਇੱਕ ਸਟੋਰੀ ਮੈਂ ਇੱਕ ਵਾਰੀ ਪਹਿਲਾਂ ਵੀ ਮੈਂ ਕਿਸੇ ਹੋਰ ਦੇ ਨਾਲ ਆਈ ਥਿੰਕ ਔਨਲਾਈਨ ਸ਼ੇਅਰ ਕੀਤੀ ਸੀਗੀ। ਆਪਾਂ ਉੱਥੇ ਸੇਵਾ ਕਰ ਰਹੇ ਸੀਗੇ, ਸਾਰਾ ਕੁਛ ਕਰ ਰਹੇ ਸੀਗੇ, ਸਾਡੇ ਕੋਲ ਕੁਕੀਜ਼ ਵੀ ਸੀਗੇ, ਬਿਸਕਿਟਸ ਵੀ ਸੀਗੇ ਬੱਚਿਆਂ ਦੇ ਲਈ। ਸੋ ਇੱਕ ਬੱਚਾ ਆਇਆ, ਕਹਿੰਦਾ ਮੈਨੂੰ ਇੱਕ, ਸਾਡੀ ਲੈਂਗੁਏਜ ਇੰਨੀ ਡਿਫਰੈਂਸ ਆ, ਇਸ਼ਾਰਿਆਂ ਦੇ ਨਾਲ ਹੀ ਗੱਲ ਕਰਦੇ ਸੀਗੇ। ਉਹ ਕਹਿੰਦੇ ਮੈਨੂੰ ਆਹ ਬਿਸਕਿਟ ਦਾ ਪੈਕਟ ਚਾਹੀਦਾ ਹੈਗਾ ਆ, ਵੱਡਾ ਪੈਕਟ ਸੀਗਾ, ਮੈਂ ਉਹਨੂੰ ਦਿੱਤਾ। ਉਹ ਬੱਚਾ ਲੈ ਕੇ ਦੌੜ ਗਿਆ, ਆਪਣੇ ਫਰੈਂਡਸ ਨੂੰ ਸਾਰਿਆਂ ਨੂੰ ਵੰਡ ਕੇ ਉਹਨੇ ਖਾਧੇ ਅਤੇ ਵਾਪਸ ਆਇਆ। ਅਤੇ ਉਹਨੇ ਜਦੋਂ ਉਹ ਲੈ ਕੇ ਚੱਲਿਆ ਸੀਗਾ, ਮੈਂ ਪੈਕਟ ਖੋਲ੍ਹਿਆ, ਜਿਹੜਾ ਉੱਪਰ ਪੀਸ ਸੀਗਾ, ਆਈ ਡੋਨਟ ਨੋ ਵਾਈ, ਮੈਂ ਚੱਕ ਲਿਆ ਸੀਗਾ ਪਹਿਲਾਂ ਹੀ, ਆਈ ਟੁੱਕ ਇਟ ਫਰਮ ਹਿਮ ਇਨ ਫਰੰਟ ਆਫ ਹਿਮ। ਜੋ ਮੈਂ ਤਾਂ ਖੋਲ੍ਹਿਆ, ਮੈਂ ਇੱਕ ਲੈ ਲਿਆ, ਮੈਂ ਉਹਨੂੰ ਸਾਰਾ ਪੈਕਟ ਦੇ ਦਿੱਤਾ, ਉਹ ਚਲਾ ਗਿਆ ਸਾਰਿਆਂ ਨੂੰ ਵੰਡ ਕੇ, ਅਤੇ ਮੈਂ ਉਹ ਖਾ ਲਿਆ ਸੀਗਾ। ਸੋ ਜਦੋਂ ਵਾਪਸ ਆਇਆ, ਉਹ ਮੈਨੂੰ ਇਸ਼ਾਰੇ ਨਾਲ ਕਹੇ ਕਿ ਇੱਕ ਰਹਿੰਦਾ ਆ, ਮੈਂ ਤੇਰੇ ਲਈ ਰੱਖਿਆ,
ਕਿ ਉਹਨੇ ਦੇਖਿਆ ਸੀ ਆਪਾਂ ਸਾਰੇ ਕੰਮ ਕਰਦੇ ਸੀ, ਸਾਰੇ ਥੱਕੇ ਸੀਗੇ, ਉਹ ਮੈਨੂੰ ਕਹਿੰਦਾ ਤਾਂ ਖਾ ਲਾ, ਹੈ ਨਾ। ਮੈਂ ਉਹਨੂੰ ਕਿਹਾ ਨਹੀਂ, ਮੈਂ ਕਿਹਾ ਤੂੰ ਲੈ ਜਾ, ਹੈ ਨਾ, ਸਾਰਿਆਂ ਲਈ ਸਾਡੇ ਕੋਲ ਫੂਡ ਹੈਗਾ, ਕੋਈ ਗੱਲ ਨਹੀਂ। ਹਾਂਜੀ। ਬਸ ਸਾਡੀ ਲੈਂਗੁਏਜ ਬੈਰੀਅਰ ਹੋਣ ਕਾਰਨ ਉਹਨੇ ਉਹ ਲਾਸਟ ਵਾਲਾ ਬਿਸਕਟ ਲਿਆ ਅਤੇ ਉਹਨੇ ਮੇਰੇ ਮੂੰਹ ਦੇ ਉੱਤੇ ਇੱਦਾਂ ਹੈ ਨਾ ਫੋਰਸ ਕਰਨ ਲੱਗ ਗਿਆ, ਅਤੇ ਉਹ ਇੱਦਾਂ ਘੂਰੀ ਵੱਟ ਕੇ ਨਾ ਇੱਦਾਂ ਕਵੇ ਕਿ ਇਹਨੇ ਖਾ ਇਹਨੂੰ, ਹੈ ਨਾ। ਐਂਡ ਆਈ ਸਟਾਰਟਡ ਕ੍ਰਾਇੰਗ, ਰਾਈਟ, ਕਿਉਂਕਿ ਮੈਨੂੰ ਯਕੀਨ ਨਹੀਂ ਆਉਂਦਾ ਸੀਗਾ ਕਿ ਸਾਰੇ ਕੁਝ ਛੱਡ ਕੇ ਇਹਨਾਂ ਤੋਂ ਕੁਛ ਨਹੀਂ ਹੈਗਾ, ਇਹਨਾਂ ਦਾ ਫਿਊਚਰ ਕਿੰਨਾ ਡਾਰਕ ਆ, ਰਾਈਟ। ਤੁਸੀਂ ਸੋਚੋ ਉਹਨਾਂ ਦੇ ਮੈਂਟਲ ਹੈਲਥ ਕਿੱਥੇ ਹੋਊਗੀ, ਇਟ ਇਜ਼ ਸੋ ਡਿਫਿਕਲਟ ਫॉर them, ਬਟ ਤਾਂ ਵੀ ਬੱਚੇ ਦੀ ਜਿਹੜੀ ਮਾਸੂਮੀਅਤ ਹੈਗੀ ਆ, ਇਹ ਰੱਬ ਦੀ ਬਣਾਈ ਦੁਨੀਆ ਆ। ਉਹ ਬੱਚਾ ਮੈਨੂੰ ਤਾਂ ਵੀ ਕਵੇ ਕਿ ਤੂੰ, ਮੈਂ ਪਹਿਲਾ ਬਿਸਕਿਟ ਖਾਧਾ ਸੀ, ਉਹਨੂੰ ਯਾਦ ਸੀ ਇਹਨੂੰ ਭੁੱਖ ਹੈਗੀ ਆ, ਉਹਨੇ ਆਖਰੀ ਵਾਲਾ ਵੀ ਮੈਨੂੰ ਇਹਦਾ ਫੋਰਸ ਕਰਦਾ ਸੀਗਾ ਨਹੀਂ ਤੂੰ ਇਹਨੂੰ ਖਾ, ਅਤੇ ਉਹ ਉਹਨਾਂ ਚਿਰ ਹਟਿਆ ਨਹੀਂ ਜਿੰਨਾ ਚਿਰ ਮੈਂ ਉਹਦੇ ਕੋਲ ਬਿਸਕਿਟ ਲੈ ਕੇ ਖਾਧਾ। ਸੋ there's many stories like that, but it's a really good experience. ਵੰਡਰਫੁਲ ਭਾਅ ਜੀ, ਬਹੁਤ ਕੋਈ ਇਹਦਾ ਆਨਸਰ ਹੀ ਨਹੀਂ ਹੈਗਾ ਨਾ, ਇਸ ਤੋਂ ਬਾਅਦ ਬੰਦਾ ਕੀ ਬੋਲੇ। ਜਾਂ ਉੱਥੇ ਤੁਹਾਨੂੰ ਕਦੇ ਇੱਦਾਂ ਤੁਸੀਂ ਨੇੜੇ ਸੀਗੇ ਜਿੱਥੇ ਵਾਰ ਹੋ ਰਹੀ ਸੀ, ਜਾਂ ਤੁਹਾਨੂੰ ਕੋਈ ਸੁਣਦਾ ਹੁੰਦਾ ਸੀ ਉੱਥੇ? ਇੱਕ ਵਾਰ ਆਪਾਂ ਬਾਰਡਰ ਦੇ ਕੋਲ ਇੱਕ ਰਾਤ ਰਹੇ ਵੀ ਸੀਗੇ। ਤੁਸੀਂ ਯੂਕਰੇਨ ਵਾਲੇ ਸਾਈਡ ਬਹੁਤ ਡਿਫੀਕਲਟ ਹੁੰਦਾ ਆ ਉੱਥੇ ਜਾਣ ਨੂੰ, ਐਂਡ ਇਟਸ ਨਾਟ ਸੇਫ ਟੂ ਗੋ ਈਦਰ, ਮਿਲਟਰੀ ਤੁਹਾਨੂੰ ਲੈ ਕੇ ਜਾਂਦੀ ਹੈਗੀ ਆ, ਬਟ ਆਪਾਂ ਬਾਰਡਰ ਦੇ ਕੋਲ ਗਏ ਸੀਗੇ, ਉੱਥੇ ਇੱਕ ਸ਼ਹਿਰ ਆ, ਉੱਥੇ ਆਪਾਂ ਰਹੇ। ਅਤੇ ਪੋਲੈਂਡ ਵਾਲੇ ਸਾਈਡ ਤੁਹਾਨੂੰ ਸਾਰਾ ਡਿਫਰੈਂਸ ਪਤਾ ਲੱਗਦਾ, ਯੂਕਰੇਨ ਕਿੱਥੇ, ਪੋਲੈਂਡ ਕਿੱਥੇ। ਜਦੋਂ ਤੁਸੀਂ ਖੜ੍ਹ ਕੇ ਉੱਥੇ ਇੱਕ ਪਹਾੜ ਸੀਗਾ, ਉੱਥੇ ਖੜ੍ਹ ਕੇ ਤੁਸੀਂ ਦੇਖਦੇ ਹੋ ਜਿੱਥੇ ਲਾਈਟਾਂ ਜਗਦੀਆਂ ਆ ਉਹ ਪੋਲੈਂਡ ਆ, ਜਦ ਦੂਜੇ ਪਾਸੇ ਦੇਖਦੇ ਹੋ ਪੂਰਾ ਜਿੱਦਾਂ ਪਿਚ ਬਲੈਕ ਡਾਰਕ, ਲਾਈਕ ਡਾਰਕਰ ਦੈਨ ਦ ਸਕਾਈ, ਦੈਟਸ ਯੂਕਰੇਨ, ਕਿ ਉੱਥੇ ਕੋਈ ਲਾਈਟ ਨਹੀਂ ਚੱਲਦੀ ਇਸ ਟਾਈਮ, ਇਟਸ ਸੋ ਡਾਰਕ। ਸੋ ਵੀ ਵਰ ਦੈਟ ਕਲੋਜ਼ ਟੂ ਦ ਬੋਰਡਰ। ਫਿਰ ਸਵੇਰੇ ਆਪਾਂ ਬੋਰਡਰ ਦੇ ਉੱਤੇ ਵੀ ਗਏ, ਉੱਥੇ ਕਾਫੀ ਹੋਰ ਔਰਗਨਾਈਜੇਸ਼ਨਸ ਨੇ ਆਪਣੇ ਕੈਂਪ ਸੈਟਅਪ ਕੀਤੇ ਸੀਗੇ, ਰੈਫਿਊਜੀਜ਼ ਨੂੰ ਰਿਸੀਵ ਕਰ ਰਹੇ ਸੀਗੇ, ਦੂਜੇ ਸ਼ਹਿਰਾਂ ਨੂੰ ਭੇਜ ਰਹੇ ਸੀ, ਬੱਸਾਂ ਆਉਂਦੀਆਂ ਸੀਗੀਆਂ ਚੱਕ ਕੇ ਉਹਨਾਂ ਨੂੰ ਡਿਫਰੈਂਟ ਕੰਟਰੀਜ਼ ਲੈ ਕੇ ਜਾਂਦੀਆਂ ਸੀਗੀਆਂ। ਸੋ ਉੱਥੇ ਆਪਾਂ ਇੱਕ ਰਾਤ ਇੱਕ ਦਿਨ ਆਪਾਂ ਉੱਥੇ ਸਪੈਂਡ ਕੀਤਾ। ਉੱਥੇ ਐਕਟਿਵ ਵਾਰ ਉੱਥੇ ਨਹੀਂ ਤੁਹਾਨੂੰ ਦੇਖਣ ਨੂੰ ਮਿਲਦੀ, ਕਿਉਂਕਿ ਉਹ ਥੋੜ੍ਹੀ ਮੋਰ ਟੂਵਰਡਸ ਦ ਰਸ਼ੀਅਨ ਸਾਈਡ, ਉੱਥੇ ਉਹ ਸਾਰੇ ਦੇਖਣ ਨੂੰ ਮਿਲਦੀ ਆ, ਬਟ ਯੂ ਕੈਨ ਟੈਲ, ਯੂ ਕੈਨ ਸੀ ਵੈਨ ਪੀਪਲ ਕਮ, ਤੁਹਾਨੂੰ ਪਤਾ ਹੈ ਸਾਰੇ ਕੁਝ ਛੱਡ ਕੇ ਆਏ ਆ। ਸਾਡੇ ਕੈਂਪ ਦੇ ਵਿੱਚ ਵੀ ਆਪਾਂ ਕਈ ਲੋਕਾਂ ਦੇ ਹੁਣ ਫੇਸ ਤੋਂ ਉਹਨਾਂ ਨੂੰ ਆਪਾਂ ਯਾਦ ਰੱਖਣ ਲੱਗ ਗਏ ਸੀਗੇ, ਇਹ ਬੰਦਾ, ਇਹ ਔਰਤ ਨੂੰ ਆਪਾਂ ਰੋਜ਼ ਦੇਖਦੇ ਹਾਂ, ਇਹ ਬੱਚੇ ਨੂੰ ਆਪਾਂ ਰੋਜ਼ ਦੇਖਦੇ ਹੈਗੇ ਹਾਂ। ਐਂਡ ਦੇ ਵੁੱਡ ਗੈਟ ਨਿਊਜ਼ ਕਿ ਪਿੱਛੇ ਫੋਨ ਚੱਲਣੋਂ ਹਟ ਗਏ, ਦੈਨ ਦ ਨੈਕਸਟ ਡੇ ਦੇ ਵੁੱਡ ਗੈਟ ਨਿਊਜ਼ ਕਿ ਉਹਨਾਂ ਦਾ ਪਿਓ, ਉਹਨਾਂ ਦੇ ਭਰਾ ਸਾਰੇ ਹੁਣ ਡੈਡ ਹੋ ਗਏ ਆ। ਸੋ yeah, so you would see that on their face too. It was up and down time. ਇੰਨੀ ਹੇਟ ਨਹੀਂ ਹੋਣੀ ਚਾਹੀਦੀ ਦੁਨੀਆ 'ਚ, ਇੰਨੀ ਜ਼ਿਆਦਾ ਹੇਟ ਨਹੀਂ ਹੋਣੀ ਚਾਹੀਦੀ। ਵਾਰ ਇਜ਼ ਨਾਟ ਦ ਆਨਸਰ। No, it's never going to be the answer. ਤੁਸੀਂ ਭਾਈ ਇੰਨੀ ਯੰਗ ਏਜ 'ਚ ਆਏ ਹੈ ਨਾ ਪੋਲੀਟਿਕਸ 'ਚ, ਤਾਂ ਬਹੁਤ ਬੱਚੇ ਵੀ ਹੋਣਗੇ ਜਿਹੜੇ ਯੰਗ ਏਜ 'ਚ ਆਉਣਾ ਚਾਹੁੰਦੇ ਹੋਣਗੇ, ਜਾਂ ਆਪਣੇ ਬੈਕ ਆਫ ਦਾ ਮਾਈਂਡ ਸੋਚਦੇ ਹੋਣਗੇ ਵੀ ਅਸੀਂ ਪੋਲੀਟਿਕਸ ਜੁਆਇਨ ਕਰਨੀ ਆ, ਕਿਉਂਕਿ ਯੂਜਲੀ ਲੋਕ ਲੇਟ 30s 'ਚ ਜਾਂ 40s 'ਚ ਆਉਂਦੇ ਨੇ। ਉਹਨਾਂ ਦੇ ਲਈ ਕੋਈ ਮੋਟੀਵੇਸ਼ਨਲ ਮੈਸੇਜ ਆਪਣੇ ਵੱਲੋਂ ਦੇਣਗੇ, ਉਹਨਾਂ ਦੇ ਲਈ ਕੋਈ ਸਲਾਹ? ਜ਼ਰੂਰ। ਇਹ ਸਲਾਹ ਪੋਲੀਟਿਕਸ ਦੇ ਲਈ ਵੀ, ਦੁਨੀਆ ਦੇ ਹਰ ਇੱਕ ਫੀਲਡ ਦੇ ਵਿੱਚ, ਕਿਸੇ ਫੀਲਡ ਦੇ ਵਿੱਚ ਤੁਸੀਂ ਐਂਟਰ ਕਰਨਾ, ਕੋਈ ਵੀ ਏਜ 'ਤੇ, ਚਾਹੇ ਤੁਸੀਂ ਯੰਗ ਹੈਗੇ ਹੋ, ਚਾਹੇ ਤੁਸੀਂ ਯੂ ਮਾਈਟ ਹੈਵ ਈਵਨ ਰਿਟਾਇਰਡ ਆਲਰੈਡੀ, ਬਟ ਲਾਈਫ ਚੱਲਦੀ, ਜਿੰਨਾ ਚਿਰ ਲਾਈਫ ਚੱਲਦੀ ਆ, ਐਵਰੀ ਡੇ ਇਜ਼ ਅ ਨਿਊ ਡੇ। ਤੁਹਾਡੀ ਏਜ ਉਸ ਦਿਨ ਦੀ ਨਹੀਂ ਮੈਟਰ ਕਰਦੀ ਹੈਗੀ। ਜਦੋਂ ਤੁਸੀਂ ਰਾਤ ਨੂੰ ਸੌਣਾ ਹੈ, ਤੁਹਾਨੂੰ ਪਤਾ ਨਹੀਂ ਕੱਲ੍ਹ ਦਾ ਦਿਨ ਤੁਹਾਡਾ ਹੈਗਾ ਕਿ ਨਹੀਂ, ਅਤੇ ਜਦੋਂ ਤੁਸੀਂ ਸਵੇਰ ਨੂੰ ਉੱਠਦੇ ਹੈਗੇ ਹੋ, ਦੈਟਸ ਅ ਨਿਊ ਡੇ। That's a new day even if you're 18. That's a new day even if you're 60 years old, right? ਜੋ ਤੁਹਾਡੇ ਲਈ ਕੋਈ ਗੋਲ ਹੈਗਾ ਜਾਂ ਜਿਹੜੇ ਵੀ ਕੰਮ ਦੇ ਵਿੱਚ ਤੁਸੀਂ ਕਰਨਾ ਚਾਹੁੰਦੇ ਹੈਗੇ ਹੋ, ਤੁਸੀਂ ਆਪਣਾ ਫੋਕਸ ਉੱਥੇ ਕਰੋ, ਤੁਸੀਂ ਉਹ ਕੰਮ ਨੂੰ ਕਰੋ। ਤੁਹਾਨੂੰ ਕੋਈ ਕਹਿੰਦਾ ਤੁਸੀਂ ਇਹ ਨਹੀਂ ਕਰ ਸਕਦੇ ਹੈਗੇ ਆ, there are nobody can tell you ਕਿ ਤੂੰ ਇਹ ਕੰਮ ਕਰ ਸਕਦਾ ਕਿ ਨਹੀਂ ਕਰ ਸਕਦਾ ਹੈਗਾ ਆ। God's got that in his hand, right? If God has your back on it, you can do anything you want in the world. ਅਤੇ ਆਪਾਂ ਉਸ ਦਿਨ ਵੀ ਗੱਲ ਕੀਤੀ ਸੀਗੀ, I always believe it, hard work, you can just outwork everything. You can outwork racism, you can outwork ਕੋਈ ਵੀ ਚੀਜ਼, ਤੁਹਾਡੀ ਏਜ, ਯੂ ਕੈਨ ਆਊਟਵਰਕ ਯੂਰ ਹੈਲਥ, ਯੂ ਕੈਨ ਆਊਟਵਰਕ ਐਵਰੀਥਿੰਗ, ਰਾਈਟ? ਕੋਈ ਵੀ ਚੀਜ਼ ਤੁਹਾਨੂੰ ਜਿਹੜੀ ਪਿੱਛੇ ਖਿੱਚਦੀ ਹੈਗੀ ਆ, ਮਿਹਨਤ ਦਾ ਰਾਹ ਹੈਗਾ ਆ ਜਿਹੜਾ ਯੂ ਕੈਨ ਯੂਜ਼ ਟੂ ਓਵਰਕਮ ਐਨੀਥਿੰਗ। ਸੋ ਤੁਸੀਂ ਪੋਲੀਟਿਕਸ ਦੇ ਵਿੱਚ ਐਂਟਰ ਕਰਨਾ ਆ, ਨਾ ਮੈਨੂੰ ਪੁੱਛਣਾ ਪੈਣਾ, ਨਾ ਹੋਰ ਕੋਈ ਪੋਲੀਟੀਸ਼ੀਅਨ ਨੂੰ ਪੁੱਛਣਾ ਪੈਣਾ ਆ, ਤੁਹਾਡਾ ਹੱਕ ਹੈਗਾ ਆ। ਇਫ ਯੂ ਓਵਰ ਦ ਏਜ 18, ਕੈਨੇਡੀਅਨ ਸਿਟੀਜ਼ਨ ਲਿਵਿੰਗ ਕੈਨੇਡਾ, ਯੂ ਕੈਨ ਰਨ ਫॉर ਆਫਿਸ, ਤੁਸੀਂ ਰਨ ਕਰ ਸਕਦੇ ਹੈਗੇ ਹੋ। ਵੈਰੀ ਗੁੱਡ ਸਕਸੈਸ ਸਟੋਰੀ, ਜਗਮੀਤ ਸਿੰਘ came from nothing, he's a leader of a national party, right? ਹੋਰ ਵੀ ਜਿੰਨੇ ਵੀ ਆਪਣੇ ਇਲੈਕਟਡ ਅਫੀਸ਼ੀਅਲ ਹੈਗੇ, ਕੈਬਨਿਟ ਮੈਂਬਰਸ ਹੈਗੇ ਆ, ontario ਗਵਰਨਮੈਂਟ ਦੇ ਵਿੱਚ, ਫੈਡਰਲ ਗਵਰਨਮੈਂਟ ਦੇ ਵਿੱਚ,
ਉਹ ਵੀ ਤੁਹਾਡੇ ਵਰਗੇ ਬੱਚੇ ਸੀਗੇ ਐਟ ਵਨ ਪੁਆਇੰਟ ਰਾਈਟ, ਉਹ ਵੀ ਹੁਣ ਇਸ ਉਮਰ ਦੇ ਵਿੱਚ ਆ ਕੇ ਜਿੱਥੇ ਵੀ ਇਲੈਕਸ਼ਨ ਰਨ ਕਰ ਸਕਦੇ ਹੈਗੇ ਆ। ਲੋਟ ਆਫ ਪੀਪਲ ਟੋਲਡ ਮੀ ਯੂ ਕੈਨਟ ਡੂ ਇਟ ਬਟ ਆਈ ਵਰਕਡ ਹਾਰਡ ਐਂਡ ਆਮ ਹੇਅਰ ਆਮ ਪ੍ਰੂਫ। ਯੈਸ ਭਾਈ, ਤੁਹਾਡਾ ਕੋਈ ਖੁਆਬ ਹੈ ਜ਼ਿੰਦਗੀ 'ਚ? ਜਸਟ ਟੂ ਸੀ ਪੀਪਲ ਹੈਪੀ ਟੂ ਬੀ ਓਨੈਸਟ। ਜਿਹੜੇ ਵੀ ਮੇਰੇ ਨੇੜ ਦੇ ਲੋਕ ਹੈਗੇ ਆ, ਸਾਰੀ ਦੁਨੀਆ ਕਦੀ ਖੁਸ਼ ਤਾਂ ਹੋ ਨਹੀਂ ਸਕਦੀ ਹੈਗੀ, ਇਹ ਦੁਨੀਆ ਇੱਦਾਂ ਦੀ ਬਣੀ ਹੋਈ ਆ। ਪਰ ਜਿਹੜੇ ਲੋਕ ਜਿਨ੍ਹਾਂ ਨੂੰ ਤੁਸੀਂ ਪਿਆਰ ਕਰਦੇ ਹੈਗੇ ਹੋ ਉਹ ਖੁਸ਼ ਰਹਿਣ। ਯੂ ਨੋ ਮਾਈ ਵਾਈਫ, ਮਾਈ ਸਿਸਟਰਸ, ਮਾਈ ਬ੍ਰਦਰ, ਮੇਰੇ ਮਾਂ ਪਿਓ, ਮੇਰੇ ਦਾਦਾ ਦਾਦੀ, ਜਿੰਨੇ ਵੀ ਸਾਡੀ ਫੈਮਿਲੀ ਹੈਗੀ ਆ, ਫਰੈਂਡਸ ਹੈਗੇ ਆ, ਬਸ ਉਹਨਾਂ ਨੂੰ ਖੁਸ਼ ਦੇਖਣਾ ਚਾਹੁੰਦੇ ਹੈਗੇ ਆ। ਲਾਈਫ ਇੱਦਾਂ ਹੀ ਇੱਦਾਂ ਹੀ ਲੰਘ ਜਾਵੇ, ਇਟ ਵੁੱਡ ਬੀ ਦ ਬੈਸਟ ਥਿੰਗ ਐਵਰ। ਹਾਂਜੀ, ਇੰਨੇ ਉਤਾਰ ਚੜਾਵ ਦੀ ਜ਼ਿੰਦਗੀ 'ਚ ਜਾਂ ਇੱਥੇ ਆਫਿਸ 'ਚ ਕਦੇ ਕੋਈ ਫਨੀ ਇੰਸੀਡੈਂਟਸ ਹੋਇਆ ਜਾਂ ਕਦੇ ਕੋਈ ਇਹੋ ਜਿਹੀ ਰਿਕੁਐਸਟ ਆਈ ਹੈ ਕਿ ਵੀ ਕੋਈ ਅਜੀਬ ਜਿਹੀ ਰਿਕੁਐਸਟ ਹੋਵੇ, ਫਿਰ ਤੁਸੀਂ ਉਹਨੂੰ ਕਿੱਦਾਂ ਹੈਂਡਲ ਕੀਤਾ ਵਾ ਜਸਟ ਟੂ ਈਜ਼ ਅਪ ਦਾ ਮੂਡ? ਆਲ ਦ ਟਾਈਮ। ਸੋ ਕਿੰਨੀ ਵਾਰੀ ਇੱਦਾਂ ਦੀ ਰਿਕੁਐਸਟ ਆਉਂਦੀਆਂ ਹੈਗੀਆਂ ਜਿਹੜਾ ਬੰਦਾ ਖੁਦ ਸੋਚਦਾ ਯਾਰ ਜਾਂ ਤਾਂ ਮੈਂ ਬੇਵਕੂਫ ਜਾਂ ਜਿਹਨੇ ਮੈਨੂੰ ਕਾਲ ਕੀਤੀ ਆ, ਬਟ ਕਿੰਨੇ ਇੰਸੀਡੈਂਟਸ ਹੁੰਦੇ ਆ। ਲਾਈਕ ਇਫ ਆਈ ਐਮ ਟਰਾਈਂਗ ਟੂ ਥਿੰਕ ਆਫ ਵਨ ਰਾਈਟ ਨਾਓ, ਕਿਸੇ ਨੇ ਕਾਲ ਕੀਤੀ, ਉਹਨਾਂ ਦੇ ਘਰੇ ਹੈ ਨਾ ਇੱਕ ਬੰਦੇ ਦਾ ਅਤੇ ਔਰਤ ਦਾ ਡਿਵੋਰਸ ਚੱਲ ਰਿਹਾ ਹੈਗਾ ਯਾਰ ਰਾਈਟ ਨਾ, ਅਤੇ ਉਹਨਾਂ ਨੇ ਉਹ ਲੇਡੀ ਦੇ ਸਾਈਡ ਤੋਂ ਮੈਨੂੰ ਕਾਲ ਕੀਤੀ ਸੀਗੀ। ਉਹਨਾਂ ਨੇ ਮੈਨੂੰ ਕਿੰਨੀ ਕਹਾਣੀ ਦੱਸੀ, ਮੈਂ ਸੋਚੀ ਜਾਵਾਂ, ਮੈਂ ਕਿਹਾ ਯਾਰ ਇਹ ਕਹਾਣੀ ਕਿੱਥੇ ਪਹੁੰਚੂਗੀ, ਆਈ ਹੈਵ ਨੋ ਆਈਡੀਆ। ਉਹਨਾਂ ਸਾਰੀ ਦੱਸੀ ਅਤੇ ਕਹਿੰਦੇ ਮੈਂ ਕਿਹਾ ਓਕੇ ਠੀਕ ਆ ਜੀ, ਮੈਂ ਕਿਹਾ ਮੈਂ ਤੁਹਾਡੀ ਹੈਲਪ ਕਿੱਦਾਂ ਕਰ ਸਕਦਾ, ਤੁਸੀਂ ਮੈਨੂੰ ਹੁਣ ਇਹ ਦੱਸੋ। ਕਹਿੰਦੇ ਜਿਹੜਾ ਮੁੰਡਾ ਹੈਗਾ ਆ ਅਤੇ ਉਹਦੇ ਮੁੰਡੇ ਦੇ ਮਾਂ ਪਿਓ ਆ, ਤੁਸੀਂ ਜਾ ਕੇ ਉਹਨੂੰ ਇੱਕ ਵਾਰੀ ਦਬਕਾ ਮਾਰ ਦਿਓ, ਉਹਨਾਂ ਨੂੰ ਡਰਾਉਣਾ ਹੈਗਾ ਆ ਰਾਈਟ। ਮੈਂ ਕਿਹਾ ਠੀਕ ਹੈ ਭਾਜੀ, ਦੇਖ ਲੈਂਦੇ ਹਾਂ, ਲਾਈਕ I'll see what I can do, but you know you keep the phone down and you think ਕਿ ਯਾਰ ਇਹ ਕੀ ਰਿਕੁਐਸਟ ਹੈਗੀ, what can I do, right? ਜੇ ਕਿਸੇ ਦਾ ਡਿਵੋਰਸ ਚੱਲਦਾ ਹੈਗਾ, I know it's not a happy thing, it's not a good thing, but ਜੋ ਵੀ ਚੱਲ ਰਿਹਾ ਹੈਗਾ it's your personal problem। ਇਹਦੇ ਵਿੱਚ ਇੱਕ ਲੋਕਲ ਪੋਲੀਟੀਸ਼ੀਅਨ ਹੋਣ ਦੇ ਨਾਤੇ I can't go to anybody's house, ਮੈਂ ਕਿਹਨੂੰ ਡਰਾਉਣਾ, I don't even know if I can scare anybody, right? ਬਟ ਇੱਦਾਂ ਦੀਆਂ ਚੀਜ਼ਾਂ ਕਈ ਵਾਰੀ ਸਾਨੂੰ ਰਿਕੁਐਸਟ ਆਉਂਦੀਆਂ ਹੈਗੀਆਂ ਕੋਈ ਨਾ ਕੋਈ ਚੀਜ਼ ਦੇ ਲਈ। ਕਿਸੇ ਦਾ ਇੱਕ ਵਾਰੀ ਐਕਚੁਅਲੀ ਮੈਨੂੰ ਇਲੈਕਸ਼ਨ ਦੇ ਟਾਈਮ ਕਾਲ ਆਈ, ਉਹਨਾਂ ਨੇ ਕਾਫੀ ਮੈਨੂੰ ਪੰਪ ਦਿੱਤਾ, ਕਹਿੰਦੇ ਭਾਜੀ ਤੁਸੀਂ ਇੰਨਾ ਵਧੀਆ ਬੋਲਦੇ ਆ, ਇੰਨੀ ਵਧੀਆ ਪੱਗ ਬੰਨ੍ਹਦੇ ਆ, ਕੱਪੜੇ ਸੋਹਣੇ ਪਾਉਂਦੇ ਆ, I don't know why, right? He called me, ਉਹਨੇ ਕਿੰਨਾ ਪੰਪ ਦਿੱਤਾ, ਕਹਿੰਦਾ ਭਾਜੀ ਲੇਕਿਨ ਇੱਕ ਗੱਲ ਹੈਗੀ ਆ, ਤੁਸੀਂ ਚੇਂਜ ਕਰੋਗੇ? ਕਹਿੰਦਾ ਜਿਹੜੀ ਤੁਹਾਡੀ ਪਰਸਨੈਲਿਟੀ, ਕਹਿੰਦਾ ਹੁਣ 10 out of 10 ਹੈ, ਕਹਿੰਦਾ 20 out of 10 ਹੋ ਜਾਣੀ ਹੈ ਨਾ। ਮੈਂ ਠੀਕ ਹੈ ਭਾਜੀ ਦੱਸੋ। ਕਹਿੰਦਾ ਤੁਸੀਂ ਨਾ ਆਪਣੀ ਦਾੜੀ ਬੰਨ੍ਹ ਕੇ ਰੱਖਿਆ I'm thinking, ਮੈਂ ਕਿਹਾ ਮੈਂ ਇਹਨੂੰ ਕੀ ਦੱਸਾਂ, ਤੈਨੂੰ ਕੀ ਰਾਈਟ ਆ ਮੇਰੀ ਆਇਡੈਂਟੀਟੀ ਡਿਫਾਈਨ ਕਰਨ ਦਾ। ਤੇ ਕਹਿੰਦੇ ਨਹੀਂ, ਕਹਿੰਦੇ ਭਾਜੀ ਇੱਕ ਵਾਰੀ ਤੁਸੀਂ ਦਾੜੀ ਬੰਨ੍ਹ ਕੇ ਹੈ ਨਾ ਸ਼ੀਸ਼ੇ ਖੜ ਕੇ ਦੇਖਿਓ, I forgot whose name he said, ਕਹਿੰਦਾ ਤੁਸੀਂ ਉਹਦੇ ਵਰਗਨ ਲੱਗਣਾ, ਇੱਦਾਂ ਹੋ ਇੱਦਾਂ ਹੈ ਨਹੀਂ। ਮੈਂ ਠੀਕ ਹੈ ਭਾਜੀ, ਮੈਂ ਕਿਹਾ ਠੀਕ ਹੈ ਭਾਜੀ, ਤੁਹਾਡੀ ਸਲਾਹ ਲੈ ਲਾਂਗੇ, ਠੀਕ ਹੈ, ਨੋ ਪ੍ਰੋਬਲਮ। ਬਟ ਤੁਸੀਂ ਇੱਦਾਂ ਦੇ ਤੁਹਾਨੂੰ ਕਈ ਵਾਰੀ ਕਾਲਸ ਆਉਂਦੇ ਆ, ਯੂ ਸਟਾਰਟ ਲਾਫਿੰਗ, ਇਟਸ ਅ ਗੁੱਡ ਫਨੀ ਮੂਮੈਂਟ ਇਨ ਯਰ ਡੇ। ਯਾ ਭਾਜੀ, ਜੇ ਤੁਹਾਡੀ ਲਾਈਫ 'ਤੇ ਜਾਂ ਤੁਹਾਡੇ ਪੋਲੀਟੀਕਲ ਕਰੀਅਰ 'ਤੇ ਇੱਕ ਥੀਮ ਸੌਂਗ ਲੱਗਣਾ ਹੋਵੇ ਤਾਂ ਤੁਸੀਂ ਕਿਹੜਾ ਚੂਜ਼ ਕਰੋਗੇ ਅਤੇ ਕਿਉਂ? Oh man, that's gonna be hard. Yeah. Theme song, I would do 0 to 100 by Sidhu Moosewala. Yeah. No, he's always in the heart, right? Yeah. Why? You know, it's a song like many of his songs, right? ਉਹਦੇ songs ਨੂੰ ਤੁਸੀਂ positively ਲੈ ਸਕਦੇ ਹੈਗੇ ਹੋ, negatively ਵੀ ਲੈ ਸਕਦੇ ਹੈਗੇ ਹੋ। I got pumped up. But for more people, like it is positive than anything else, right? He's a legend in the Punjabi music industry. ਤੇ ਜਿਹੜੇ ਉਹਦੇ ਬੋਲ ਸੀਗੇ, if you take them in a positive way, they can inspire a desire in you, right? That you can do anything that you want. You can go from nothing to everything. So you know, like most of his songs, he's talked about even after his death. We've heard songs about Punjab de bare. We've heard songs about Hari Singh Nalua, right? We've heard so many songs. So ਇੱਦਾਂ ਦੀਆਂ ਜਦੋਂ ਤੁਸੀਂ ਸੁਣਦੇ ਹੈਗੇ ਹੋ, it inspires you, right? ਇਹੀ ਸਾਡੀਆਂ ਚੀਜ਼ਾਂ ਸਾਡੀ ਢਾਡੀ ਵਾਰਾਂ 'ਚ ਸਾਨੂੰ ਮਿਲਦੀਆਂ, ਸਾਡੀ ਕੀਰਤਨ ਦੇ ਵਿੱਚ ਵੀ ਇਹੀ ਚੀਜ਼ਾਂ ਮਿਲਦੀਆਂ ਹੈਗੀਆਂ ਆ। So anything inspiring like that, and it sounds really good. It's a really good soundtrack. Nice. ਤੇ ਭਾਜੀ ਮੈਂ ਹਰ ਆਪਣੇ ਬੰਦੇ ਤੋਂ ਇੱਕ ਕੁਐਸਚਨ ਪੁੱਛਦਾ ਵਾਂ, ਇੱਥੋਂ ਦੀ ਕੋਈ ਚੀਜ਼ ਚੱਕ ਕੇ ਤੁਸੀਂ ਇੰਡੀਆ ਲੈ ਕੇ ਜਾਣੀ ਹੋਵੇ ਜਾਂ ਪੰਜਾਬ 'ਚ ਲੈ ਕੇ ਜਾਣੀ ਹੋਵੇ, ਕੀ ਚੇਂਜ ਕਰਨਾ ਚਾਹੋਗੇ ਮਤਲਬ ਉੱਥੇ ਤੁਸੀਂ ਫॉर ਬੈਟਰਮੈਂਟ? ਕੋਈ ਹੈਲਪ ਹੋਵੇ ਮਤਲਬ ਉੱਥੇ, ਮਤਲਬ ਅੱਗੇ ਫਿਊਚਰ ਦੇ ਲਈ ਜੋ ਉੱਥੇ ਆਪਾਂ ਨੂੰ ਵਧੀਆ ਗਰੋ ਕਰੇ। ਅਤੇ ਮਤਲਬ ਕਿਉਂਕਿ ਹੁਣ ਹਰ ਇਮੀਗ੍ਰੇਟ ਨਹੀਂ ਹੋ ਸਕਦਾ ਨਾ, ਹਰ ਬੰਦਾ ਇਮੀਗ੍ਰੇਸ਼ਨ ਦੇ ਥਰੂ ਨਿਕਲ ਕੇ ਇੰਨੀ ਟਫ
ਲਾਈਫ ਦੇ ਥਰੂ ਨਿਕਲ ਕੇ ਆਪਣੀ ਲਾਈਫ ਨਹੀਂ ਸੋਚ ਸਕਦਾ। ਬਹੁਤ ਬੰਦੇ ਉੱਥੇ ਵੀ ਨੇ ਅਤੇ ਮੈਂ ਵੀ ਚਾਹੂੰਗਾ ਜਿਵੇਂ ਇੱਕ ਵਾਰ ਤੋਂ ਬੰਦਾ ਜਾਣਾ ਚਾਹੁੰਦਾ ਵਾਪਸ ਆਪਣੇ ਘਰੇ, ਤਾਂ ਬਹੁਤ ਇਮੀਗਰੈਂਟ ਵੀ ਜਾਣਾ ਚਾਹੁੰਦੇ ਨੇ, ਉਹ ਤਾਂ ਹੀ ਨਹੀਂ ਜਾਂਦੇ ਕਿਉਂਕਿ ਆਪਾਂ ਨੂੰ ਸੇਮ ਫੈਸਿਲਿਟੀਜ਼ ਨਹੀਂ ਮਿਲਦੀਆਂ, ਸੇਮ ਚੀਜ਼ਾਂ ਨਹੀਂ ਮਿਲਦੀਆਂ। ਤਾਂ ਪੋਡਕਾਸਟ ਦੇ ਪਿੱਛੇ ਇਹੀ ਆ ਮਕਸਦ ਕਿ ਆਪਣਾ ਵੀ ਆਪਾਂ ਨੂੰ ਵਧੀਆ ਚੀਜ਼ਾਂ ਹੋਣ ਅਤੇ ਆਪਾਂ ਇੰਡੀਆ ਨੂੰ ਵੀ ਬੈਟਰ ਬਣਾਈਏ, ਆਪਣੇ ਪੰਜਾਬ ਨੂੰ ਵੀ ਬੈਟਰ ਬਣਾਈਏ, ਆਪਣੀ ਕਮਿਊਨਿਟੀ ਨੂੰ ਬੈਟਰ ਬਣਾਈਏ। ਇੱਕ ਚੀਜ਼ ਜਿਹੜੀ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੈਗੇ ਹੋ ਭਾਅ ਜੀ, ਜੇ ਇੱਕ ਚੀਜ਼ ਆਪਾਂ ਇੱਥੋਂ ਪੰਜਾਬ ਲੈ ਕੇ ਜਾਣੀ ਹੋਵੇ, ਜਿਹੜੀ ਇੱਥੇ not a physical thing but it's more like ਜੇ ਤੁਸੀਂ ਇੱਥੇ ਲੋਕਾਂ ਦੀ ਜਿਹੜੀ ਬਿਹੇਵੀਅਰ ਹੈਗਾ ਆ, ਜਿਹੜੀ ਲੋਕਾਂ ਦੀ ਉਮੀਦ ਹੈਗੀ ਆ, ਲੋਕਾਂ ਦੀ ਇੱਕ ਦੂਜੇ ਲਈ ਰਿਸਪੈਕਟ ਹੈਗੀ ਆ, ਜਿਹੜਾ ਪੋਲਾਈਟਨੈਸ ਸਾਡਾ ਹੈਗਾ ਆ, ਉਹ ਜੇ ਪੰਜਾਬ ਦੇ ਵਿੱਚ ਵਾਪਸ ਮੁੜ ਆਵੇ, ਪੰਜਾਬ can do anything। ਪੰਜਾਬ ਦੇ ਵਿੱਚ ਉਹ ਸੀਗਾ, ਪੰਜਾਬ always had that। ਜਦੋਂ ਕਦੀ ਵੀ it's not the same, right? ਜਦੋਂ ਵੀ ਆਪਾਂ you know when we talk about the Sikh Empire under Maharaja Ranjit Singh, right? ਕਿੰਨਾ ਵਧੀਆ ਹਲੀਮੀ ਰਾਜ ਸੀਗਾ। when you look at the times under Guru Gobind Singh ਜੀ, all our gurus ਜਿਹੜੇ ਵੀ ਉਹ ਸਮੇਂ ਸੀਗੇ, ਸਾਖੀਆਂ ਆਪਾਂ ਸੁਣਦੇ ਹੈਗੇ ਆ, ਲੋਕਾਂ ਦਾ ਇੱਕ ਦੂਜੇ ਦਾ ਨਾਲ ਪਿਆਰ। ਜਦੋਂ ਮੈਂ ਆਪਣੇ ਦਾਦੇ ਕੋਲੋਂ ਗੱਲਾਂ ਸੁਣਦਾ ਹੈਗਾ ਆ, those still existed, right? ਲੋਕਾਂ ਦੇ ਵਿੱਚ ਆਪਸੀ ਪਿਆਰ, ਇੱਕ ਦੂਜੇ ਦੇ ਲਈ ਕੇਅਰ ਕਰਨੀ, ਇੱਕ ਦੂਜੇ ਦੇ ਲਈ ਹੈਲਪ ਕਰਨੀ, ਇੱਕ ਦੂਜੇ ਦੇ ਨਾਲ ਪੋਲਾਈਟ ਹੋਣਾ। ਪੰਜਾਬੀ ਇੱਕ ਇੰਨੀ ਸੋਹਣੀ ਲੈਂਗੁਏਜ ਹੈਗੀ ਆ, ਜੇ ਤੁਸੀਂ ਸਹੀ ਪੰਜਾਬੀ ਸੁਣਨਾ ਚਾਹੁੰਦੇ ਹੈਗੇ ਹੋ, ਤੁਸੀਂ ਲਹਿੰਦੇ ਪੰਜਾਬ ਵੱਲ ਜਾਓ, ਰਾਈਟ? ਯੂ ਗੋ ਟੂ ਪਾਕਿਸਤਾਨ, ਉਹ ਪੰਜਾਬੀ ਆਪਣੀ ਪੰਜਾਬੀ ਆ, ਉਹ ਇੰਨੀ ਸੋਹਣੀ ਪੰਜਾਬੀ ਬੋਲਦੇ ਆ, ਇੱਕ ਦੂਜੇ ਦੇ ਨਾਲ ਪਿਆਰ ਦੇ ਨਾਲ, ਰਿਸਪੈਕਟ ਦੇ ਨਾਲ ਬੋਲਦੇ ਹੈਗੇ ਆ। ਆਪਣੇ ਵੱਲ ਹੁਣ ਤੁਸੀਂ ਜਦੋਂ ਸਾਡੀ ਪੰਜਾਬੀ ਦੇਖਦੇ ਹੈਗੇ ਹੋ, ਇੰਨੀ ਰੁੱਖੀ ਪੰਜਾਬੀ ਹੈਗੀ ਆ, ਆਪਾਂ ਗਾਲ ਕੱਢ ਕੇ ਬੁਲਾਉਂਦੇ ਹਾਂ। ਕੱਲ੍ਹ ਪਰਸੋਂ ਮੈਂ ਇੰਸਟਾਗ੍ਰਾਮ 'ਤੇ ਵੀਡੀਓ ਦੇਖਦਾ ਸੀਗਾ ਰਾਣਾ ਰਣਬੀਰ ਦੀ, ਉਹ ਵੀ ਕਹਿੰਦਾ ਸੀਗਾ ਕਿ ਜਿਹੜਾ ਸਾਲਾ ਲਫ਼ਜ਼ ਆ ਆਮ ਹੋ ਗਿਆ ਆ। ਉਹਨੇ ਉਹਦੀ ਜੋਕ ਬਣਾਈ ਸੀਗੀ ਬਟ ਇੱਕ ਲੈਸਨ ਦੇਣ ਦੇ ਲਈ, ਬਟ ਆਪਾਂ ਹਰ ਇੱਕ ਚੀਜ਼ ਨੂੰ ਗਾਲ ਕੱਢ ਕੇ ਬੁਲਾਉਂਦੇ ਹੈਗੇ ਹਾਂ, ਰਾਈਟ? ਤੁਸੀਂ ਮਾਂ ਭੈਣ ਦੀ ਵੀ ਗਾਲ ਕੱਢਦੇ ਹੋ, ਹਰ ਇੱਕ ਚੀਜ਼ ਨੂੰ ਗਾਲ ਕੱਢ ਕੇ ਕਿਸੇ ਨੂੰ ਰੁੱਖਾ ਬੋਲਦੇ ਹੋ, ਕਿਸੇ ਨੂੰ ਔਖੇ ਬੋਲਦੇ ਹੋ। ਬਟ ਸਾਡੇ ਪੰਜਾਬ ਦੇ ਵਿੱਚ ਜਿਹੜੀ ਕੈਨੇਡਾ ਦੇ ਵਿੱਚ ਆਪਾਂ ਦੇਖਦੇ ਹਾਂ ਨਾ, ਕੈਨੇਡਾ ਦੇ ਵਿੱਚ ਗੱਲ ਕਰਦੇ ਹਾਂ, ਇਹ ਤੋਂ ਕਈ ਗੁਣਾ ਵੱਧ ਜਿਹੜੀ ਇੱਕ ਦੂਜੇ ਦੇ ਨਾਲ ਜਿਹੜੀ ਪੋਜ਼ੀਟਿਵਿਟੀ ਸੀਗੀ ਉਹ ਪੰਜਾਬ ਦੇ ਵਿੱਚ ਹੁੰਦੀ ਸੀਗੀ। ਦੇਰ ਇਜ਼ ਅ ਵੈਰੀ ਗੁੱਡ ਐਗਜ਼ਾਮਪਲ ਆਫ ਦੈਟ। ਜੇ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦਾ ਜ਼ਫਰਨਾਮਾ ਪੜ੍ਹੋਗੇ, ਹੀ ਹੈਡ ਸੈਂਟ ਦੈਟ ਟੂ ਪੀਪਲ ਦੈਟ ਵਰ ਰਿਸਪੋਂਸਿਬਲ ਫॉर ਗੁਰੂ ਤੇਗ ਬਹਾਦਰ ਜੀ ਸ਼ਹੀਦੀ। ਜੇ ਤੁਸੀਂ ਉਹਨਾਂ ਦੇ ਰਾਜ ਨੂੰ ਜਦੋਂ ਤੁਸੀਂ ਦੇਖਦੇ ਹੈਗੇ, ਉਹਨਾਂ ਦੇ ਰਾਜ ਨੂੰ ਭੇਜਿਆ ਜਿਹੜੇ ਜ਼ਿੰਮੇਵਾਰ ਸੀਗੇ for taking the life or I shouldn't say that's not the right word, but ਸਾਡੇ ਗੁਰੂ ਦੀ ਸ਼ਹੀਦੀ ਦੇ ਲਈ ਪਿੱਛੇ ਉਹ ਸੀਗੇ। ਉਹਨਾਂ ਨੂੰ ਜਦੋਂ ਗੁਰੂ ਗੋਬਿੰਦ ਸਿੰਘ ਜੀ ਜ਼ਫਰਨਾਮਾ ਲਿਖਦੇ ਹੈਗੇ ਆ, ਬਹੁਤ ਸਟਰੋਂਗਲੀ ਵਰਡਡ ਲਿਖਦੇ ਆ, ਇੱਕ ਚੇਤਾਵਨੀ ਵਾਂਗ ਲਿਖਦੇ ਹੈਗੇ ਆ, ਹਰ ਇੱਕ ਗੱਲ ਉੱਥੇ ਲਿਖਦੇ ਆ, ਉਹਦੇ ਜ਼ਮੀਰ ਨੂੰ ਠੇਸ ਪਹੁੰਚਾਉਂਦੇ ਨੇ ਕਿ ਵੀ ਤੂੰ ਵੀ ਬੇਸਿਕਲੀ ਤੈਨੂੰ ਜਿਹੜੇ ਤੇਰੇ ਕਲਚਰ ਨੇ ਜਾਂ ਤੈਨੂੰ ਤੇਰੇ ਗੁਰੂਆਂ ਨੇ ਇਹ ਨਹੀਂ ਸਿਖਾਇਆ ਸੀਗਾ। ਜੇ ਤੈਨੂੰ ਲੱਗਦਾ ਵੀ ਇਹ ਸਭ ਕੁਛ ਕਰਕੇ ਤੂੰ ਮਤਲਬ ਕਿਤੇ ਜਾਵੇਂਗਾ, ਵੀ ਦੇ ਉਹਨਾਂ ਤੈਨੂੰ ਐਕਸੈਪਟ ਹੀ ਨਹੀਂ ਕਰਨਾ। ਬਟ ਦ ਮੋਸਟ ਇੰਪੋਰਟੈਂਟ ਪਾਰਟ ਆਫ ਦੈਟ ਇਜ਼ ਤੁਸੀਂ ਇਹ ਦੇਖੋ ਕਿੰਨੇ ਪਿਆਰ ਦੇ ਸ਼ਬਦਾਂ ਦੇ ਨਾਲ ਲਿਖਿਆ। ਹਾਂਜੀ। ਅੱਜ ਜੇ ਸਾਡੇ ਮਾਂ ਪਿਓ ਦੇ ਬਾਰੇ ਕੋਈ ਬੁਰਾ ਵੀ ਕਹਿ ਦੇਵੇ, ਤੁਸੀਂ ਅਗਲੇ ਦਾ ਗਾਲ ਫੜਦੇ ਹੈਗੇ ਹੋ, ਤੁਸੀਂ ਅਗਲੇ ਨੂੰ ਗਾਲ ਕੱਢਦੇ ਹੈਗੇ ਹੋ, ਤੁਸੀਂ ਆਪਣਾ ਜ਼ੋਰ ਦਿਖਾਉਣਾ ਚਾਹੁੰਦੇ ਕਿ ਮੈਂ ਤੈਨੂੰ ਹੁਣ ਇੱਦਾਂ ਕਰ ਦੂੰਗਾ, ਉੱਦਾਂ ਕਰ ਦੂੰਗਾ, ਰਾਈਟ? ਬਟ ਇਮੈਜਿਨ ਗੁਰੂ ਗੋਬਿੰਦ ਸਿੰਘ ਜੀ ਐਟ ਦ ਟਾਈਮ ਜਦੋਂ ਉਹਨਾਂ ਨੇ ਜ਼ਫਰਨਾਮਾ ਲਿਖ ਕੇ ਭੇਜਿਆ, ਗੱਲਾਂ ਤਾਂ ਉਹਨਾਂ ਨੇ ਪੂਰੀਆਂ ਸਹੀ ਕੀਤੀਆਂ, ਠੋਕ ਕੇ ਕੀਤੀਆਂ, ਬਟ ਜਿੰਨੇ ਪਿਆਰ ਦੇ ਨਾਲ ਉਹਨਾਂ ਨੇ ਉਹ ਗੱਲ ਕੀਤੀ, ਜਿੰਨੇ ਸੋਹਣੇ ਸ਼ਬਦਾਂ ਦੇ ਵਿੱਚ ਉਹਨਾਂ ਨੇ ਉਹ ਗੱਲ ਕੀਤੀ, ਅੱਜ ਤੱਕ ਜਦੋਂ ਆਪਾਂ ਜ਼ਫਰਨਾਮੇ ਦੇ ਕਿੰਨੇ ਡਿਫਰੈਂਟ ਵੇਰੀਏਸ਼ਨਸ ਆਪਾਂ ਅੱਜ ਸੁਣਦੇ ਹੈਗੇ ਹਾਂ, ਕਿੰਨੇ ਪਿਆਰ ਦੇ ਨਾਲ ਆਪਾਂ ਸੁਣਦੇ ਹੈਗੇ ਹਾਂ, ਕਿੰਨੇ ਇਟਸ ਅ ਮਿਊਜ਼ਿਕਲ, ਇਟਸ ਪੋਇਟਰੀ, ਜਦੋਂ ਉਹ ਚੀਜ਼ਾਂ ਸੁਣਦੇ ਹੈਗੇ ਹਾਂ, ਸਾਡਾ ਪੰਜਾਬ ਉਹ ਹੈਗਾ ਆ। ਐਂਡ ਇਫ ਦੈਟ ਕਮਸ ਬੈਕ ਟੂ ਪੰਜਾਬ, ਆਈ 100% ਬਲੀਵ ਦੈਟਸ ਵਨ ਥਿੰਗ ਦੈਟ ਕੈਨ ਰੀਅਲੀ ਚੇਂਜ ਪੰਜਾਬ। ਥੈਂਕ ਯੂ ਭਾਅ ਜੀ, ਥੈਂਕ ਯੂ। ਬਹੁਤ ਵਧੀਆ ਵਿਊਜ਼ ਸੀਗੇ ਭਾਅ ਜੀ, ਥੈਂਕ ਯੂ ਸੋ ਮਚ ਤੁਹਾਡਾ ਸਾਡੇ ਨਾਲ ਪੋਡਕਾਸਟ ਕਰਨ ਦੇ ਲਈ, ਆਪਣੇ ਵਿਊਜ਼ ਦੇਣ ਦੇ ਲਈ। ਅਤੇ ਭਾਅ ਜੀ ਆਈ ਵਿਸ਼ ਯੂ ਵੈਰੀ ਗੁੱਡ ਲੱਕ ਇਨ ਦਾ ਫਿਊਚਰ, ਅਤੇ ਥੈਂਕ ਯੂ ਭਾਅ ਜੀ। Thank you so much, Paji, and I wish you good luck for this podcast. I know that you're going to do really well. Thank you, Paji. Thank you so much, Paji.